परम सत्कार योग संघर्ष विच बैठे होए कौम दे बहादुर सूरमे कौम दियां तियां भैणां सारे गुरु की फतेह बुलाओ। वाहिगुरु जी का खालसा, वाहिगुरु जी की फतेह। पिछले दिन ही परसों शाम नूं 11 तरीक नूं डिब्रूगढ़ पहुँच के भाई अमृतपाल सिंह जी, उन्हां दे चाचा जी भाई हरजीत सिंह साहब जी, उन्हां नाल मुलाकात दा समां प्राप्त होया। शामी कोई 5 बजे दा समां सी, असी उन्हां दी उड़ीक विच बैठे सां। इन्ने चिर नूं कई दिन हस्पताल च रह के भाई बसंत सिंह जी भी ड्योड़ी विच जदों आए, असी उन्हां नूं भी मिले, 5-7 मिंट उन्हां दा भी हाल चाल पुछिया। उन्हां कहा कि असी चढ़दी कला विच आ ते हस्पताल दाखल सां, अज उत्थों छुट्टी मिली है ते मैनूं इह जेल च फिर दोबारा लियाए ने। उन्हां दे जाण तों बाद भाई साहब जी, भाई अमृतपाल सिंह जी, उन्हां दे चाचा जी भाई हरजीत सिंह साहब जी साडे कोल पहुंचे ड्योड़ी विच। 1 घंटा मिल बैठ के इस तरह कुर्सियां ते ये सारे जो कुछ पिछले दिनों तो वरतांत उत्थे बीते है, और जिस करके उन्हां नूं भुख हड़ताल रखण लई मजबूर होना पिया, और इत्थे सिख संगतां नूं ये मोर्चा लाउण दी ते भुख हड़ताल दी लोड़ पई। इस ते बहुत लंबियां चौड़ियां विचारां भी भाई साहब जी नाल होईयां, अते उन्हां ने ये कहा कि संगत नूं जरूर दस्यो, भावें साडा 7-7, 8-8 किलो वेट घट गया, वजन घट गया है, पर असी मानसिक तौर पर बड़ी चढ़दी कला जां गुरु की कृपा है, जदों तक जां तां सानूं इत्थों जेल बदली करके पंजाब च ले जाण, किसे रेस्ट हाउस विच रख लैण। दूजी गल इह है कि जिहड़े 4 बंदे असी हाँ, मैं है, मेरे चाचा जी है, एक इस तरह फौजी साहब ने, एक सिंह होर सानू जी रख पपलप्रीत सिंह, जे सानू रखना चाहते है तो पंजाब किसे जेल च रख लैण, किसे रेस्ट हाउस विच रख लैण, जदों उन्हां नूं जी करे छड़ देना है। पर जिहड़े 4 बाकी दे बंदे ने, उन्हां दा की गुनाह है, उन्हां नूं क्यों नहीं छड्डिया जा रहा, तो उन्हां दी जिहड़ी 18 तरीक नूं NSA खत्म हो रही है, उन्हां दी NSA खत्म होण तों बाद उन्हां नूं रिहा करना चाहिए। जे सरकार उन्हां रिहा करती है, सानू किसी थां ते वी लिजांदी है, तो सानू भुख हड़ताल असीं तोड़ लवांगे। जे साडे नाल सरकार दा इहो वतीरा रहा, जेल दे अंदर भी बाथरूमां तक कैमरे ला दिते गए, और आपां सारा मीडिया अखबारां विच वी पढ़िया, सारा भाई साहब जी ने भी वो सारा कुछ बयान किया कि साडे नाल इस तरह जो वर्तारा वरत्या है, धक्केशाही का शिकार हो रहे हैं, फिर असी ये मजबूर होके भुख हड़ताल असी रखी है। ये भी उन्होंने कहा भी मैं नाल दे साथियों नूं मजबूर नहीं किया, जे कोई सिंह रोटी खाना चाहता तो खा भी लवे, मैं ते मेरे चाचा जी असी तो उस दिन दे इसे तरह ही है, तो साडा ये वायदा भी है, पर बाकी साथियों नूं असी किसे नूं मजबूर नहीं करते पे, तुसी रोटी खानी है तो कोई खा भी सकता है। भाई कुलवंत सिंह जी राउकियां वाले, उन्हां दी सेहत ढिली है,
ਉਹਨਾਂ ਨੂੰ ਕੋਈ ਮੇਖ ਦੌਰਾ ਦੌਰਾ ਵੀ ਪੈ ਜਾਂਦਾ ਹੈ। ਪਿਛਲੇ ਦਸਾਂ ਦਿਨਾਂ 'ਚ 3-4 ਵਾਰੀ ਤਕਲੀਫ ਹੋ ਗਈ। ਭਾਈ ਸਾਹਿਬ ਜੀ ਕਹਿੰਦੇ ਮੈਂ ਉਹਨਾਂ ਨੂੰ ਆਖਿਆ ਵੀ ਤੁਹਾਡੇ 'ਤੇ ਕੋਈ ਪਾਬੰਦੀ ਨਹੀਂ, ਤੁਸੀਂ ਆਪਣਾ ਰੋਟੀ ਪਾਣੀ ਜ਼ਰੂਰ ਖਾਓ, ਤੁਹਾਡੀ ਸਿਹਤ ਦੀ ਜ਼ਰੂਰਤ ਹੈ। ਅਤੇ ਕਹਿੰਦੇ ਉਹਨਾਂ ਨੂੰ ਮੈਂ ਹੁਕਮ ਕਰ ਕਹਿ ਕੇ ਜਾਂ ਸਮਝਾ ਕੇ ਉਹਨਾਂ ਨੂੰ ਲੰਗਰ ਪਾਣੀ ਛਕਣ ਲਾਇਆ ਵੀ ਤੁਸੀਂ ਜ਼ਰੂਰ ਖਾਇਆ ਕਰੋ। ਅਸੀਂ ਸਾਰੇ ਗੁਰੂ ਦੇ ਆਸਰੇ, ਬਾਕੀ ਸਾਰੇ ਸਿੰਘ ਇੱਥੇ ਚੜ੍ਹਦੀ ਕਲਾ ਵਿੱਚ ਹਨ। ਜਿਹੜਾ ਮੋਰਚਾ ਇੱਥੇ ਲੱਗਾ ਹੋਇਆ, ਆਪਾਂ ਸਾਰੇ ਬੈਠੇ ਹੈ। ਉਹਨਾਂ ਇਹ ਵੀ ਕਿਹਾ ਵੀ ਅਸੀਂ ਉਹਨਾਂ ਨੂੰ ਵੀ ਨਹੀਂ ਕਹਿੰਦੇ ਵੀ ਤੁਸੀਂ ਕੋਈ ਭੁੱਖ ਹੜਤਾਲ ਰੱਖੋ, ਜੇ ਕੋਈ ਖਾਣਾ ਚਾਹੁੰਦਾ ਵਿਸ਼ਾਕ ਖਾ ਲੈਣ, ਜਿਹਨਾਂ ਨੇ ਰੱਖੀ ਹੈ ਉਹ ਆਪਣੇ ਸਿਦਕ ਨਾਲ ਚੜ੍ਹਦੀ ਕਲਾ ਵਿੱਚ ਰਹਿਣ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਨਿਯਤ ਕੀਤੀ ਹੋਈ ਹੈ। ਉਸ ਕਮੇਟੀ ਨੇ 13 ਤਰੀਕ ਅੱਜ ਹੈ ਅਤੇ ਅੱਜ ਦਾ ਟਾਈਮ ਭਗਵੰਤ ਮਾਨ ਨਾਲ ਸਰਕਾਰ ਦੇ ਨਾਲ ਗੱਲਬਾਤ ਦਾ ਰਸਤਾ ਕੱਢਣ ਵਾਸਤੇ ਤੈਅ ਕੀਤਾ ਸੀ। ਸ਼ਾਇਦ ਉਹ ਗੱਲ ਨਿਬੜਦੀ ਕਿ ਨਹੀਂ ਨਿਬੜਦੀ। 14 ਤਰੀਕ ਨੂੰ ਬਾਅਦ ਵਿੱਚ ਕਮੇਟੀ ਨੇ ਕੀ ਫੈਸਲਾ ਕਰਦੀ ਹੈ, ਕਿਉਂਕਿ ਸਿੱਖ ਜਗਤ ਦੀ ਸੁਪਰੀਮ ਪਾਵਰ ਹੈ ਸ੍ਰੀ ਅਕਾਲ ਤਖਤ ਸਾਹਿਬ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਉਹ ਸਾਡੇ ਲਈ ਸਤਿਕਾਰਯੋਗ ਹੈ। ਅਤੇ ਉਹ ਕੀ ਫੈਸਲਾ ਲੈਂਦੀ ਹੈ, ਉਸ ਫੈਸਲੇ ਨੂੰ 14 ਤਰੀਕ ਤੱਕ ਆਪਾਂ ਵੇਖਾਂਗੇ ਵੀ ਕੱਲ੍ਹ ਨੂੰ ਉਹ ਮੀਟਿੰਗ ਕਰਕੇ ਕੀ ਫੈਸਲਾ ਕਰਦੀ ਹੈ 5 ਮੈਂਬਰੀ ਕਮੇਟੀ। ਜੇ ਉਹ ਕੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੜ੍ਹਦੀ ਕਲਾ ਅਤੇ ਕੌਮ ਦੇ ਹਿੱਤ ਵਾਸਤੇ ਕੋਈ ਫੈਸਲਾ ਆ ਜਾਂਦਾ ਹੈ ਅਤੇ ਭਾਈ ਸਾਹਿਬ ਜੀ ਨੇ ਕਿਹਾ ਸੀ ਵੀ ਅਸੀਂ ਇਹ ਭੁੱਖ ਹੜਤਾਲ ਤੋੜ ਲਵਾਂਗੇ, ਅਤੇ ਜੇ ਨਾ ਕੋਈ ਫੈਸਲਾ ਨਿਕਲਿਆ ਤਾਂ ਫਿਰ 17 ਤਰੀਕ ਨੂੰ ਐਤਵਾਰ ਵਾਲੇ ਦਿਨ ਜਿਹੜਾ ਇੱਥੇ ਇਕੱਠ ਬੁਲਾਉਣ ਵਾਸਤੇ ਸੱਦਾ ਪੱਤਰ ਕੌਮ ਨੂੰ ਦਿੱਤਾ ਗਿਆ ਹੈ ਉਹਦੇ ਵਾਸਤੇ ਭਾਈ ਸਾਹਿਬ ਜੀ ਨੇ ਕਿਹਾ ਵੀ ਸਾਰੇ ਸਿੱਖ ਜਗਤ ਨੂੰ, ਖਾਸ ਕਰਕੇ ਜਿਹੜੀਆਂ ਪੰਥ ਦੀਆਂ ਸ਼ਖਸੀਅਤਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ, ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ, ਜਿੰਨੀਆਂ ਸਿੱਖ ਸੰਪਰਦਾਵਾਂ ਦੇ ਆਗੂ ਨੇ ਉਹਨਾਂ ਸਾਰਿਆਂ ਨੂੰ ਸੰਗਤ ਦਾ ਸਾਥ ਦੇ ਕੇ ਇਸ ਥਾਂ 'ਤੇ 17 ਤਰੀਕ ਨੂੰ ਫਿਰ ਭਰਵਾਂ ਇਕੱਠ ਜਿਹੜਾ ਉਹ ਵੱਡੇ ਪੱਧਰ 'ਤੇ ਕੀਤਾ ਜਾਵੇ ਤਾਂ ਕਿ ਕੋਈ ਨਾ ਕੋਈ ਜਿਹੜੀ ਧੱਕੇਸ਼ਾਹੀ ਸਾਡੇ ਨਾਲ ਹੋ ਰਹੀ ਹੈ ਇਹਦਾ ਇਨਸਾਫ ਲੈਣ ਵਾਸਤੇ ਤਗੜੀ ਜਦੋ ਜਹਿਦ ਆਪਾਂ ਕਰ ਸਕੀਏ। ਭਾਈ ਸਾਹਿਬ ਜੀ ਵੱਲੋਂ ਇਹੀ ਹੈ ਵੀ 17 ਤਰੀਕ ਨੂੰ ਸਾਰੇ ਮਹਾਂਪੁਰਖ, ਸਾਰਾ ਸਿੱਖ ਜਗਤ ਆਪੋ ਆਪਣੇ ਵਹੀਕਲ ਲੈ ਕੇ ਇੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣਾ ਚਾਹੀਦਾ ਹੈ ਅਤੇ ਉਹਨਾਂ ਸੰਪਰਦਾਵਾਂ ਦੇ ਆਗੂਆਂ ਨੂੰ ਵੀ ਮਿਲਣ ਵਾਸਤੇ ਮੈਨੂੰ ਵੀ ਕਿਹਾ ਸੀ, ਹੋਰ ਵੀ ਸਾਰੇ ਸਾਥੀ ਆਪਾਂ ਜਿੱਥੇ ਜਿੱਥੇ ਪਹੁੰਚ ਰੱਖਦੇ ਹਾਂ ਉੱਥੇ ਉੱਥੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਭਾਈ 17 ਤਰੀਕ ਨੂੰ ਇੱਥੇ ਹੁੰਮ ਹੁਮਾ ਕੇ ਪਹੁੰਚੋ। ਇਸ ਮਾਰਚ ਵਿੱਚ ਆਪਾਂ ਇਸ ਜਿਹੜਾ ਮੋਰਚਾ ਲਾਇਆ ਹੋਇਆ 'ਚ ਸ਼ਾਮਿਲ ਹੋ ਕੇ ਕੋਈ ਨਾ ਕੋਈ ਉਹਨਾਂ ਵੀਰਾਂ ਦੀ ਰਿਹਾਈ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕੋਈ ਨਿੱਗਰ ਫੈਸਲਾ ਜਿਹੜਾ ਉਹ ਕੌਮ 17 ਤਰੀਕ ਨੂੰ ਇੱਥੇ ਲੈ ਸਕੇ, ਇਹਦੇ ਵਾਸਤੇ ਆਪਾਂ ਸਾਰਿਆਂ ਨੇ ਜਿੰਨੇ ਬੈਠੇ ਹੋ ਜਾਂ ਜਿਹੜੇ ਆ ਕੇ ਦਰਸ਼ਨ ਦੀਦਾਰ ਕਰਨ ਵਾਸਤੇ ਮੋਰਚੇ 'ਚ ਸ਼ਾਮਿਲ ਹੁੰਦੇ ਹੋ, ਜਿਹੜੇ ਨਹੀਂ ਵੀ ਆ ਸਕੇ ਉਹਨਾਂ ਨੂੰ ਵੀ ਬੇਨਤੀ ਹੈ ਵੀ 17 ਤਰੀਕ ਨੂੰ ਸਾਰਿਆਂ ਨੇ ਹੁਮ ਹੁਮਾ ਕੇ ਜ਼ਰੂਰ ਪਹੁੰਚਣਾ ਹੈ। ਜੇ ਕੱਲ੍ਹ ਨੂੰ 5 ਮੈਂਬਰੀ ਕਮੇਟੀ ਕੋਈ ਫੈਸਲਾ ਚੰਗਾ ਨਿੱਗਰ ਕਰ ਲੈਂਦੀ ਹੈ ਅਤੇ ਫਿਰ ਭਾਈ ਸਾਹਿਬ ਦਾ ਹੁਕਮ ਸੀ ਵੀ 17 ਵਾਲਾ ਪ੍ਰੋਗਰਾਮ ਕੈਂਸਲ ਵੀ ਕੀਤਾ ਜਾ ਸਕਦਾ ਹੈ ਅਤੇ ਜੇ ਕੋਈ ਹੱਲ ਨਾ ਨਿਕਲਿਆ ਤਾਂ ਫਿਰ ਆਪਾਂ ਸਾਰਿਆਂ ਨੇ ਹੁਮ ਹੁਮਾ ਕੇ ਜ਼ਰੂਰ ਪਹੁੰਚਣਾ ਹੈ। ਔਰ ਹੁਣ ਵੀ ਇੱਥੇ ਪੰਥ ਦੀਆਂ ਸ਼ਖਸੀਅਤਾਂ ਸੰਤ ਅਮੀਰ ਸਿੰਘ ਜੀ ਜਵੱਦੀ ਵਾਲੇ, ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ, ਇਸੇ ਤਰ੍ਹਾਂ ਬਾਬਾ ਪਰਮਜੀਤ ਸਿੰਘ ਜੀ ਅਕਾਲੀ ਮੋਰਚਾ ਲਾ ਕੇ ਡਟ ਕੇ ਬੈਠੇ ਨੇ, ਬਾਬਾ ਬਖਸ਼ੀਸ਼ ਸਿੰਘ ਜੀ ਔਰ ਹੋਰ ਵੀ ਸਾਰੇ ਪਰਿਵਾਰ ਦੇ ਨਾਲ, ਜਸਦਾ ਤਰਸੇਮ ਸਿੰਘ ਜੀ, ਸੁਖਚੈਨ ਸਿੰਘ ਜੀ, ਮਾਤਾ ਜੀ, ਹੋਰ ਸਾਰੇ ਪਰਿਵਾਰ
इसे डट के उस दिन दे बैठे ने। सानू सारिया नू एक जरूरी बेनती उन्होंने ये भी सारिया दे सेवा विच कीती है, गिले शिकवे इन्हां तो उपर उठ के आपां नू इस कार्य विच सब नू योगदान पाउणा चाहीदा है। आप अपने गिले शिकवे नू पासे रख के, क्योंकि सिंघां दे इह पंथ दा कार्य है, ते पंथ दा कार्य तां ही सिरे चढ़दा है जे समुचा पंथ आपां इकट्ठे होके को हमला मारिए, यतन करिए। सो निके निके गिले शिकवियां तो अपने अपने वैर विरोध छड के आपां नू सारिआं नू वड्डे पद्धर ते 17 तरीक दिन एतवार नू इत्थे होम हुमा के सारिआं नू पहुंचना चाहीदा है। उन्होंने कहा भी असीं भावें साडा वजन थोड़ा थोड़ा घटिया है पर असीं बिलकुल चढ़दी कला विच है और मन करके चढ़दी कला च है। गुरु की साडे ते रहमत है और असीं सारे सिंघ अंदर चढ़दी कला विच है। ते साडी तरफों सारियां वल्लों जिन्नी असीं इत्थे डिब्रूगढ़ बैठे हैं जेल दे काल कोठड़ियां विच है, साडे वल्लों जाके मोर्चे दे अंदर है सारी संगत नूं साडी फतेह दी सांझ पायो। मैं उन्हां वीरां वल्लों तुहाडे नाल फतेह दी सांझ पाउणी चाहुंदा है। भाई अमृतपाल सिंह ते भाई हरजीत सिंह जी उन्हां दे चाचा जी, समुचे वीरां वल्लों सारी संगत गज के फतेह दा जवाब फतेह दिओ। वाहिगुरु जी का खालसा, वाहिगुरु जी की फतेह। मैं उन्होंने बेनती की सी तुहाडा शरीर कौम की इमानत है और तुहाडे वर्गे कौम नू लामबंद करन वाले वीर घट पैदा हुंदे ने, ते अपनी सेहत का ख्याल जरूर रखियो पर बड़ी चढ़ती कला है। उन्होंने किसी पक्ष तो भी कोई ढिली मिसी कोई ऐसी गल नहीं वेखन नू मिले। सो अरदास करिया करियो उन्होंने वीरां दी चढ़ती कला वास्ते। इस लगे हुए मोर्चे नू आपां सारे महापुरख सारी संगत जिथे इत्थे इक गुरु नानक नाम लेवा देश प्रदेश दीआं संगतां नू भी डट के हमायत डट के साथ देण दी समें दी जरूरत है ते सारे यतन करिया करो। सो सतगुरु कृपा करे कौम दी विगड़ी हुई सौरे जिन्ने साडे बंदी सिंघ ने उन्हां दीआं रिहाइयां होण। वीर अमृतपाल सिंह कौम दे अंदर आवे और अगे वांग अमृत की लहर नशियां दे रुझान तो कौम नूं ठल पाई जा सके। सो मैं इन्नियां बेनतियां करदा होना वीरां दा संदेश आप जी दी सेवा च बेनती कीती है। उस दिन तो मीडिया वाले वीर सिख चैनल वाले जां माझा पोस्ट वाले वीर जां इसे तरह होर भी सारे पत्रकार पहरेदार भाई चरणजीत सिंह होरी बड़ा चढ़दी कला नाल खबरां दे रहे हो, इन्हां वीरां दा भी सारिआं दा बहुत बहुत धन्नवाद। भुल चुक लई खिमा। वाहिगुरु जी का खालसा, वाहिगुरु जी की फतेह। बहुत बहुत धन्नवाद है जी बाबा राम सिंह जी दा। और इस तों बाद मैं संत बाबा अमीर सिंह जी जवद्दी कलां वाले उन्हां नूं बेनती करांगा कि वह भी आण के अपना टाइम लैण। संतां महापुरखां दा आउणा इत्थे साडे वास्ते बहुत ही वड्डे भागां वाली गल है। संत जी बाणी पढ़िए विचारीए सुणीए ते संतां दी महिमा बहुत वड्डी वड्याई है, बहुत ही वड्याई कीती गई है संतां दी। ते अज जिहड़ी समें दी लोड़ है मैं इन्हां दा इस गल्लों धन्नवादी हाँ, जिथे संत ने बाणी बाणे नाल जोड़दे ने उत्थे संत छपाई भी ने जिहड़े इस मोर्चे का हिस्सा बने ने, जिहड़े इस दुखी परिवारां दे नाल उन्हां ने सांझ पा के आण के मोर्चे का हिस्सा बन के यह दर्शाया है कि असीं कल्ले संत नहीं असीं छपाई भी हाँ। सो बाबा अमीर सिंह जी जवद्दी कलां वाले तुहाडे सामने रूबरू हाजिर होणगे अपने विचारां नाल। वाहिगुरू जी का खालसा, वाहिगुरू जी। इस मोर्चे विच समूसा संगत परिवार के मैंबर साडे सत्कारयोग महापुरश सब नूं सनमर गुर फरते है सारे गज के आखो जी वाहिगुरु जी का खालसा, वाहिगुरु जी की फतेह।
भाई अमृतपाल सिंह जी अते उन्हां दे साथी जिन्हां ने पिछले समय विच मैं समझना गुरमत का बहुत वड्डा प्रचार किया और जिन्नी कु नौजवानी उन्हां तो प्रभावित हुई उन्होंने खालसा वहीर के रूप में पिंडा नगर जाके अमृत संचार कराने के प्रोग्राम बनाए और अनेक नशे के शिकार हो चुके नौजवानों नशे तो दूर करने के उपराले आरंभ किए। उन्होंने इस प्रचार को वेख के एक बारी इउं प्रतीत होया कि शायद सतगुरु बख्शिश करनगे कि साडा ये गुरमत प्रचार का जिहड़ा वहीर है गुरमत का प्रचार जिहड़ा होर चढ़दी कला ते अंबर नूं छूहेगा। पर पता नहीं मौजूदा सरकार नूं किहड़ी गल उन्हां नौजवानां दी जां अमृत भाई अमृतपाल सिंह होरां दी अखड़ गई कि एडा वड्डा कानून NSA ला के उन्हां नूं पंजाब दी धरती तो बाहर गिरफ्तार कर दिता गया। मेरे कोल भाई साहब जदों आरंभ विच वहीर चली सी तां दास कोल टकसाल विखे संस्था विखे पहुंचे सन। संगत विच उन्हां दा बड़ा प्यार है बड़ी मैगनातीस शख्सियत हन जिन्हां दे बोलां नूं नौजवान बड़े ढंग दे नाल सुन के और उस ते अमल करदे ने। पर शायद सरकारां नूं इह गल क्यों अखड़ गई है कि एक प्रचार करन वाला सिख जिसने किसी नूं शूट नहीं किया जिसने किसी नूं कोई डांग नहीं मारी उन्हां दे उत्ते एड्डा वड्डा कानून लगा के ते उन्हां नूं इस पंजाब तो बाहर भेज दिता गया। सत्संग सानूं इस मोर्चे जिहड़ा ये प्रोटेस्ट हो रहा है जिहदे विच कि उन्हां दे सरकार योग माता पिता जी और दूजे सिंघां दे माता परिवार जिहड़े ने सारे इस विच शामिल ने। जिवें साडे सतकारयोग सिंह साहब भाई राम सिंह जी होरां ने आप जी नाल बचन सांझे कीते ने कि सानू एकजुट हो के इन्हां धरनियां विच इन्हां रोस मुजाहरियां विच खास करके भाई अमृतपाल सिंह होरां दा आ जिहड़ा प्रोटेस्ट चल रहा उस विच शमूलियत करनी चाहिए और इहदे विच वैसे किसी सरकार तो जां किसी तो डरन की भी लोड़ नहीं। मैं नहीं समझदा कि भाई अमृतपाल सिंह होरां ने कोई ऐसा बड़ा वड्डा गुनाह कीता। गुनाह यही है कि वह अमृत संचार करते सन। गुनाह यही है कि वह नौजवानों नूं नशियां तो दूर करन वास्ते प्रेरित सन। सो इस करके सानू सारियां नूं एक मुठ हो के इस मोर्चे का जिते हिस्सा बनना चाहिए क्योंकि कई दिन लगे नूं हो गए ने मोर्चा ते दास ने वैसे पहले आना सी पर आप जी सेवावां कुछ गुरपंथ दियां संस्था दियां ऐसियां ने पहले दिन तो ही मन करदा सी कि उन्हां सिंघां नूं मैं पत्रकारां नूं भी बेनती कीती सी प्रेस विच भी कहा सी कि कोई उन्हां दा बहुत वड्डा गुनाह नहीं है। वड्डा शब्द भी क्योंकि मैनूं तां छोटा गुनाह भी कोई नहीं नज़र आउंदा जिहदे उत्ते एड्डा वड्डा कानून ला दिता गया। इस धरती ते अनेकां लोक ऐसे होणगे जिहड़े बड़े गुनाह कर करके तुरे फिरदे ने उन्हां नूं ते किसी ने पुछिया नहीं। पर उस सिख नूं जिहदे तों नौजवानी प्रभावित आ मैनूं इउं लगदा है
कि शायद सरकारां जदों नौजवान सिक्खी वाले पासे मुड़दे ने नशे पत्ते छड्डण दा उहनां च रुझान वधदा इउं लगदा शायद सरकारां नूं इह गल पसंद नहीं आउंदी पर पता नहीं ये डर उन्हां विच क्यों है। तो मैं अज तुहानूं सारिआं नूं निक्के तो लैके वड्डे तक सब नूं और साडी पंथक जथेबंदियां इत्थे तक दास ने तो प्रोग्राम भी बनाया भी सत्कारयोग सिंह साहब होरां नूं उचेचे तौर पर मिल के भी मैं बेनती करांगा कि इसका ठोस हल कढ़ना चाहिए और बिना देरी तो, क्योंकि जिहड़ा परिवार जो सिंह भुख हड़ताल में बैठे ने उत्थे ते पल पल जिहड़ी है शरीर खुराक तो बिना तो उहदे विच शक्ति नहीं रहिंदी ताकत नहीं रहिंदी ते आपां बहुता समा भी जिहड़ा है इस गल नूं डरे नहीं कर सकते लमका नहीं सकते। मैं उन्हां नूं भी बेनती करांगा ते सारी जथेबंदियां नूं कि आपां वड्डी पद्धर ते बाकी ते जिवें प्रबंध प्रोग्राम बनाणगे असीं इहनां दे उस प्रोग्राम दे नाल आ बिल्कुल जिवें कहणगे उस तरह शमूलीयत भी जिथे कीती है आउण वाले दिनां विच भी शमूलीयत करांगे। बाकी ये आस भी करदे आ कि सतगुरु मेहर करन कि उह नौजवान बाहर आउण क्योंकि असीं वेखदे हो अज जदों काफला लै के सिंघां नाल चलदे सन ते सानूं ये आस वजदे सी साडी एक पीढ़ी एक नौजवानी का बहुत वड्डा जिहड़े साडे बच्चे सन उहनां नूं झूठे पुलिस मुकाबलियां विच मार दिता गया। बाकी जिहड़े अज होए उहनां कईआं नूं नशे पत्ते दे शिकार हो गए ते अज दे गुरु ने मेहर कीती कि अगे सानूं अपना भविख नज़र आउंदा है। नौजवान जदों सिक्खी वाले पासे तुरदे ने तां सानूं जदों इहो जिहियां सरकारां हरकतां करदियां ने ते चिंता भी हुंदी है वी इहनां लोकां नूं क्योंकि उहनां दा मिशन केवल ते केवल गुरमत प्रचार है। तो भाई साहब ने मेरे नाल भी विचारां कीतियां कि इक्को इक कम असीं अपनी वड्डी लीक खिचनी है वड्डी लकीर खिचनी है। दूसरी गल कि जिहड़े कहिंदे ने कि सानूं इह सैपरेट कोई अपनी थां मंगदे ने जां किसी राज भाग की गल करदे ने मैं उहनां नूं भी इह गल क्लीयर कर देना चाहना कि जिहड़े एक हिंदू राष्ट्र की गल करदे ने इह गल इह सख्तियां उहनां ते क्यों नहीं वरतियां जांदियां। जे इस तरह करना यह गुनाह कहना गुनाह है तो वह कि पुन है वह भी तो गुनाह है। सो इस करके सानू बद चढ़ के ये सहयोग देना चाहिए और असी गुरु साहब जी के चरणों में अरदास भी करते हैं कि वह नौजवान भाई अमृतपाल सिंह उन्होंने सारे साथी तंदुरुस्त अपने शरीर में रखते हुए वापस पंजाब मुड़न। मैं तो केवल पंजाब मुड़न की भी गल नहीं कहिंदा मैं कहिंदा रिहा किया जाए पंजाब मुड़ के पंजाब दी जेलां भी जिहड़ियां किहड़ा स्वर्ग ने चलो ठीक है दूर नालों नेड़े चंगा पर मैं तो एदू अगे की गल कहिंदा कि उन्हां नौजवानां नूं रिहा किया जाए। जे सरकार की मनमर्जी नहीं है रिहा करन दी तो घट्टो घट्ट जिहड़ा उन्हां नूं कानूनी जिहड़ा उन्हां दा हक बनता है घट्टो घट्ट कोर्ट विच कानून राही तां उन्हां नूं अपनी गल कहण दा हक होना चाहिए। तो इस करके सानू ऐसे हमले जरूर मारने चाहिए और सारे सानू सब नूं इकट्ठिया होके ये उपराला करना चाहिए। साडे सत्कारयोग ज्ञानी राम सिंह जी सिंह साहब दमदमी टकसाल वाले महापुरश जिन्हां ने आप जी नूं वचन सांझे कीते ने कई दिन इस मोर्चे का हिस्सा बने हुए हैं। बाबा अवतार सिंह जी साधा वाले महापुरश आए ने वह भी इस मोर्चे का हिस्सा बने हैं। गुरु मेहर करे आने वाले दिनों में पर मैं तो ये आस रखता कि आने वाले दिन साढ़े वास्ते ये चंगे हों कि वह सारे का सारा जथा सरकार नूं समत परमात्मा बख्शे कि उन्हें रिहा किया जाए और फिर अपने धार्मिक सरगर्मियों जिवें पहला सेवा करते सन इस तरह वह सेवा निभा
इन्हां शब्दां नाल दास खेमा दा जाचक है हाजरी प्रवान करियो। वाहिगुरु जी का खालसा, वाहिगुरु जी की फतह। वाहेगुरु जी का खालसा, श्री वाहेगुरु जी की फतेह। संतां महापुरखां ने बड़े विस्तार नाल एक संगतां नूं अपील बेनती की है भी आपां नूं इकट्ठे होण की लोड़ है, तो ये इकट्ठे हो के हमला मार के भाई अमृतपाल सिंह जी ते उन्हां दे साथियां नूं रिहा करन की लोड़ है। सो महापुरखां नूं मैं बेनती ये करांगा भी तुहाडा मिलना जुलना, तुहाडा बहना उठना महापुरखां दे नाल ही है। असी संसारी लोग हाँ, साडे संबंध संसारियां नाल ने। तुसी संपर्दावां नाल संपर्क करके सारिया संपर्दावां नूं ये बेनती करो भी सारे इकट्ठे होइए ते ये मोर्चे नूं फतेह करिए। हुण मैं बाबा संत बाबा अवतार सिंह जी साधां वाले उन्हां नूं बेनती करांगा कि वह अपने विचार संगतां नाल सांझे करन ते संगतां नूं यह अपील करन कि वध तों वध इस मोर्चे का हिस्सा बन के आपां जो समय की सरकार जुल्म जबर ढा रही है इसका विरोध करके वो जिहड़े साडे सिंह नजायज बेदोषे बेकसूर जिहड़े साडे सिंह बंदी सिंह बनाए गए ने उन्होंने छुड़ाउण की कोशिश करिए। वाहिगुरु जी का खालसा जी, वाहिगुरु जी की फतेह। जिन्ने भी मोर्चे दे विच पंथ दर्दी पहुँचे हो आओ सारिया संगत सारे गुरमुख गुरफते की सांझ पाओ। आखो जी वाहिगुरु जी का खालसा, वाहिगुरु जी की फतेह। लंबे समय दौरान काफ़ी दिनों तो जो मोर्चा चल रहा है भाई अमृतपाल सिंह जी ते उन्हां दे साथी जो साड़ी पंजाब सरकार ने उन्हां ते झूठे जो केस पाए तो डिब्रूगढ़ की जेल दे विच उन्हां नूं रखिया होया है। एक कहावत है कि काबल दे जम्मिया नूं नित महिमा। अज पंजाब दे जिहड़े संघर्षशील सिंह है जिहड़े कौम की चढ़दी कला लई सेवा कर रहे हैं भाई अमृतपाल सिंह उन्हां विचों एक है जिन्होंने पंजाब दे अंदर अमृत संचार की लहर चलाई। क्योंकि पंज दरियावां की धरती है, छेवां दरिया इत्थे नशे ना वग रहा है। बाबा जी भी दस के गए है कि साड़ी नौजवानी का कांड 47 विच होया, 84 विच होया, ते पिछले समय दौरान जो सानू गोलियां डांगा कृपाना झूठे पुलिस मुकाबलिया ना मारिया गया ते हुण समय दियां सरकारां ने सोचिया सिख खत्म नहीं होंदे ते पंजाब दे अंदर नशा घर घर दे विच नशा वाड़िया गया। किन्नियां मावां दे पुत, किन्नियां भैणां दे भरा, किन्नियां बीबियां दे सुहाग नशियां दे कारण संसार तो चले गए, घरां दे घर उजड़ गए। पर भाई अमृतपाल सिंह जी उन्हां ने एक ऐसी पंजाब दे अंदर लहर शुरू कीती, पिंडां शहरां विच जाके गुरसिखी का प्रचार प्रसार किया ते नौजवान प्रभावित होके इकट्ठे होण लगे, नशियां नूं छड के खंडे बाटे का अमृत छक के गुरु वाले बने। पर जिहड़ियां इह सरकारां है भावें पंजाब सरकार है भावें सेंटर सरकार है उन्हां नूं इह पग्गां वाले दस्तारां वाले चंगे नहीं लगते। हैरानी की गल तो यह है कि पंजाब दे अंदर नशा धड़ा धड़ विक रहा है, नशे विक रहे हैं तो नशे वेचण वालियां नूं कोई फड़दा नहीं। जे पुलिस वालियां नूं नौजवान इकट्ठे हो के नशियां वालियां नूं फड़ा भी देंदे आ तो फिर छड देंदे आ, जिन्हां नूं फड़ना सी उन्हां नूं फड़दे नहीं। रात साडा माझे दे इलाके विच समागम सी, रस्ते विच पुलिस वालियां ने नाके ते रोक लिया। किथे चलियो जी? दीवान ते चले आ, नाले तकरीबन ही प्रचारकां दीयां गड्डियां ते उन्हां दे गुरु घरां दे एड्रैस लिखे हुंदे आ। कहिंदे गड्डी दी तलाशी करनी है
ਤੇ ਮੇਰੇ ਨਾਲ ਦਾ ਭਾਈ ਜਸਵੀਰ ਸਿੰਘ ਕਹਿਣ ਲੱਗਾ ਗੱਡੀ ਦੀ ਤਲਾਸ਼ੀ ਬੇਸ਼ੱਕ ਕਰ ਲਓ ਪਰ ਜਿਨ੍ਹਾਂ ਨੂੰ ਫੜਨਾ ਉਹਨਾਂ ਨੂੰ ਫੜੋ ਭਾਈ ਚਿੱਟੇ ਵਾਲਿਆਂ ਨੂੰ ਫੜੋ ਸਾਡੇ ਕੋਲੇ ਤੇ ਕੀਰਤਨ ਵਾਲੇ ਸਾਜ਼ ਹੈ ਸ੍ਰੀ ਸਾਹਿਬ ਹੈ ਚਾਹੇ ਤੁਹਾਨੂੰ ਕੁਝ ਪੁਸਤਕਾਂ ਮਿਲਣਗੀਆਂ ਹੋਰ ਸਾਡੀਆਂ ਗੱਡੀਆਂ 'ਚੋਂ ਕੀ ਮਿਲਣਾ ਇਹ ਹੈਰਾਨੀ ਦੀ ਗੱਲ ਹੈ ਪਰ ਅਸੀਂ ਪੰਜਾਬ ਦੇ ਲੋਕਾਂ ਨੇ ਸੋਚਿਆ ਸੀ ਕਿ ਦੂਜਿਆਂ ਤੋਂ ਅਸੀਂ ਸਰਕਾਰਾਂ ਤੋਂ ਅੱਕੇ ਹੋਏ ਸੀ ਕਿ ਆਹ ਜਿਹੜੇ ਇਹ ਸਾਡੀ ਸਰਕਾਰ ਹੈ ਇਹ ਸਾਡੇ ਲੋਕ ਹੈ ਸਾਡੇ ਭਲੇ ਲਈ ਗੱਲ ਕਰਨਗੇ ਇਹ ਤਾਂ ਪਹਿਲਿਆਂ ਨੂੰ ਚੰਗੇ ਅਖਵਾਉਣ ਵਾਲੀ ਗੱਲ ਕੀਤੀ ਵੀ ਅਸੀਂ ਆਮ ਹੀ ਸੁਣਦੇ ਹਾਂ ਜਦੋਂ ਉਹ ਕਹਿੰਦੇ ਆਮ ਲੋਕਾਂ ਤੋਂ ਸੁਣਦੇ ਇਹਨਾਂ ਨਾਲੋਂ ਤਾਂ ਪਹਿਲੇ ਹੀ ਚੰਗੇ ਸੀ ਉਹ ਮਾਰਦੇ ਕੁੱਟਦੇ ਉਹ ਵੀ ਸੀ ਪਰ ਸਾਨੂੰ ਡਿਬਰੂਗੜ੍ਹ ਥੋੜ੍ਹਾ ਭੇਜਦੇ ਸੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਨੌਜਵਾਨ ਪਿੱਛੇ ਤੁਸੀਂ ਇੱਕ ਕਹਾਣੀ ਸੁਣੀ ਹੋਣੀ ਹੈ ਕਿ ਇੱਕ ਨੌਜਵਾਨ ਨਸ਼ਿਆਂ ਦਾ ਸੇਵਨ ਕਰਦਾ ਘਰ ਦੇ ਜਾ ਕੇ ਕਹਿੰਦੇ ਕਿ ਇਹਨੂੰ ਗ੍ਰਿਫਤਾਰ ਕਰੋ ਇਹਦੇ 'ਤੇ ਪਰਚਾ ਕਰੋ ਇਹਨੂੰ ਜੇਲ੍ਹ ਸੁੱਟੋ ਮਾਪੇ ਕਹਿੰਦੇ ਅਸੀਂ ਤੰਗ ਹੈ ਸਰਕਾਰ ਨੇ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਜੇ ਉਹ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਨਸ਼ੇ ਛੱਡੇ ਸਿੰਘ ਸੱਜ ਗਿਆ ਗੁਰੂ ਵਾਲਾ ਬਣ ਗਿਆ ਅਤੇ ਉਹਦੇ 'ਤੇ ਝੂਠਾ ਕੇਸ ਪਾ ਕੇ ਅਤੇ ਜੇਲ੍ਹ ਵਿੱਚ ਸੁੱਟਤਾ ਤੁਸੀਂ ਕੀ ਆਸ ਰੱਖ ਸਕਦੇ ਇਹਨਾਂ ਸਰਕਾਰਾਂ ਤੋਂ ਕਿ ਜੇ ਨਸ਼ੇ ਵੇਚਣ ਵਾਲਿਆਂ ਨੂੰ ਨਸ਼ੇ ਦੇ ਤਸਕਰ ਖੁੱਲ੍ਹੇ ਆਮ ਫਿਰ ਰਹੇ ਹੈ ਸਾਧ ਸੰਗਤ ਅਤੇ ਪਰ ਜਿਹੜੇ ਅੰਮ੍ਰਿਤ ਸੰਚਾਰ ਕਰ ਰਹੇ ਆ ਗੁਰੂ ਦੀ ਗੱਲ ਕਰ ਰਹੇ ਹੈ ਉਹਨਾਂ ਲਈ ਆ ਝੂਠੇ ਕੇਸ ਪਾ ਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ ਮੈਂ ਤਾਂ ਜਿੰਨੇ ਵੀ ਸੰਤ ਮਹਾਂਪੁਰਖ ਹੈ ਜਿੰਨੇ ਵੀ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ ਉਹ ਮਹਾਂਪੁਰਖਾਂ ਦੇ ਬੋਲ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਬੋਲ ਹੈ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਗਿਣਦਾ ਜਿਸ ਬੰਦੇ ਦੀ ਜ਼ਮੀਰ ਮਰ ਜਾਵੇ ਯਕੀਨਨ ਮੌਤ ਹੋ ਜਾਂਦੀ ਹੈ ਸਾਡੇ ਕੁਝ ਭਰਾਵਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਹੈ ਜਿਹੜੇ ਅੱਜ ਵੀ ਉਹਨਾਂ ਲੋਕਾਂ ਦੇ ਤਲਵੇ ਚੱਟਦੇ ਫਿਰਦੇ ਆ ਜਿਹੜੇ ਸਾਡੇ ਨੌਜਵਾਨਾਂ 'ਤੇ ਤਸ਼ੱਦਦ ਢਾ ਰਹੇ ਆ ਅਤੇ ਅਸੀਂ ਜਿੰਨੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ ਉੱਠੋ ਉਪਰਾਲਾ ਕਰੋ ਤਹੱਈਆ ਕਰੋ ਸਾਧ ਸੰਗਤ ਜੀ ਇਸ ਮੋਰਚੇ ਦਾ ਹਿੱਸਾ ਬਣੀਏ ਅਤੇ ਜਿਵੇਂ ਵੀ ਆਗੂ ਸਾਹਿਬਾਨ ਸਾਨੂੰ ਦੱਸਦੇ ਆ ਮੈਸੇਜ ਜਾਂਦੇ ਆ ਵੱਡੇ ਇਕੱਠਾਂ ਦੇ ਵਿੱਚ ਪਹੁੰਚੀਏ ਸਿੰਘ ਸਾਹਿਬਾਨਾਂ ਨੂੰ ਮਿਲਿਆ ਜਾਵੇ ਆਪੋ ਆਪਣੇ ਇਲਾਕੇ ਦੇ MLA ਕਿਉਂਕਿ ਸਰਕਾਰਾਂ ਅੱਗੇ MP ਇਲੈਕਸ਼ਨ ਆ ਰਹੇ ਆ ਸਾਧ ਸੰਗਤ ਇਹ ਵੋਟਾਂ ਨਾਲ ਬਣੇ ਹੋਏ ਲੋਕ ਇੱਥੇ ਤੇ ਉਹ ਲੋਕ ਵੀ ਨਹੀਂ ਰਹੇ ਸਿੱਖਾਂ ਦੇ ਜ਼ੁਲਮ ਕਰਨ ਵਾਲੇ ਜਿਨ੍ਹਾਂ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਛਿਪਦਾ ਸੀ ਉਹ ਵੀ ਚਲੇ ਗਏ ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ ਅਸੀਂ ਮਾਰਿਆ ਕਦੇ ਵੀ ਮੁੱਕਦੇ ਨਾ ਐਡੀ ਲੰਬੀ ਹੈ ਸਾਡੀ ਕਤਾਰ ਲੋਕੋ ਅੰਗਰੇਜ਼ ਕਿੱਥੇ ਹੈ ਜਿਹੜੇ ਕਹਿੰਦੇ ਸੀ ਸਾਡਾ ਰਾਜ ਲੰਬਾ ਸਮਾਂ ਚੱਲੇਗਾ ਕਿੱਥੇ ਹੈ 5 ਸਾਲ ਆਏ ਤੇ ਗਏ ਪਰ ਮੈਂ ਬੇਨਤੀ ਕਰਾਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਤੁਸੀਂ ਆਪਣੇ ਜ਼ਮੀਰਾਂ ਨੂੰ ਜਗਾਓ MLA ਨੂੰ ਤਾਂ ਪੁੱਛ ਸਕਦੇ ਹੋ ਜਿਵੇਂ ਤੁਹਾਨੂੰ 92 ਨੂੰ ਲੋਕਾਂ ਨੇ ਜਿਤਾ ਕੇ ਪਹੁੰਚਾਇਆ ਜੇ ਤੁਸੀਂ ਸਾਡੇ ਬਾਰੇ ਸਾਡੀ ਨੌਜਵਾਨੀ ਬਾਰੇ ਨਹੀਂ ਸੋਚੋਗੇ ਨੌਜਵਾਨੀ ਦਾ ਘਾਣ ਕਰੋਗੇ ਤੇ ਸਮਾਂ ਕੋਈ ਦੂਰ ਨਹੀਂ ਸਮਾਂ ਨੇੜੇ ਹੈ ਤੇ ਸਾਧ ਸੰਗਤ ਜਦੋਂ ਤੁਸੀਂ MLA ਉਹਨਾਂ ਨੂੰ ਕਹੋਗੇ ਤੇ ਉਹ ਆਪੇ ਪੰਜਾਬ ਦਾ ਮੁੱਖ ਮੰਤਰੀ ਜਿਹੜੀ ਪੰਜਾਬ ਦੀ ਇਹ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਪਰ ਇੱਕ ਗੱਲ ਇਤਿਹਾਸ ਸਾਹਮਣੇ ਹੈ ਇੱਥੇ ਮੀਰ ਮੰਨੂ ਵਰਗੇ ਆਏ ਜ਼ਕਰੀਏ ਵਰਗੇ ਆਏ ਤੇ ਕਿੰਨੇ ਕਿੰਨੇ ਸਿੱਖਾਂ ਨੂੰ ਸ਼ਹੀਦ ਕਰਨਾ ਸਿੱਖ ਬੀਬੀਆਂ ਦੇ ਗਲਾਂ ਦੇ ਵਿੱਚ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾ ਦੇਣੇ ਤੇ ਸਿੱਖ ਬੀਬੀਆਂ ਨੇ ਇੱਕ ਗੀਤ ਨੂੰ ਜਨਮ ਦਿੱਤਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ ਇਹ ਸਮੇਂ ਦੀਆਂ ਸਰਕਾਰਾਂ ਨੂੰ ਭੁਲੇਖਾ ਏ ਸਿੱਖ ਕਿਤੇ ਦੱਬ ਜਾਣਗੇ ਸਾਧ ਸੰਗਤ ਕਿਤੇ ਇਹਨਾਂ 'ਤੇ ਝੂਠੇ ਕੇਸ ਪਾ ਕੇ ਇਹ ਨੌਜਵਾਨਾਂ ਨੂੰ ਡਰਾ ਲੈਣਗੇ ਧਮਕਾ ਲੈਣਗੇ ਕਿੰਨੀਆਂ ਸਰਕਾਰਾਂ ਆਈਆਂ ਸਾਧ ਸੰਗਤ ਕੌਮ ਅੱਜ ਵੀ ਦੇਖੋ ਜਿਹੜੇ ਜੁਝਾਰੂ ਸਿੰਘ ਹੈ ਚੜ੍ਹਦੀ ਕਲਾ ਦੇ ਵਿੱਚ ਹੈ ਸਾਧ ਸੰਗਤ ਇਹ ਪੰਥ ਕਲਗੀਆਂ ਵਾਲੇ ਨੇ ਸਾਜਿਆ ਏ ਸਰਕਾਰਾਂ ਇਹਨਾਂ ਨੂੰ ਮੁਕਾਉਂਦਿਆਂ ਮੁਕਾਉਂਦਿਆਂ ਮੁੱਕ ਜਾਂਦੀਆਂ ਏ
पर एक कौम नहीं मुकन वाली। इस करके अपना फर्ज है कि आप भी जिन्ना भी हो सकता तुसी इत्थे हाजरियां लवा रहे हो। लंबे समय तो संत ज्ञानी राम सिंह जी खालसा भिंडरां वाले महापुरख भाई परमजीत सिंह जी अकाली होर भी गुरमुख प्यारे लंबे समय तो इस मोर्चे की जदों की शुरुआत हुई है सहयोग कर रहे हैं परिवारों के नाल। साध संगत आज भी श्रीमान संत बाबा अमीर सिंह जी जवद्दी टकसाल वाले महापुरख वो भी अपने सारे जथे दे समेत पहुंचे है। तो साध संगत जी साढ़े फिरोजपुर के ममदोट के इलाके दे विचों भी कुछ सिंह पहुंचे है। आप अपनी जिहड़ी जिम्मेवारी है जमीरां नूं जगाइए मोर्चे का हिस्सा बनीए ते जदों भी इत्थों सानू पंथक होका आउंदा आवाज जांदी है ते साडा फर्ज है कि असीं मोर्चे दे विच शमूलियत करिए ते आपो अपने तरीकियां दे राही सरकारां तक अपनी आवाज पहुंचाइए। जिन्हें भी संत महापुरख है सरकार भी अपनी बनाई हुई है लोकां दी लोकां दे चुने हुए नुमाइंदे है आपो अपने तरीकियां दे नाल सरकारां तक गल पहुंचाई जाए। जे तुसी इसे तरह नौजवानां ते जुल्म ढाउंदे रहे ते फिर देख लो जो पहलियां सरकारां दा हाल होया है उही हाल तुहाडा होवेगा। ते जिन्हें भी गुरमुख भाई अमृतपाल सिंह ते उहनां दे साथी है उहनां अगे उहनां परिवारां नूं उहनां मावां नूं उहनां अगे सिर झुकदा है। ते आओ इन्हीं बेनतियां प्रवान वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। ये बच्चों ने बड़े रंग बन्ने सतगुरु की बड़ी कृपा बच्चों से संगत भी बड़े प्यार सुन रही थी। तो हम मैं बेनती करना वा भाई गुरजीत सिंह पातड़ा कि जिथे भी हो अपने बच्चों ने संगत साझे कर। गुरजीत सिंह पातड़ा ਵਾਹਿਗੁਰੂ ਗੁਰੂ ਪਿਆਰੇ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਮੇਰੇ ਵੀਰ सुते पे ने खड़े हो जाओ जेड़े पंडाल तो बाहर ने वह पंडाल च आ जाओ। मेरे वीर आ जाओ इधर नूं गल्लां पर रोज ही मारदे आ कुछ विचार आपां सांझे कर लईए। गुरु प्यारिओ जदों भाई अमृतपाल सिंह जी दुबई तो आए पंजाब ਤਾਂ ਉਹਨਾਂ ਨੇ ਇੱਕ ਹੋਕਾ ਦਿੱਤਾ ਨੌਜਵਾਨੀ ਨੂੰ ਵੀ ਨੌਜਵਾਨੋ ਆਨੰਦਪੁਰ ਸਾਹਿਬ ਬਾਪੂ ਦੇ ਘਰੇ ਜਾ ਕੇ ਆਪਾਂ ਗੁਰੂ ਨੂੰ ਸੀਸ ਭੇਟ ਕਰਨਾ ਆ ਜਾਓ। ਤਾਂ ਪੰਥ ਦੋਖੀਆਂ ਨੇ ਬੜਾ ਰੌਲਾ ਪਾਇਆ ਵੀ ਇਹ ਦੁਬਈ ਤੋਂ ਕੌਣ ਆ ਗਿਆ ਜਿਹੜਾ ਨੌਜਵਾਨਾਂ ਨੂੰ ਸਿੱਧਾ ਹੀ ਕਹਿ ਰਿਹਾ ਵੀ ਸੀਸ ਭੇਟ ਕਰਨੇ ਆ ਗੁਰੂ ਨੂੰ ਕਿਉਂਕਿ ਉਹ ਡੁਪਲੀਕੇਟ ਸਿੱਖ ਨੇ ਬੋਲਣ ਵਾਲੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਜਦੋਂ ਆਪਾਂ ਗੁਰੂ ਨੂੰ ਅੰਮ੍ਰਿਤ ਗੁਰੂ ਸਾਹਿਬ ਤੋਂ ਛਕਦੇ ਹਾਂ ਤਾਂ ਅਸੀਂ ਆਪਾਂ ਆਪਣਾ ਸੀਸ ਉਹਨਾਂ ਨੂੰ ਭੇਟ ਕਰਦੇ ਹਾਂ ਜੋ ਸਾਡਾ ਇਤਿਹਾਸ ਸਾਨੂੰ ਕਹਿ ਰਿਹਾ। ਆਨੰਦਪੁਰ ਸਾਹਿਬ ਭਾਈ ਸਾਹਿਬ ਨੇ ਅੰਮ੍ਰਿਤ ਖੁਦ ਛਕਿਆ ਤੇ ਅਨੇਕਾਂ ਨੌਜਵਾਨਾਂ ਦੇ ਛਕਾਇਆ। ਅੰਮ੍ਰਿਤ ਛਕ ਕੇ ਜਦੋਂ ਬਾਣਾ ਪਾਇਆ ਪੰਥ ਦੋਕੀਆਂ ਨੇ ਫੇਰ ਰੌਲਾ ਪਾਇਆ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਰੀਸ ਕਰਦਾ ਓਏ ਅਸੀਂ ਹੋਰ ਕਿਹਦੀ ਰੀਸ ਕਰੀਏ ਅਸੀਂ ਆਪਣੇ ਕੌਮ ਦੇ ਯੋਧਿਆਂ ਦੀ ਰੀਸ ਕਰਨੀ ਹੈ। ਅਸੀਂ ਸੰਤ ਜਰਨੈਲ ਸਿੰਘ ਦੇ ਬੱਚੇ ਹਾਂ
ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਪੰਥ ਦੇ। ਜੇ ਅਸੀਂ ਆਪਣੇ ਪੁਰਖਿਆਂ ਦੀ ਰੀਸ ਨਹੀਂ ਕਰਾਂਗੇ ਹੋਰ ਕਿਹਦੀ ਕਰਾਂਗੇ। ਅੱਜ ਨੌਜਵਾਨੀ ਐਕਟਰਾਂ ਦੀ ਰੀਸ ਕਰ ਰਹੀ ਹੈ ਆਪਦੇ ਕੇਸ ਕਤਲ ਕਰਾ ਕਰਾ ਕੇ, ਉਹਨਾਂ ਵਾਂਗੂ ਤੰਬਾਕੂ ਸੇਵਨ ਕਰ ਰਹੀ ਹੈ। ਜਿਵੇਂ ਜਿਵੇਂ ਉਹ ਮਸ਼ਹੂਰੀਆਂ ਦਿੰਦੇ ਹੈ ਉਵੇਂ ਹੀ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਰਹੇ ਨੇ। ਸਿੱਖੀ ਇਤਿਹਾਸ ਬਾਰੇ ਕਿਸੇ ਨੂੰ ਨਹੀਂ ਪਤਾ। ਇੱਕ ਯੋਧਾ ਆਇਆ ਸੀ ਸੰਤਾਂ ਤੋਂ ਬਾਅਦ, ਭਾਈ ਅੰਮ੍ਰਿਤਪਾਲ ਸਿੰਘ ਜੀ, ਇਹਨਾਂ ਤੋਂ ਬਹੁਤ ਵੱਡੀ ਆਸ ਉਹ ਮਾਵਾਂ ਨੂੰ ਹੋਈ ਸੀ ਜਿਨ੍ਹਾਂ ਦੇ ਪੁੱਤ ਤਰ੍ਹਾਂ ਤਰ੍ਹਾਂ ਦੇ ਨਸ਼ਿਆਂ ਦੇ ਵਿੱਚ ਲੀਨ ਹੋਏ ਪਏ ਨੇ, ਜਾਲ 'ਚ ਫਸੇ ਪਏ ਨੇ। ਲੇਕਿਨ ਸਭ ਤੋਂ ਜ਼ਿਆਦਾ ਪੰਥ ਦੇ ਦੋਖੀਆਂ ਨੇ ਰੌਲਾ ਪਾ ਪਾ ਕੇ, ਇੰਨੀ ਵੱਡੀ ਗਲਤੀ ਨਹੀਂ ਸੀ ਭਾਈ ਸਾਹਿਬ ਦੀ ਜਿੰਨੀ ਵੱਡੀ ਸਜ਼ਾ ਦਿੱਤੀ। ਇੰਨੇ ਸੇ ਲਾ ਕੇ ਡਿਬੜੂਗੜ੍ਹ ਜਾ ਕੇ ਜੇਲ੍ਹ ਦੇ ਵਿੱਚ ਠੋਕਤਾ। ਉਹ ਪੰਥ ਦੋਖੀ ਸਭ ਤਲੇ ਮਲੇ ਜਾਣਗੇ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਇਹ ਗੁਰੂ ਸਾਹਿਬ ਦਾ ਚੱਕਰ ਘੁੰਮਣਾ। ਜਿੰਨੇ ਪਾਪੀ ਨੇ, ਜਿਹੜੇ ਨਕੋਟੇ ਪਾਏ ਹੋਏ ਨੇ ਸਿੱਖੀ ਦੇ, ਸਭ ਗੁਰੂ ਸਾਹਿਬ ਨੇ ਲਾ ਦੇਣੇ ਹੈ। ਆਪਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਆਪਾਂ ਤਨੋ ਮਨੋ ਅਰਦਾਸ ਕਰਨੀ ਹੈ ਗੁਰੂ ਸਾਹਿਬ ਅੱਗੇ। ਬਸ ਨੌਜਵਾਨੋ, ਆਪਣਾ ਆਪ ਪਹਿਚਾਨੋ, ਕੇਸ ਕਤਲ ਕਰਾਉਣੋ ਹਟ ਜਾਓ, ਅੰਮ੍ਰਿਤ ਛਕੋ, ਅੰਗਰੇਜ਼ੀ ਕੱਪੜਿਆਂ ਨੂੰ ਅਲਵਿਦਾ ਕਹੋ, ਗੁਰੂ ਦੇ ਬਾਣੇ ਪਾਓ ਤੇ ਜੋ ਆਪਣੇ ਬਜ਼ੁਰਗਾਂ ਦੇ ਕੁੜਤੇ ਪਜਾਮੇ ਨੇ ਉਹ ਪਾਓ। ਸਰਕਾਰ ਅੱਜ ਸੋਡੀ ਅਣਖ ਨੂੰ ਵੰਗਾਰ ਰਹੀ ਹੈ। ਜੋ ਪੰਜਾਬ ਦੇ ਜਾਏ ਨੇ ਸਿੱਖ ਪੰਥ ਦੇ ਵਾਰਸ ਕਹਾਉਂਦੇ ਨੇ ਆਪਣੇ ਆਪ ਨੂੰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ ਸਰਕਾਰ ਸਾਨੂੰ ਵੰਗਾਰ ਰਹੀ ਹੈ ਸੋਡੀ ਅਣਖ ਨੂੰ, ਵੀ ਜਾ ਭਾਜੋ ਜਿੱਥੇ ਮਰਜ਼ੀ ਵਗ ਜਾਓ, ਅਸੀਂ ਤੁਹਾਡੇ ਬੰਦੇ ਨਹੀਂ ਛੱਡਣੇ। ਨਾਲੇ ਆਪਣੀ NSA 1 ਸਾਲ ਦੀ ਉਹ ਪੂਰੀ ਕਰ ਚੁੱਕੇ, ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦੀ ਰਿਹਾਈ ਬਣਦੀ ਹੈ। ਲੇਕਿਨ ਇਹ ਸਿੱਖਾਂ ਦੀਆਂ ਕਾਤਲ ਸਰਕਾਰਾਂ, ਉਹਨਾਂ ਨੂੰ ਪਤਾ ਵੀ ਬਹੁਤੇ ਨਸ਼ਿਆਂ ਦੇ ਵਿੱਚ ਲੀਨ ਨੇ, ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਸਾਡੇ ਪ੍ਰਚਾਰਕਾਂ ਨੇ ਸਾਨੂੰ ਸਿੱਖ ਇਤਿਹਾਸ ਬਾਰੇ ਚਾਨਣਾ ਹੀ ਨਹੀਂ ਪਾਇਆ। ਵੋਟਾਂ ਮੰਗਣੀਆਂ ਆਉਂਦੀਆਂ ਨੇ ਸਿਰਫ। ਅਸੀਂ ਉਹ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਓਏ ਤੁਸੀਂ ਮੁਰਦਿਆਂ ਤੋਂ ਵੋਟਾਂ ਲੈਣੀਆਂ ਨੇ ਜਿਹੜੇ ਨਾਲੀਆਂ ਦੇ ਵਿੱਚ ਗਿਰ ਗਿਰ ਕੇ ਖਤਮ ਹੋਏ ਪਏ ਨੇ। ਜੇ ਕੋਈ ਕੌਮ ਦੇ ਵਿੱਚ ਯੋਧਾ ਉੱਠਿਆ ਇਹ ਨੌਜਵਾਨਾਂ ਨੂੰ ਰਸਤਾ ਦਿਖਾਉਣ ਵਾਲਾ, ਉਹਦਾ ਸਾਥ ਦੇ ਲਓ ਭਾਈ, ਆ ਜਾਓ। ਇਹ ਯੋਧਾ ਆਊਗਾ ਪੰਜਾਬ, ਦੁਬਾਰੇ ਬਹੀਰਾਂ ਚੱਲਣਗੀਆਂ ਤੇ ਵੱਧ ਚੜ ਕੇ ਨੌਜਵਾਨ ਨਸ਼ਿਆਂ ਦੇ ਵਿੱਚੋਂ ਨਿਕਲ ਕੇ ਅੰਮ੍ਰਿਤ ਛਕਣਗੇ। ਸਤਿ ਸ੍ਰੀ ਅਕਾਲ। ਸਾਰੇ ਜਿੰਨੇ ਵੀ ਪੰਥਕ ਲੀਡਰ ਨੇ ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੋ ਵੀ ਅਕਾਲ ਤਖਤ ਸਾਹਿਬ ਵੱਲੋਂ ਡੇਟ ਦਿੱਤੀ ਜਾਂਦੀ ਹੈ ਉਹਦੇ ਵੱਧ ਚੜ ਕੇ ਇਕੱਠ ਦਿਖਾਓ, ਵੱਧ ਚੜ ਕੇ ਲੱਖਾਂ ਦਾ ਇਕੱਠ ਹੋਵੇ, ਲੱਖਾਂ ਦਾ। ਇਹ ਸਰਕਾਰ ਦੀਆਂ ਨਾਸਾਂ ਬੰਦ ਕਰਨੀਆਂ ਨੇ ਆਪਾਂ। ਜਿਹੜੀ ਜ਼ਾਲਮ ਸਰਕਾਰ ਕਹਿੰਦੀ ਹੈ ਵੀ ਇਹ ਸੌਆਂ ਦੀ ਗਿਣਤੀ ਜਾਂ ਇਕੱਠੇ ਹੋ ਸਕਦੇ ਨੇ, ਜਦੋਂ ਆਪਾਂ ਇੱਕ ਯੂਟਿਊਬਰ ਨੂੰ ਭਾਂਡੇ ਸਿੱਧੂ ਨੂੰ ਬਚਾਉਣ ਵਾਸਤੇ ਵੱਡਾ ਇਕੱਠ ਰੱਖ ਸਕਦੇ ਹਾਂ। ਉਹ ਮਰੀਆਂ ਜ਼ਮੀਰਾਂ ਵਾਲਿਓ, ਇੱਥੇ ਕੌਮ ਦੇ ਯੋਧਿਆਂ ਨੂੰ ਬਚਾਉਣਾ ਹੋਣਾ ਜਿਨ੍ਹਾਂ ਨੇ ਸਾਨੂੰ ਨਸ਼ੇ ਦੇ ਜਾਲ ਦੇ ਵਿੱਚੋਂ ਕੱਢਣਾ। ਹੁਣ ਵੱਡਾ ਇਕੱਠ ਦਿਖਾਓ, ਉਹ ਤੂੰ 10 ਗੁਣਾ ਵੱਡਾ ਇਕੱਠ ਹੋਵੇ। ਜਿਹੜਾ ਇਸ ਜ਼ਾਲਮ ਸਰਕਾਰ ਨੂੰ ਪਤਾ ਲੱਗੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਹਜੇ ਜਿਉਂਦੇ ਨੇ, ਸਾਰੇ ਨਹੀਂ ਮਰੇ, ਸਾਰੇ ਨਹੀਂ ਨਸ਼ਿਆਂ ਦੇ ਵਿੱਚ ਲੀਨ ਹੈਗੇ। ਜਦੋਂ ਸੰਤਾਂ ਦੀ ਰੀਸ ਕਰਦਾ ਕੋਈ ਵੀ ਸਿੰਘ, ਉਹ ਆਪਦੇ ਘਰ ਨੂੰ ਅੱਗ ਲਾਉਂਦਾ ਪਹਿਲਾਂ। ਆ ਕੇ ਦੇਖੋ ਇਸ ਸਟੇਜ ਤੇ
ਭਾਈ ਸਾਹਿਬ ਨੇ ਆਪਣੇ ਸਿੱਖਾਂ ਨੂੰ ਬਚਾਉਣ ਵਾਸਤੇ ਹੋਕਾ ਦਿੱਤਾ। ਜੇ ਕਿਸੇ ਨੇ ਉਹਨਾਂ ਨੂੰ ਕਿਹਾ ਇਹ ਸੰਤਾਂ ਦੀ ਰੀਸ ਕਰਦਾ, ਸੰਤਾਂ ਦੀ ਰੀਸ ਕੋਈ ਵੀ ਨਹੀਂ ਕਰ ਸਕਦਾ। ਉਹ ਮਹਾਨ ਪੁਰਖ ਸੀ ਸਾਡੇ ਵਾਸਤੇ ਜੋ ਸਾਡੀ ਕੌਮ ਨੂੰ ਇੱਕ ਐਸਾ ਇਤਿਹਾਸ ਰਚ ਕੇ ਮਰਦੇ ਦਮ ਤੱਕ ਵੀ ਸਾਡੇ ਸਿੱਖ ਨਮੋਸ਼ੀ ਵੱਲ ਨਹੀਂ ਜਾ ਸਕਦੇ। ਉਹਨਾਂ ਦਾ ਇਤਿਹਾਸ ਦੇਖ ਕੇ ਇੱਕ ਪਾਸੇ ਇੰਦਰਾ ਗਾਂਧੀ ਦੀ ਸਰਕਾਰ, ਉਹਦੇ ਨਾਲ ਹੋਰ ਦੇਸ਼ ਸੰਤਾਂ ਨਾਲ ਕਿੰਨੇ ਕੁ ਸਿੰਘ ਸੀ, 150-160 ਸਿੰਘ ਲੋਹੇ ਦੇ ਚਣੇ ਚਬਾ ਦੇ ਬੱਬਰ ਸ਼ੇਰ ਨੇ। ਆਪਾਂ ਇਹ ਨਾ ਸੋਚੋ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਚਲੇ ਗਿਆ ਪਤਾ ਨਹੀਂ ਕੀ ਹੋ ਜਾਊਗਾ, ਨਾ ਮੋਸ਼ੀ ਵੱਲ ਨਹੀਂ ਜਾਣਾ ਆਪਾਂ। ਇਹ ਗੁਰੂ ਸਾਹਿਬ ਨੇ ਉਹਨੂੰ ਜੇਲ੍ਹ ਭੇਜੇ ਜਪ ਤਪ ਕਰਨ ਲਈ। ਉਹ ਗਿਆ 100, ਨਿਕਲੂਗਾ 125 ਬਣ ਕੇ। ਸ੍ਰੀ ਅਕਾਲ। ਸਾਰੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਭਾਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਆਪਾਂ ਵੇਟ ਕਰਦੇ ਹਾਂ ਆਪਦੇ ਲੀਡਰਾਂ ਦਾ। ਜਿਹੜਾ ਗੁਰੂ ਦਾ ਅਸਲੀ ਸਿੰਘ ਹੈ ਨਾ, ਉਹ ਕਦੇ ਵੀ ਕਿਸੇ ਦੀ ਗੁਲਾਮੀ ਦੇ ਥੱਲੇ ਨਹੀਂ ਰਹਿੰਦਾ, ਕਿਉਂਕਿ ਜਦੋਂ ਆਪਾਂ ਕਿਸੇ ਦੀ ਗੁਲਾਮੀ ਦੇ ਥੱਲੇ ਰਹਾਂਗੇ ਤਾਂ ਆਪਾਂ ਉਹਦਾ ਹੁਕਮ ਮੰਨਾਂਗੇ। ਜਿਹੜਾ ਆਪਣਾ ਲੀਡਰ ਹੈ ਉਹਨੂੰ ਵੀ ਇਹ ਹੈ ਵੀ ਇਹ ਤਾਂ ਮੇਰੇ ਹੁਕਮ ਤੇ ਚੱਲਦੇ ਨੇ। ਉਹ ਭਾਈ ਗੁਰੂ ਸਾਹਿਬ ਨੇ ਆਪਾਂ ਨੂੰ ਕਿਸੇ ਥੱਲੇ ਲੱਗਣਾ ਨਹੀਂ ਸਿਖਾਇਆ। ਆਪਾਂ ਕੌਮ ਦੇ ਜੋਧਿਆਂ ਮਰਜੀ ਬਣਿਆ ਅੱਗੇ ਆਓ। ਜਿੰਨੇ ਵੀ ਨੀਲੇ ਬਾਣੇ ਵਾਲੀਆਂ ਫੌਜਾਂ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਇੱਥੇ ਘੋੜੇ ਹਾਥੀ ਤੇ ਲੱਖਾਂ ਦੇ ਵਿੱਚ ਇਕੱਠ ਦਿਖਾ ਦਿਓ, ਪਤਾ ਲੱਗ ਜਾਏ ਜ਼ਾਲਮ ਸਰਕਾਰਾਂ ਨੂੰ ਵੀ ਜਿਉਂਦੇ ਹੈਗੇ ਜੱਗ ਦੀਆਂ ਜ਼ਮੀਰਾਂ ਵਾਲੇ। ਜਿੰਨੇ ਵੀ ਸਾਡੇ ਸਿੱਖ ਪੰਥ ਦੇ ਨੌਜਵਾਨ ਮੁੰਡੇ ਨੇ, ਉਹ ਤੁਸੀਂ ਨਿਸ਼ਾਨ ਸਾਹਿਬ ਲਾ ਕੇ ਦਿੱਲੀ ਨੂੰ ਤਾਂ ਬਥੇਰੇ ਚਾਲੇ ਪਾਉਣੇ ਹੋ, ਜਿਵੇਂ ਉੱਥੇ ਤੁਹਾਡੀ ਮਾਸੀ ਵੱਢੀ ਹੁੰਦੀ ਹੈ, ਇੱਥੇ ਸਿਰਾਂ ਦੇ ਮੁੱਲ ਪਏ ਨੇ, ਇੱਥੇ ਕਿਉਂ ਨਹੀਂ ਆਉਂਦੇ? ਟਰੈਕਟਰਾਂ ਦੇ ਨਿਸ਼ਾਨ ਸਾਹਿਬ ਲਾਓ, ਜਿਹੜੀ ਵੀ ਡੇਟ ਮਿਲਦੀ ਹੈ ਉਸ ਡੇਟ ਤੇ ਇੱਥੇ ਟਰਾਲੀਆਂ ਭਰ ਭਰ ਕੇ ਲਿਆਓ, ਫਿਰ ਉਹ ਤੁਸੀਂ ਨਿਸ਼ਾਨ ਸਾਹਿਬ ਲਾਉਣ ਦੇ ਹੱਕਦਾਰ। ਨਹੀਂ ਅੱਜ ਤੋਂ ਬਾਅਦ ਜੇ ਇਸ ਇਕੱਠ ਦੇ ਵਿੱਚ ਨਾ ਆਏ ਤੁਹਾਨੂੰ ਕਿਸੇ ਨੇ ਨਿਸ਼ਾਨ ਸਾਹਿਬ ਹੀ ਨਹੀਂ ਲਾਉਣ ਦੇਣਾ। ਜਿਹੜੇ ਹਾਲਾਤ ਬਣੇ ਪਏ ਨੇ, ਹਿੰਦੂ ਰਾਸ਼ਟਰ ਕਦੇ ਕੋਈ ਬਾਹਮਣ ਭੌਂਕ ਦਿੰਦਾ ਹੈ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਕਦੇ ਕੋਈ ਬਾਹਮਣ ਭੌਂਕ ਦਿੰਦਾ ਹੈ। ਜਦੋਂ ਸਾਡਾ ਕੋਈ ਯੋਧਾ ਖਾਲਿਸਤਾਨ ਦੀ ਗੱਲ ਕਰਦਾ ਉਹਨੂੰ ਅੱਤਵਾਦੀ ਉਹਦੀ ਕਹਿ ਦਿੰਦੇ ਨੇ, ਉਹ ਵੀ ਅੱਤਵਾਦੀ ਨੇ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਉਹਨਾਂ ਦੇ ਨਸ਼ੇ ਕਿਉਂ ਨਹੀਂ ਲੱਗਦੀ? ਜੇ ਤੁਸੀਂ ਅੱਜ ਨਾ ਇਕੱਠੇ ਹੋਏ ਤਾਂ ਉਦੋਂ ਬਾਅਦ ਦੇ ਵਿੱਚ ਤੁਹਾਡੇ ਸਿਰਾਂ ਤੇ ਪੱਗਾਂ ਨਹੀਂ ਇਹਨਾਂ ਨੇ ਰਹਿਣ ਦੇਣੀਆਂ। ਜੇ ਕਿਸੇ ਨੂੰ ਸ਼ੱਕ ਹੈ ਇਤਿਹਾਸ ਬਣਾਉਣ ਦਾ ਪਿਛਲਾ, ਜਿਹੜੇ ਲੜੇ ਨੇ ਇਹ ਜ਼ਾਲਮ ਸਰਕਾਰਾਂ ਨਾਲ ਉਹੀ ਬਚੇ ਨੇ, ਔਰ ਉਹਨਾਂ ਦਾ ਹੀ ਨਾਮ ਅੱਜ ਸੰਤਾਂ ਵਾਂਗੂ ਪੂਜਦੀ ਹੈ ਸਾਰੀ ਕੌਮ। ਉਹ ਜੋਧਿਆਂ ਦੀਆਂ ਤਸਵੀਰਾਂ ਵਿਕਦੀਆਂ ਨੇ ਜਿਹੜੇ ਕੌਮ ਦੇ ਲੇਖੇ ਲੱਗੇ ਨੇ ਆਪਣਾ ਜੀਵਨ ਬਾਰੇ ਕੌਮ ਦੇ ਪਿੱਛੇ, ਉਹਨਾਂ ਨੂੰ ਕੋਈ ਨਹੀਂ ਯਾਦ ਕਰਦਾ। ਜਦੋਂ ਮਰਨ ਦੀ ਵਾਰੀ ਆਉਂਦੀ ਹੈ ਬਾਹਾਂ ਖੜੀਆਂ ਕਰਕੇ ਆ ਜਾਂਦੇ ਨੇ, ਉਹਨਾਂ ਨੂੰ ਕਰਤਾਰਾਂ ਨੂੰ ਕੌਣ ਪੁੱਛਦਾ? ਇਹ ਇਤਿਹਾਸ ਲਿਖਿਆ ਜਾਊਗਾ ਦੁਬਾਰੇ ਫੇਰ ਉਹ ਮਰਜੀ ਬੜਿਆਂ ਦਾ ਜਿਹੜੇ ਆਪਣੀਆਂ ਪੰਥ ਦੀਆਂ ਮਾਵਾਂ ਨਾਲ ਖੜੇ ਨੇ, ਆਪਣੇ ਪੰਥ ਦੇ ਯੋਧਿਆਂ ਨਾਲ ਖੜੇ ਨੇ। ਜਿਹੜਾ ਨਹੀਂ ਖੜੂਗਾ ਉਹ ਸਭ ਤਲੇ ਮਲੇ ਜਾਣਗੇ, ਕੋਈ ਨਹੀਂ ਬਚੂਗਾ ਉਹਨਾਂ ਚੋਂ। ਉਹਨਾਂ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਅਸੀਂ ਇਹ ਲੀਡਰਾਂ ਦੀਆਂ ਜੁੱਤੀਆਂ ਚੱਟ ਕੇ ਬਚ ਜਾਂਗੇ। ਉਹ ਬੈਮ ਦੇ ਵਿੱਚ ਨੇ, 84 ਦਾ ਵੇਲਾ ਦੇਖ ਲਓ, ਇਹ ਤੁਹਾਡੀਆਂ ਲਿਸਟਾਂ ਚੱਕਣਗੇ ਕਿਹੜਾ ਸਿੰਘ ਹੈ ਕਿਹੜੀ ਕੌਰ ਹੈ। ਸੋਨੂੰ ਇਹ ਨਹੀਂ ਦੇਖਣਾ
ਵੀ ਇਹ ਸਿਰ ਤੇ ਪੱਗ ਹੈ ਕਿ ਕੇਸ ਕਤਲ ਨੇ ਤੁਹਾਡੀਆਂ ਲਿਸਟਾਂ ਚੱਕਣਗੇ ਵੋਟ ਲਿਸਟ ਚੱਕਣਗੇ ਤੁਹਾਡੀ ਘਰੋਂ ਘਰ ਆ ਕੇ ਤੁਸੀਂ ਕਤਲ ਹੋਵੋਗੇ ਨਾ ਦੇਖ ਲਓ ਜੇ ਨਾ ਜਾਗੇ ਅੱਜ ਵੇਲਾ ਤੁਹਾਨੂੰ ਮੌਕੇ ਦੀਆਂ ਸਰਕਾਰਾਂ ਵੰਗਾਰ ਰਹੀਆਂ ਨੇ ਵੀ ਸਿੱਖੋ ਕਰ ਲਓ ਜੋ ਕਰਨਾ ਅਸੀਂ ਤੁਹਾਡੇ ਨੌਜਵਾਨਾਂ ਨੂੰ ਬੇਕਸੂਰਾਂ ਨੂੰ ਨਹੀਂ ਛੱਡਣਾ ਜਿੰਨੇ ਵੀ ਮਰਜ਼ੀ ਬੜੇ ਇਕੱਠੇ ਹੋਣਗੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੇ ਆਪਣੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਹ ਬਾਹਮਣਾ ਅਖੌਤੀਆਂ ਨੂੰ ਬਚਾਉਣ ਵਾਸਤੇ ਆਪਣਾ ਸੀਸ ਕਟਵਾ ਸਕਦੇ ਨੇ ਉਹ ਆਪਾਂ ਆਪਣੇ ਯੋਧੇ ਨੂੰ ਬਚਾਉਣ ਵਾਸਤੇ ਨਹੀਂ ਕਟਾ ਸਕਦੇ ਜੋ ਵੀ ਹਾਲਾਤ ਬਣਦੇ ਨੇ ਉੱਥੇ ਮਰ ਜੀਵੜੇ ਪਿੱਛੇ ਨਾ ਹਟ ਜਾਓ ਜੇ ਮਾਰਨ ਦੀ ਵਾਰੀ ਆਈ ਮਾਰਾਂਗੇ ਜੇ ਸਿਰ ਕਟਵਾਉਣ ਦੀ ਵਾਰੀ ਆਈ ਸ਼ਾਂਤੀ ਨਾਲ ਸਿਰ ਵੀ ਕਟਵਾਵਾਂਗੇ ਅਸੀਂ ਆਪਣੇ ਪੁਰਖਿਆਂ ਦੇ ਇਤਿਹਾਸ ਤੇ ਚੱਲਣਾ ਅਸੀਂ ਭਾਈ ਤਾਰੂ ਸਿੰਘ ਮੰਗੋ ਖੋਪੜ ਵੀ ਲਹਾ ਸਕਦੇ ਹਾਂ ਅਸੀਂ ਚਰਖੜੀਆਂ ਦੇ ਵੀ ਚੜ ਸਕਦੇ ਹਾਂ ਸਰਕਾਰ ਤੂੰ ਤਿਆਰ ਕਰ ਲੈ ਜਿਹੜੇ ਵੀ ਆਪਦੇ ਸੰਤ ਕਰਨੇ ਨੇ ਤਿਆਰ ਇਹ ਮਰ ਜੀਵੜੇ ਕੌਮ ਦੇ ਅੱਜ ਆਪਣੀਆਂ ਮਾਵਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਤੇ ਆਪਣੇ ਕੌਮ ਦੇ ਹੀਰਿਆਂ ਦੀ ਜ਼ਿੰਦਗੀ ਬਚਾਉਣ ਵਾਸਤੇ ਅਸੀਂ ਕਿਤੇ ਤੱਕ ਵੀ ਜਾ ਸਕਦੇ ਹਾਂ ਮਾਰ ਵੀ ਸਕਦੇ ਹਾਂ ਤੇ ਆਪਣਾ ਬੰਦ ਬੰਦ ਵੀ ਕਟਵਾ ਸਕਦੇ ਹਾਂ ਜਿਹੜਾ ਵੀ ਕੌਮ ਦਾ ਨੁਮਾਇੰਦਾ ਆਪਣੇ ਆਪ ਨੂੰ ਸਿੱਖ ਸਮਝਦਾ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਕਰ ਲਓ ਭਾਈ ਬਹੁ ਵੰਡੀਆਂ ਪਾਲੀਆਂ ਮੇਰਾ ਆਹ ਦਲ ਹੈ ਮੇਰਾ ਆਹ ਦਲ ਹੈ ਕਿੰਨਾ ਕੁ ਚਿਰ ਇਹ ਕੰਮ ਚੱਲੂਗਾ ਇੱਥੇ ਦੇਖਣਾ ਪੰਡਾਲ ਦੇ ਵਿੱਚ ਜਿਹੜਾ ਵੀ ਇਕੱਠ ਹੁੰਦਾ ਨੀਲੀਆਂ ਦੇ ਖੱਟੀਆਂ ਦਸਤਾਰਾਂ ਹੀ ਦਸਤਾਰਾਂ ਬਹੁਤ ਤੁਸੀਂ ਕੇਸ ਕਤਲ ਕਰਾ ਲਏ ਨੌਜਵਾਨੋ ਆ ਜਾਓ ਲੈਣ ਤੇ ਨਹੀਂ ਤਾਂ ਨਸ਼ਿਆਂ ਨਾਲ ਵੀ ਮਰੋਗੇ ਜਿਹੜੇ ਨਸ਼ਿਆਂ ਨਾਲ ਨਾ ਮਰੇ ਉਹਨਾਂ ਨੂੰ ਮਾਰ ਦਿੱਤਾ ਜਾਊਗਾ ਮਰਨਾ ਸੱਚ ਹੈ ਉਹ ਤਾਂ ਕੋਈ ਮੁੱਕਰ ਨਹੀਂ ਸਕਦਾ ਸ਼ਹਾਦਤ ਉਹਨਾਂ ਨੂੰ ਮਿਲਦੀਆਂ ਨੇ ਜਿਹੜੇ ਤਨੋ ਮਨੋ ਸੱਚੇ ਨੇ ਗਰਦਾਰੀਆ ਉਹਨਾਂ ਨੂੰ ਮਿਲਦੀਆਂ ਨੇ ਜਿਹੜੇ ਅੰਦਰੋਂ ਕੁਛ ਹੋਰ ਬਾਹਰੋਂ ਕੁਛ ਹੋਰ ਨੇ ਇਹ ਚੱਕਰ ਘੁੰਮੂਗਾ ਭਾਈ ਗੁਰੂ ਸਾਹਿਬ ਦਾ ਇਨਸਾਫ ਦਾ ਚੱਕਰ ਜਿਵੇਂ ਭਾਈ ਦੀਪ ਸਿੱਧੂ ਨੂੰ ਬਹੁਤ ਗਰਦਾਰ ਲੀਡਰਾਂ ਨੇ ਗਰਦਾਰੀ ਦਾ ਟੈਕ ਲਾਇਆ ਇਹ ਬੀਜੇਪੀ ਦਾ ਏਜੰਟ ਹੈ ਜੀ ਇਹ ਫਲਾਣ ਹੈ ਠੀਕ ਹੈ ਪਰ ਉਹ ਮਸੰਤਾਂ ਨੂੰ ਐ ਨਹੀਂ ਪਤਾ ਸੀ ਵੀ ਇਨਸਾਫ ਕਰਨ ਵਾਲਾ ਤਾਂ ਉੱਪਰ ਬੈਠੇ ਇਹ ਦੁਨਿਆਵੀ ਲੋਕ ਕਿਸੇ ਨੂੰ ਕੋਈ ਇਨਸਾਫ ਨਹੀਂ ਦੇ ਸਕਦੇ ਉਸ ਗੁਰੂ ਮਹਾਰਾਜ ਨੇ ਇਨਸਾਫ ਕੀਤਾ ਦੁਬਾਰੇ ਫਿਰ ਕਿਸਾਨੀ ਮੋਰਚਾ ਲੱਗਿਆ ਉਹ ਬੈਠੇ ਨੇ ਬਾਰਡਰਾਂ ਤੇ ਜੇ ਉਹ ਯੋਧਾ ਹੁੰਦਾ ਹੁਣ ਨੂੰ ਦਿੱਲੀ ਹੋਣਾ ਸੀ ਸਾਰਿਆਂ ਨੇ ਏਕਤਾ ਦੇ ਨਾਲ ਤੇ ਦੋਵੇਂ ਬਾਰਡਰਾਂ ਤੇ ਇੱਕੇ ਨਾਰਾ ਚੱਲ ਰਿਹਾ ਬਾਈ ਦੀਪ ਸਿੱਧੂ ਤੇਰੀ ਸੋਚ ਤੇ ਪੈਰਾਂ ਲਿਆਵਾਂਗੇ ਠੋਕ ਕੇ ਗੁਰੂ ਨੇ ਗਰਦਾਰ ਨੂੰ ਗਰਦਾਰ ਵਾਲੀ ਜਗ੍ਹਾ ਪਹੁੰਚਾਤਾ ਜਿਹੜੇ ਜੋਧੇ ਸੀ ਉਹ ਜਿਉਂਦੇ ਵੀ ਜੋਧੇ ਨੇ ਤੇ ਮਰ ਕੇ ਵੀ ਮਰ ਜੀਵੜੇ ਹੀ ਰਹਿਣਗੇ ਨੌਜਵਾਨਾਂ ਦੇ ਦਿਲ ਵਿੱਚ ਵੱਸਦਾ ਜਗਦੀਪ ਸਿੱਧੂ ਨੌਜਵਾਨੋ ਕਿਸਾਨੀ ਤਾਂ ਆਪਾਂ ਫਿਰ ਵੀ ਬਚਾ ਲਾਂਗੇ ਅੱਜ ਜਿਹੜੀਆਂ ਆਪਣੀਆਂ ਜ਼ਿੰਦਗੀਆਂ ਦਾ ਤੇ ਲੱਗੀਆਂ ਹੋਈਆਂ ਨੇ ਅੱਜ ਪਹਿਲਾਂ ਆਪਾਂ ਉਹਨਾਂ ਨੂੰ ਬਚਾ ਲਈਏ ਆਪਾਂ ਆਪਣੀ ਵੱਟ ਤਾਂ ਕਿਸੇ ਨੂੰ ਵੱਢਣ ਨਹੀਂ ਦਿੰਦੇ ਉਹ ਜ਼ਮੀਨਾਂ ਕੌਣ ਖੋਲੂ ਆਪਣੀਆਂ ਜਿਹੜੇ ਆਪਾਂ ਐਡੇ ਐਡੇ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਹਾਂ ਨਾ ਉਹਨਾਂ ਦਾ ਮੁੱਲ ਫੇਰ ਪਊਗਾ
जे आपां कोई पंथ दा कम करांगे तां गुरु साहब ने आपां नूं इन्नी शक्ति दे देनी है वी इह जालम सरकारां नूं नक्क भार सिट सकदे आ आपां हर पासे। पर जे तुसीं अज वी नामोशी वल चले गए तां दले मले जाऊंगे। ये अज दा बोलिया याद रख लियो, अज मौका है एकजुटता दा, नहीं काला इतिहास लिखिया जाऊगा। जेड़े इस मोर्चे दे वास्ते अपनियां जानां कुर्बान करनगे उन्हां दीआं तस्वीरां बिकिया करनगियां, जेड़े गिरदार होणगे उन्हां नूं आउण वालीआं पीढ़ियां गिरदार दा खिताब देणगियां भी आ चूड़ियां पा लो चूड़ियां। ऐ कहा करनगे हर इक, ओए मसंदो चूड़ियां पा लो जां घग्गरियां पा लो, होर तां तुसीं कुछ कर नहीं सकते, कौम दे वारस तां बन नहीं सकते। भाई साहब इक गल कहने हुंदे सी भाई अमृतपाल सिंह जी भी भाई तुसीं नशे कर कर ही मरना है तां कौम दे लेखे लग जाओ, कोई मुल तां भेजू, नालियां च गिर गिर के तां बथेरे मर रहे हो ओ तुसीं कौम दे लेखे लग जाओ। ਤਾਂ ਕਿੰਨੇ ਨੌਜਵਾਨਾਂ ਨੇ ਸੈਂਕੜਾ ਨੌਜਵਾਨਾਂ ਨੇ ਨਸ਼ਾ ਤਿਆਗ ਕੇ ਅੰਮ੍ਰਿਤ ਛਕਿਆ। ਭਾਈ ਸਾਹਿਬ ਦੇ ਬੋਲ ਹਰ ਇੱਕ ਦੇ ਤੀਰ ਵਾਂਗ ਵੱਜਦੇ ਨੇ, ਹਰ ਇੱਕ ਦੇ ਤੀਰ ਵਾਂਗ। ਨੌਜਵਾਨੀ ਨੂੰ ਇਹੋ ਜਿਹੇ ਯੋਧੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇ ਆਪਣੇ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ ਆਪਾਂ ਸਾਰੇ ਪੰਥਕ ਲੀਡਰਾਂ ਨੂੰ ਹੱਥ ਜੋੜ ਕੇ ਦੁਬਾਰੇ ਫੇਰ ਬੇਨਤੀ ਕਰਦੇ ਹਾਂ, ਇੱਕ ਜੁੱਟਤਾ ਦਾ ਸੰਦੇਸ਼ ਦਿਓ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ ਸਾਰੇ ਦੇ ਸਾਰੇ, ਅੱਜ ਤੁਹਾਡੀ ਲੋੜ ਹੈ। ਤੁਹਾਨੂੰ ਵੋਟਾਂ ਵੀ ਜਿਉਂਦੇ ਹੀ ਪਾ ਸਕਦੇ ਨੇ, ਤੁਹਾਨੂੰ ਮਰੇ ਮੁਰਦੇ ਨਹੀਂ ਵੋਟਾਂ ਪਾ ਸਕਦੇ। ਭਾਈ ਸਾਹਿਬ ਨੇ ਪੰਜਾਬ ਦੇ ਨੌਜਵਾਨਾਂ ਨੂੰ ਸਿੱਧਾ ਰਸਤਾ ਦਿਖਾ ਕੇ ਇੱਕ ਪਲੇਟਫਾਰਮ ਤਿਆਰ ਕਰਨਾ, ਫਿਰ ਬਣਾਵਾਂਗੇ ਅਸੀਂ ਤੁਹਾਨੂੰ ਮੁੱਖ ਮੰਤਰੀ MLA ਮੰਤਰੀ, ਫਿਰ ਬਣਾਵਾਂਗੇ ਅਸੀਂ ਤੁਹਾਨੂੰ ਸੈਂਟਰ ਚ ਭੇਜਣ ਵਾਲੇ। ਅੱਜ ਜਿਹੜਾ ਮੌਕਾ ਪਹਿਲਾਂ ਉਹ ਸਾਹਮੋ, ਇੱਥੇ ਆ ਕੇ ਲੀਡਰੀ ਨਾ ਘੋਟਿਆ ਕਰੋ। ਇਹ ਮੌਕਾ ਲੀਡਰੀ ਘੋਟਣ ਦਾ ਨਹੀਂ ਹੈਗਾ, ਇਹ ਮੌਕਾ ਵੋਟਾਂ ਮੰਗਣ ਦਾ ਨਹੀਂ ਹੈਗਾ। ਅਸੀਂ ਬਹੁਤ ਅੰਦਰੋਂ ਭਰੇ ਪਏ ਹਾਂ ਗੁੱਸੇ ਦੇ, ਅੱਜ ਤੱਕ ਸੰਗਤ ਦੇ ਵਿੱਚ ਬੈਠ ਕੇ ਹਰ ਇੱਕ ਦੀਆਂ ਗਰਦਾਰੀਆਂ ਦੇਖੀਆਂ ਨੇ, ਹੁਣ ਨਹੀਂ ਬਰਦਾਸ਼ਤ ਕਰਦੇ। ਇਹ ਨਾ ਸੋਚੋ ਵੀ ਕੋਈ ਡਰਜੂਗਾ, ਪਾੜ ਕੇ ਰੱਖ ਦਾਂਗੇ ਗਰਦਾਰਾਂ ਨੂੰ। ਨੌਜਵਾਨੋ ਜਾਗ ਜੋ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਭ ਨੂੰ ਡਰ ਤੋਂ ਭੈ ਤੋਂ ਮੁਕਤ ਹੋਣਾ ਪੈਣਾ, ਜੋ ਗੁਰੂ ਦਾ ਹੁਕਮ ਹੈ ਆਪਾਂ ਨੂੰ। ਹੁਣ ਪੰਜ ਜਗਾਰੇ ਲਾਓ ਚੜ੍ਹਦੀ ਕਲਾ ਦੇ, ਜੇ ਕੋਈ ਗਲਤੀ ਭੁੱਲ ਚੁੱਕ ਨਾਲ ਇਹ ਗੁਰੂ ਦਾ ਕੁੱਕਰ ਬੋਲ ਗਿਆ ਤਾਂ ਮਾਫ ਕਰ ਦਿਓ ਭਾਈ। ਸਤਿ ਸ੍ਰੀ ਅਕਾਲ। ਚਗਾਰੇ ਦਾ ਜਵਾਬ ਚੜ੍ਹਦੀ ਕਲਾ ਚ ਦੇਣਾ, ਜਿਹੜੇ ਸੁੱਤੇ ਪਏ ਨੇ ਜਾਗ ਜੋ, ਨਹੀਂ ਗੁਰੂ ਸਾਹਿਬ ਨੇ ਤੁਹਾਨੂੰ ਮਾਫ ਨਹੀਂ ਕਰਨਾ। ਬੋਲੋ ਆਪਣੇ ਪੁਰਖਿਆਂ ਵਰਗੇ ਬਣੋ। ਇਹ ਸੋਚੋ ਵੀ ਅਸੀਂ ਹਰੀ ਸਿੰਘ ਨਲੂਏ ਵਰਗਾ ਬਣਨਾ, ਤੁਸੀਂ ਵੀ ਉਸੇ ਕੌਮ ਦੇ ਯੋਧੇ ਹੋ। ਬਾਕੀ ਫੇਰ ਬੋਲਾਂਗੇ, ਹੁਣ ਜ਼ੋਰ ਬਹੁਤ ਲੱਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਬਾਬਾ ਬਖਸ਼ੀਸ਼ ਸਿੰਘ ਜੀ ਨੂੰ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਕਿਉਂਕਿ ਬੜੇ ਵੱਡੇ ਯੋਧੇ ਸੂਰਮੇ ਹਨ ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਸਫ਼ਰ ਦਾ ਜਿਹੜਾ ਵੱਡਾ ਹਿੱਸਾ ਹੈ ਉਹ ਸਿੱਖ ਪੰਥ ਲਈ, ਸਿੱਖ ਕੌਮ ਲਈ ਜਿਹੜਾ ਆਪਣਾ ਦਾਅ ਤੇ ਲਾਇਆ ਹੈ। ਬੜੇ ਲੰਮੇ ਸਮੇਂ ਦਾ ਇਹਨਾਂ ਨੂੰ ਜ਼ਿੰਦਗੀ ਦਾ ਤਜਰਬਾ ਹੈ ਸੰਘਰਸ਼ ਕਰਨ ਦਾ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ, ਖੁੱਲ੍ਹਾ ਹੀ ਟਾਈਮ ਹੈ ਇਹਨਾਂ ਵਾਸਤੇ, ਜਿੰਨਾ ਚਿਰ ਮਰਜ਼ੀ ਬੋਲ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੋਰਚੇ ਦੇ ਵਿੱਚ ਪਹਿਲੇ ਦਿਨ ਜਿੱਦਣ ਆਪਾਂ ਇਸ ਸਟੇਜ ਤੋਂ ਬੋਲਿਆ, ਉਦਣ ਵੀ ਮੈਂ ਬੇਨਤੀ ਕੀਤੀ ਸੀ ਪ੍ਰਬੰਧਕਾਂ ਨੂੰ ਵੀ, ਸਟੇਜ ਸੈਕਟਰੀ ਨੂੰ ਵੀ, ਤੇ ਆਉਣ ਵਾਲੇ ਬੁਲਾਰਿਆਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਜਿੱਥੇ ਵੀ ਤੁਸੀਂ ਜਾਣਾ ਆ, ਜਦੋਂ ਤੁਹਾਨੂੰ ਟਾਈਮ ਮਿਲਦਾ ਆ ਸਟੇਜ ਤੇ ਬੋਲਣ ਦਾ, ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਸ ਅਸੀਂ ਮੋਰਚੇ 'ਚ ਆਏ ਹਾਂ, ਇਸ ਮੋਰਚੇ ਦਾ ਮਕਸਦ ਕੀ ਆ, ਵੀ ਕੀ ਇਸ ਮੋਰਚੇ ਦੇ ਵਿੱਚ ਕੌਲ ਕੀ ਦਿੱਤੀ ਗਈ ਆ। ਸਾਨੂੰ ਜਿਹੜੀ ਕੌਲ ਦਿੱਤੀ ਗਈ ਆ ਉਹਦੇ ਅਕੋਰਡਿੰਗ ਹੀ ਇੱਥੇ ਗੱਲ ਕਰਨੀ ਚਾਹੀਦੀ ਆ। ਕੋਈ ਵੀ ਮੇਰਾ ਭਰਾ ਇਸ ਗੱਲ ਦਾ ਗੁੱਸਾ ਨਾ ਕਰੇ, ਕਿਉਂਕਿ ਜਦੋਂ ਸਾਨੂੰ ਇਹ ਕੌਲ ਦਿੱਤੀ ਜਾਊਗੀ ਕਿ ਆਪਾਂ ਯੋਧਿਆਂ ਲਈ ਮਰਨ ਜਾਣਾ ਆ, ਤਾਂ ਉਦੋਂ ਉਸ ਗੱਲ ਵੱਲ ਵੀ ਧਿਆਨ ਜ਼ਰੂਰ ਦਿੱਤਾ ਜਾਊਗਾ। ਅੱਜ ਪਰਿਵਾਰ ਵੱਲੋਂ, ਸਿੱਖਾਂ ਵੱਲੋਂ ਇਹ ਕੌਲ ਦਿੱਤੀ ਗਈ ਆ ਕਿ ਅਸੀਂ ਆਪਣੇ ਯੋਧਿਆਂ ਨੂੰ ਜਿਹੜਾ ਆ ਉਹ ਪੰਜਾਬ ਦੀ ਧਰਤੀ ਤੇ ਸ਼ਿਫਟ ਕਰਨਾ ਆ, ਕਿਉਂਕਿ ਕੱਲ ਨੂੰ ਇਤਿਹਾਸ ਦੇ ਵਿੱਚ ਪਰਿਵਾਰ ਨੂੰ ਕੋਈ ਇਸ ਗੱਲ ਦਾ ਮਿਹਣਾ ਨਾ ਮਾਰੇ ਵੀ ਅਸੀਂ ਇੱਥੇ ਤਰਲੇ ਕਰ ਰਹੇ ਹਾਂ ਜਾਂ ਕੁਛ ਏਦਾਂ ਦੀ ਗੱਲਬਾਤ ਹਿਸਟਰੀ 'ਚ ਉੱਕਰੀ ਜਾਏ। ਸੋ ਆਪਾਂ ਪਰਿਵਾਰ ਦੀ ਇਹ ਮੰਗ, ਜਦੋਂ ਸਾਡੀ ਮੀਟਿੰਗ ਪਰਿਵਾਰ ਨਾਲ ਹੋਈ, ਮੈਂ ਇੱਥੇ ਫਿਰ ਦੁਹਰਾ ਦਿਆਂ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜਾ ਇਹ ਮੋਰਚਾ ਇਸ ਗੱਲ ਕਰਕੇ ਆਪਾਂ ਲਾਇਆ ਆ ਕਿ ਸਾਡੇ ਸਿੰਘਾਂ ਦੀ ਜਿਹੜੀ ਉੱਥੇ ਪਲ ਪਲ ਦੀ ਜਿਹੜੀ ਪ੍ਰਾਈਵੇਸੀ ਹੈ, ਜਿਹੜੀ ਜ਼ਿੰਦਗੀ ਹੈ, ਜੇਲ੍ਹ ਦੇ ਵਿੱਚ ਜਿਹੜੀ ਜੇਲ੍ਹ ਉਹਨਾਂ ਨੂੰ ਕਟਾਈ ਜਾ ਰਹੀ ਆ, ਉਸ ਗੱਲ ਦੇ ਖਦਸ਼ੇ ਨੂੰ ਮੁੱਖ ਰੱਖਦਿਆਂ, ਕਿਉਂਕਿ ਉੱਥੋਂ ਤੁਸੀਂ ਤੁਹਾਨੂੰ ਪਤਾ ਹੋਊਗਾ ਕਿ ਜੇਲ੍ਹ ਸੁਪਰਡੈਂਟ ਨੂੰ ਵੀ ਅਰੈਸਟ ਕਰ ਲਿਆ ਆ। ਸੋ ਵੱਡੇ ਕਾਰਨ ਦਾ ਜਦੋਂ ਆਪਾਂ ਨੂੰ ਪਤਾ ਲੱਗਾ ਤੇ ਸਿੱਖ ਸੰਗਤਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਸਾਡੇ ਸਿੰਘਾਂ ਨੂੰ ਉਹ ਨੁਕਸਾਨ ਪਹੁੰਚਾ ਸਕਦੇ ਨੇ, ਤੇ ਇਸ ਕਰਕੇ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏ। ਜਦੋਂ ਇਦਾਂ ਦਾ ਤਸ਼ੱਦਦ ਜੇਲ੍ਹ ਦੇ ਵਿੱਚ ਹੋਇਆ ਤੇ ਜਿਹੜੇ ਜੇਲ੍ਹ 'ਚ ਬੰਦੇ ਹੁੰਦੇ ਨੇ, ਜੇਲ੍ਹ ਕੱਟਣ ਵਾਲੇ ਜਿਹੜੇ ਯੋਧੇ ਨੇ, ਉਹਨਾਂ ਕੋਲ ਇਹ ਹਥਿਆਰ ਆ, ਕਿਉਂਕਿ ਜਿੱਥੇ ਵੀ ਜੰਗ ਲੜੀ ਜਾਂਦੀ ਆ ਉਹ ਮੌਕੇ ਦੇ ਹਿਸਾਬ ਨਾਲ, ਮੌਕੇ ਦੇ ਸਮੀਕਰਨ ਤੇ ਉੱਥੋਂ ਦਾ ਜਿਹੜਾ ਜੋ ਵੀ ਤੁਹਾਡੇ ਕੋਲ ਮੌਕੇ ਤੇ ਸ਼ਸਤਰ ਹੁੰਦਾ, ਜਿਹੜੀ ਵੀ ਉਪਲਬਧ ਚੀਜ਼ਾਂ ਹੁੰਦੀਆਂ ਨੇ, ਉਹਦੇ ਹਿਸਾਬ ਦੇ ਨਾਲ ਆਪਾਂ ਜੰਗ ਲੜਦੇ ਹਾਂ। ਸੋ ਜੇਲ੍ਹ ਦੇ ਵਿੱਚ ਸਭ ਤੋਂ ਵੱਡਾ ਹਥਿਆਰ ਜਿਹੜਾ ਖਾੜਕੂ ਯੋਧਿਆਂ ਦਾ ਉਹ ਇਹੀ ਹੁੰਦਾ ਆ ਕਿ ਅਸੀਂ ਭੁੱਖ ਹੜਤਾਲ ਤੇ ਪੈਣਾ ਹੁੰਦਾ ਆ। ਇਹ ਜੇਲ੍ਹ ਦੇ ਵਿੱਚ ਭੁੱਖ ਹੜਤਾਲਾਂ ਜਿਹੜਾ ਅੰਡੇਮਾਨ ਨਿਕੋਬਾਰ ਤੋਂ ਲੈ ਕੇ ਸਾਰੀਆਂ ਜੇਲ੍ਹਾਂ ਦੇ ਵਿੱਚ ਐਂ ਭੁੱਖ ਹੜਤਾਲ ਰੱਖੀ ਜਾਂਦੀ। ਭਾਈ ਲਾਲ ਸਿੰਘ ਹੋਣਾ ਨੇ ਅਹਿਮਦਾਬਾਦ ਭੁੱਖ ਹੜਤਾਲ ਰੱਖੀ, ਭਾਈ ਹਵਾਰੇ ਹੋਣਾ ਨੇ ਤਿਹਾੜ ਜੇਲ੍ਹ 'ਚ ਰੱਖੀ। ਸੋ ਇਹ ਭੁੱਖ ਹੜਤਾਲਾਂ ਜੇਲ੍ਹਾਂ ਦਾ ਤੇ ਸਿੰਘਾਂ ਦਾ ਨਾਤਾ ਰਿਹਾ ਇਸ ਗੱਲ ਲਈ ਕਿ ਜਦੋਂ ਵੀ ਉਹਨਾਂ ਨੇ ਕੋਈ ਅਜਿਹੀ ਆਪਦਾ ਆਉਂਦੀ ਤਾਂ ਉਹ ਭੁੱਖ ਹੜਤਾਲ ਰੱਖਦੇ। ਪਰਿਵਾਰ ਨੂੰ ਜਦੋਂ ਪਤਾ ਲੱਗਾ ਵੀ 4000 ਕਿਲੋਮੀਟਰ ਦੂਰ ਸਾਡੇ ਇਹਨਾਂ ਯੋਧਿਆਂ ਨੂੰ ਇਦਾਂ ਦੇ ਹਾਲਾਤ ਪੇਸ਼ ਆਏ ਨੇ, ਤਾਂ ਇੱਕ ਮੋਰਚਾ ਉਹਨਾਂ ਦੀ ਸਪੋਰਟ ਦੇ ਵਿੱਚ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਲਾਇਆ ਗਿਆ। ਸੋ ਮੈਂ ਸਮਝਦਾ ਕਿ ਤੁਹਾਨੂੰ ਮੈਂ ਇੱਕ ਗੱਲ ਸਮਝਾ ਦਿਆਂ ਸਾਰਿਆਂ ਨੂੰ, ਮੈਂ ਪਰਿਵਾਰ ਨੂੰ ਵੀ ਕਹਿੰਦਾ ਕਿ ਮੇਰੀ ਗੱਲ ਧਿਆਨ ਨਾਲ ਸੁਣਿਓ ਕਿ ਇੱਕ ਅੱਧੇ ਦਿਨ 'ਚ ਤੁਹਾਨੂੰ ਅਸੀਂ ਉਹ ਪੇਪਰ, ਮੇਰੀ ਕਮੇਟੀ 'ਚੋਂ ਕਿਸੇ ਸਿੰਘ ਨਾਲ ਗੱਲ ਹੋਈ ਆ ਕਿ ਜਿਹੜੀ NSA ਵਧਾਈ ਜਾਂਦੀ ਹਰ 3 ਮਹੀਨਿਆਂ ਬਾਅਦ, ਉਹ ਇੱਥੇ ਇੱਕ ਰਿਪੋਰਟ ਜਾਂਦੀ ਆ ਪੰਜਾਬ ਦੇ ਵਿੱਚੋਂ DC ਵੱਲੋਂ, ਪੰਜਾਬ ਪੁਲਿਸ ਵੱਲੋਂ ਜਾਂ ਹੋਰ ਇਹਨਾਂ ਦੇ ਜਿਹੜੇ ਤੰਤਰ ਨੇ, ਰਿਪੋਰਟ ਕੀ ਜਾਂਦੀ ਆ, ਤੁਸੀਂ ਹੈਰਾਨ ਰਹਿ ਜਾਓਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਜਥੇਬੰਦੀ ਦੇ ਪੇਜ ਤੋਂ ਆਹ ਗੱਲ ਲਿਖੀ ਗਈ। ਲੋਕ ਕਹਿ ਰਹੇ ਨੇ ਉਹ ਆ ਕੇ ਦੁਬਾਰੇ ਵੀ ਹੀਰ ਕੱਢਣਗੇ, ਆਹ ਗੱਲ ਲਿਖੀ ਗਈ। ਇਹਨਾਂ ਗੱਲਾਂ ਕਰਕੇ NSA ਵਧੀ ਆ, ਜੇ ਤੁਹਾਨੂੰ
नहीं पता तो कल सारे पेपर दे देवे। सो जो भी असी उन्होंने हक के अपने वालों तो असं अपने जज्बातों का प्रगटावा कर रहे हैं, पर तुहानू नहीं पता मैं पहले दिन तो कह रहा स्टेज तो बोलिया हुई गल्लां ही अगली वध बंदी का कारण बनगियां। और तुसी अपने आप नू कदी भी फिर माफ नहीं कर पाओगे, क्योंकि जिहड़ी गल साडे वस आ सी ओह तां कर ही सकदे आ। जदों जिथे जिहड़ी लोड़ आ, जिथे जिहड़ी चीज की लोड़ आ, उत्थे ओही गल करनी चाहीदी आ। अज साडी लोड़ इह आ कि इत्थे संगत वध तों वध आवे। लोग कहिंदे आ कोई वड्डा प्रोग्राम दिओ, इह तों वड्डा प्रोग्राम होर की हो सकदा आ। इह बहुत वड्डा प्रोग्राम आ अपने आप दे विच कि इत्थे मातावां भैणां बजुर्ग जिहड़े ने ओह भुख हड़ताल से बैठे ने, तो संगत की हाजरी ही तुहाडा वड्डा सहयोग होगी। तुहानू अजे इदां दी वंगार नहीं दित्ती गई भी आपां जंग नू चढ़ना आ। सो ये जदों आपां गल स्टेज तो करदे आ तां इह साडे जोधियां दी अगली बंदी का राह पद्धरा करदी आ। इह गल नू समझ लैणा, मैं इह किसी भी बुलारे की काट नहीं करदा, पर मैं पहले दिन तो तुहानू सारयां नू इह कह रहा भी इस स्टेज के उत्तों संकोच के बोलो। यही तो कह रहे हैं कि जे असी इहनूं पंजाब लिआंदा तो इंज करनगे, वह असी कह रहे हैं भी जे भाई अमृतपाल सिंह आ रहा तो फिर ऐं करांगे। ये तुहाडी स्पीच दीआं कटिंगां करके उन्होंने जिहड़ा आ उत्थे भेज के ते स्टेट तो मंग करनी आ, वेखो जी इदां हो रहा आ। सो कुछ गल्लां तो सानूं ग्रेज करना पऊगा। मैं तुहाडे जज्बातां दी, तुहाडी अणख दी बहुत कदर करदा कि तुसी उस पंथ लई तुहाडे मन च दर्द है, उन्हां जोधियां लई दर्द है। दूजी गल एक वड्डी उठ रही है कि जिहड़े बंदे लंबे समय तो जेलां च बंद ने वह भी तो बैठे ने। मैं तुहानूं इह गल दसदा कि जदों वह बंदे जां असी सारे जेल से उदों एक संघर्ष हथियारबंद चल रहा सी, उदों ऐं तुसी धरने नहीं सी ला सकते। पर अज जे आपां आवाज चुक रहे हां, अज असी चुक सकदे हां, अज साडे कोल इदां दे साधन ने, तां फिर क्यों ना आवाज चुकी जाए। मैं उन्हां सारिआं दे चरणां च बेनती करदा कि इदां दे ताने मेणे ना मारे जाण। कुछ साडे बाहर सज्जण ने, मैं उन्हां नूं भी कहांगा कि तुसीं ग्रेज करो, समां इकट्ठे हो के लड़ाई लड़न दा आ। साडी आपे च विचारक मत भेद है, दुश्मनी है नहीं। सो आपां इदां दीआं गल्लां बातां ना करिए कि असीं इक दूजे नूं दुश्मन बना लईए। साडा किसे नाल आपस च कोई वैर है ही नहीं। कुछ इत्थे जवाकां दा, कुछ नौजवानां दा एक कम है पंजाब दे विच कि उह छोटियां छोटियां गल्लां नूं वधा के इधर दी इधर, उधर दी उधर, एक करके पंथ दे विच पाड़ा पा रहे ने। सो मैं ये कहना कि जे तुसी छोटी मोटी गल इधरों उधरों सुनते भी हो तो इन्नी तो पाचन शक्ति रख्या करो, चार पांच किलो अन्न खा जाते वह भी पचाने हो, एक इन्नी को गल नहीं पचा सकते एक दूजे की। ये तुहानू अपने आप च अपने अंदर झाती मारनी पवेगी। महाराज सच्चे पातशाह ने गुरबाणी दे विच यह अंकित किया है, निंदा भली किसे की नहीं, मानमुख मुग्ध करन मूह काले तिना निंदका नरके कोर पचन। सो महाराज सच्चे पातशाह ने बहुत ही करड़े शब्दों के विच, तिखे शब्दों के विच सानू एक है। महाराज सच्चे पातशाह ये कहिंदे आ करण ना सुने काओ की निंदा। महाराज कहिंदे तू करनी ते की आ, तेनू निंदा सुननी भी नहीं चाहीदी। पर असी सारा दिन साडा लाकी इस गल ते बज्जा आ। कुछ लोग इतराज कर रहे ने कि मोर्चे दे विच लोग हसदे फिरदे ने, लोग ऐं करदे फिरदे ने। भरावो इदां दी कोई गल नहीं, जिथे मोर्चे लगदे ने, जिथे 24 घंटे संगत ने रहना आ, उत्थे इदां दीआं गल्लां होणियां आ। ਇਹ ਨਹੀਂ ਹੈ ਇਹ ਕੋਈ ਸੋਗਮਈ ਮੋਰਚਾ ਨਹੀਂ, ਇਹ ਚੜ੍ਹਦੀ ਕਲਾ ਵਾਲੇ ਪਰਿਵਾਰਾਂ ਨੇ ਮੋਰਚਾ ਲਾਇਆ। ਇੱਥੇ ਸਾਰੀਆਂ ਗੱਲਾਂ ਸੁਭਾਵਿਕ ਨੇ। ਸੋ ਆਪੇ 'ਚ ਅਸੀਂ ਪੰਥ ਦੀ ਗੱਲ ਵੀ ਕਰਨੀ ਆ, ਅਸੀਂ ਵਿਖੜੇ ਪੈਂਡੇ ਦੀ ਗੱਲ ਵੀ ਕਰਨੀ ਆ, ਅਸੀਂ ਅਗਲੀ ਰਣਨੀਤੀ ਦੀ ਵੀ ਗੱਲ ਕਰਨੀ ਆ। ਸੋ ਇੱਥੇ ਇਦਾਂ ਦੀਆਂ ਗੱਲਾਂ ਬਾਤਾਂ ਇਹ ਨਾ ਸੋਚਿਆ ਜਾਏ ਵੀ ਜਿਹੜਾ ਬੰਦਾ ਇੱਥੇ ਹੱਸਦਾ ਉਹ ਵਿਰੋਧੀ ਆ, ਐ ਨਹੀਂ ਹੈ। ਹੱਸਣਾ ਜਿਹੜਾ ਆ ਅਸੀਂ ਸਾਡਾ ਸੁਭਾਅ, मेरा कह रहा कि सुभाया आपां जालम की कैद दे विच भी एवें रहे हां, हवाला च भी इदां ही रहे हां, थाने च भी इदां ही रहे हां, ते जेल च भी इदां ही रहे हां, ते इत्थे भी एवें ही हां। सो परमात्मा ने
ਜਿਹੜੀ ਘੜੀ ਤੁਹਾਡੇ ਤੇ ਲੈ ਕੇ ਆਉਣੀ ਆ ਉਹਨੂੰ ਕੋਈ ਰੋਕ ਨਹੀਂ ਸਕਦਾ, ਪਰ ਅਸੀਂ ਹੀਲੇ ਵਸੀਲੇ ਕਰਨੇ ਸਾਡਾ ਫਰਜ਼ ਹੈ, ਸਾਡਾ ਧਰਮ ਹੈ ਕਿ ਸਾਡੇ ਲਈ, ਸਾਡੀ ਪੱਗ ਲਈ, ਸਾਡੀਆਂ ਚੁੰਨੀਆਂ ਲਈ, ਸਾਡੀ ਬੋਲੀ ਲਈ, ਸਾਡੇ ਪਹਿਰਾਵੇ ਲਈ, ਸਾਡੇ ਇਸ ਮਾਨਾ ਮੱਤੇ ਖਿੱਤੇ ਲਈ, ਸਾਡੇ ਇਸ ਕੱਲੇ ਕੱਲੇ ਯੋਧੇ ਲਈ, ਉਹਨਾਂ ਦੀ ਪੱਤ ਲਈ ਜੇ ਕੋਈ ਇੱਕ ਵੀ ਕਦਮ ਪੁੱਟਦਾ ਆ ਤੇ ਸਾਨੂੰ ਅਸੀਂ ਕੀ ਕਰਨਾ ਆ? ਕੁਝ ਵੀ ਨਹੀਂ। ਨਾ ਤੁਸੀਂ ਜੇਲ੍ਹ ਜਾਣਾ, ਨਾ ਤੁਸੀਂ ਤਸ਼ੱਦਦ ਝੱਲਣੀ ਆ, ਨਾ ਤੁਸੀਂ ਰੋਟੀ ਛੱਡਣੀ ਆ, ਇੱਥੇ ਬਹਿਣਾ ਹੀ ਆ, ਹੋਰ ਕੋਈ ਕੰਮ ਨਹੀਂ ਹੈ ਤੁਹਾਡਾ। ਪਰ ਜੇ ਤੁਸੀਂ ਬਹਿ ਵੀ ਨਹੀਂ ਸਕਦੇ ਤਾਂ ਫਿਰ ਹੁਣ ਅੱਗੇ ਤਾਂ ਰੱਬ ਹੀ ਰੱਖਿਆ ਤੁਹਾਡਾ। ਇਦੂ ਬਾਅਦ ਅਸੀਂ ਤੁਹਾਨੂੰ ਕੀ ਕਹਿ ਸਕਦੇ ਹਾਂ ਕਿ ਘਰ ਬੈਠੇ ਹੋ, ਵਾਜਾਂ ਮਾਰਦੇ ਹੋ ਘਰ ਵਾਲੀਆਂ ਨੂੰ, ਚਾਹ ਬਣਾ ਕੇ ਲਿਆ, ਰੋਟੀ ਬਣਾ ਕੇ ਲਿਆ, ਇੱਥੇ ਸਭ ਕੁਛ ਤੁਹਾਨੂੰ ਵਾਧੂ ਮਿਲਣਾ ਆ, ਤੁਹਾਨੂੰ ਕੁਛ ਮਾੜਾ ਮੋਟਾ ਘਰ ਵਾਲੀਆਂ ਨੂੰ ਨਿਜਾਤ ਦੇ ਦਿਓ। ਸਾਰਾ ਦਿਨ ਵਾਜਾਂ ਮਾਰਦੇ ਰਹਿੰਦੇ ਹੋ, 10 ਦਿਨ ਇੱਥੇ ਆ ਕੇ ਪੰਥ ਦੀ ਜਿਹੜੀ ਲਹਿਰ ਹੈ, ਪੰਥ ਦਾ ਜਿਹੜਾ ਮੋਰਚਾ ਹੈ, ਉਹਦੇ ਵਿੱਚ ਹਿੱਸਾ ਪਾ ਕੇ ਆਪਣਾ ਜਨਮ ਤੁਸੀਂ ਸਫਲ ਕਰੋ। ਜਦੋਂ ਵੀ ਪੰਥ ਲਈ ਮੋਰਚੇ ਲੱਗਦੇ ਨੇ, ਇਹ ਮੋਰਚੇ ਆਪਾਂ ਕਹਿੰਦੇ ਹਾਂ ਕਿ ਮੋਰਚਾ ਕੁਛ ਦਿੰਦਾ ਨਹੀਂ ਹੈ, ਮੋਰਚਾ ਆਪਣੀ ਲੜਾਈ ਜਿੱਤ ਜੇ ਜਾਂ ਹਾਰ ਜੇ, ਮੋਰਚਿਆਂ ਦੇ ਵਿੱਚੋਂ ਇੰਨਾ ਕੁਝ ਕੌਮ ਖੱਟ ਕੇ ਨਿਕਲਦੀ ਆ ਤੁਸੀਂ ਸੋਚ ਵੀ ਨਹੀਂ ਸਕਦੇ। ਇੱਥੇ ਵਿਚਾਰਾਂ ਹੁੰਦੀਆਂ, ਇੱਥੇ ਲੋਕਾਂ ਦੇ ਮਨ ਬਦਲਦੇ ਆ, ਇੱਥੇ ਲੋਕ ਅੰਮ੍ਰਿਤਧਾਰੀ ਹੁੰਦੇ ਆ, ਇੱਥੇ ਲੋਕ ਅਲਾਮਤਾਂ ਛੱਡਦੇ ਆ, ਇੱਥੇ ਲੋਕ ਵਿਚਾਰਾਂ ਕਰਦੇ ਆ, ਇੱਥੇ ਇਤਿਹਾਸ ਤੋਂ ਜਾਣੂ ਹੁੰਦੇ ਆ, ਇੱਥੇ ਪੁਰਾਤਨ ਤੇ ਨਵੀਆਂ ਲਹਿਰਾਂ ਬਾਰੇ ਜਾਣਕਾਰੀ ਹਾਸਲ ਕਰਦੇ ਆ, ਇੱਥੇ ਦੀਵਾਨ ਲੱਗਦਾ ਆ, ਇੱਥੇ ਸੰਗਤ ਹੁੰਦੀ ਆ। ਇਹ ਇੱਕ ਗੱਲ ਨਹੀਂ ਕਿ ਮੋਰਚਾ ਤੁਹਾਨੂੰ ਇੱਕੋ ਹੀ ਗੱਲ ਦਿੰਦਾ ਵੀ ਉੱਥੇ ਗੱਲਬਾਤ ਚੱਲ ਰਹੀ ਆ, ਆਪਾਂ ਇੱਥੇ ਬੈਠੇ ਹਾਂ, ਇਕੱਲੀ ਇੰਨੀ ਗੱਲ ਨਹੀਂ ਹੈ, ਤੁਹਾਨੂੰ ਸਮਝਣ ਦੀ ਲੋੜ ਹੈ। ਪੰਥ ਦੇ ਲੱਗੇ ਹੋਏ ਮੋਰਚਿਆਂ ਦੇ ਵਿੱਚ ਜਿਹੜਾ ਬੰਦਾ ਜੋੜੇ ਸਾਫ ਕਰ ਰਿਹਾ ਹੈ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਪਾਣੀ ਪਿਆ ਰਿਹਾ ਆ, ਇਹ ਸੇਵਾ ਤੁਹਾਡੀ ਥਾਂ ਪੈਣੀ ਆ ਇਤਿਹਾਸ ਦੇ ਵਿੱਚ। ਮਤ ਸੋਚੋ ਵੀ ਸਾਡਾ ਸਮਾਂ ਖਰਾਬ ਹੋ ਰਿਹਾ ਆ। ਜਿੱਤ ਤੇ ਹਾਰ ਜਿਹੜੀ ਆ, ਇਹ ਹਾਰਾਂ ਤੋਂ ਡਰ ਕੇ ਇਹ ਨਹੀਂ ਹੈ ਵੀ ਆਪਾਂ ਲੜਾਈ ਛੱਡ ਦਈਏ। ਮੋਰਚੇ ਹਾਰਦੇ ਵੀ ਆ, ਮੋਰਚੇ ਜਿੱਤੇ ਵੀ ਜਾਂਦੇ ਆ, ਜੰਗਾਂ ਜਿੱਤੀਆਂ ਵੀ ਜਾਂਦੀਆਂ ਤੇ ਜੰਗਾਂ ਹਾਰੀਆਂ ਵੀ ਜਾਂਦੀਆਂ ਨੇ। ਪਰ ਹਾਰਦਾ ਬੰਦਾ ਕਦੋਂ ਆ? ਜਦੋਂ ਮਾਨਸਿਕ ਤੌਰ ਤੇ ਹਾਰ ਜੇ ਤੇ ਲੜਾਈ ਛੱਡ ਜੇ ਵੀ ਹੁਣ ਕੁਝ ਨਹੀਂ ਹੋ ਸਕਦਾ, ਹੁਣ ਕੀ ਕਰੀਏ। ਜਿੰਨਾ ਚਿਰ ਤੁਸੀਂ ਮੈਦਾਨ ਚੋਂ ਤੇ ਉਹਨਾਂ ਚਿਰ ਤੇ ਕੁਝ ਵੀ ਹੋ ਸਕਦਾ। ਜਿੰਨਾ ਚਿਰ ਤੁਸੀਂ ਜੰਗ ਦੇ ਮੈਦਾਨ ਚੋਂ, ਜਿੰਨਾ ਚਿਰ ਤੁਸੀਂ ਇਹ ਸਮਝਦੇ ਹੋ ਕਿ ਸਾਡਾ ਦੁਸ਼ਮਣ ਕੌਣ ਹੈ ਤੇ ਦੁਸ਼ਮਣ ਨਾਲ ਸਾਡੀ ਇੱਕ ਜੰਗ ਹੈ, ਉਹ ਜੰਗ ਦਾ ਤਰੀਕਾ ਕੋਈ ਵੀ ਹੋ ਸਕਦਾ ਹੈ। ਕੋਈ ਬੰਦਾ ਇਹ ਕਹਿ ਦੇ ਕਿ ਮੈਂ ਦਿੱਲੀ ਦਰਬਾਰ ਨੂੰ ਵੋਟ ਨਹੀਂ ਪਾਉਣੀ, ਉਹ ਵੀ ਇੱਕ ਜੰਗ ਹੈ। ਕੋਈ ਬੰਦਾ ਇਹ ਕਹਿ ਦੇ ਵੀ ਮੈਂ ਇਹਨਾਂ ਦੀ ਮੜੀ ਹੋਈ ਭਾਸ਼ਾ ਜਿਹੜੀ ਸਾਡੇ ਗੱਲ ਪਾਈ ਹੋਈ ਹੈ ਧੱਕੇ ਨਾਲ, ਮੈਂ ਉਹਦੇ 'ਚ ਗੱਲ ਨਹੀਂ ਕਰਨੀ, ਇਹ ਵੀ ਇੱਕ ਜੰਗ ਦਾ ਹਿੱਸਾ ਆ। ਸੋ ਜੰਗ ਇੱਕ ਤਰ੍ਹਾਂ ਦੀ ਨਹੀਂ ਹੈ। ਜੇ ਤੁਸੀਂ ਇਹ ਸੋਚੋ ਕਿ ਜਿਹੜੇ ਬੰਦਿਆਂ ਨੇ ਇੱਥੇ ਸੀਸ ਦਿੱਤੇ ਆ ਵੀ ਸਾਰੇ ਸੀਸ ਦੇਣ, ਐ ਨਹੀਂ ਹੁੰਦਾ, ਐ ਕਦੀ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਇਸ ਸੰਘਰਸ਼ ਦੇ ਸਿਰਫ ਇਹਨਾਂ ਨਾਲ ਖੜ ਗਿਆ ਕਿ ਉਹ ਇਸ ਸੰਘਰਸ਼ ਦੇ ਖਿਲਾਫ ਨਾ ਬੋਲੇ, ਉਹ ਵੀ ਇਸ ਜੰਗ ਦਾ ਹਿੱਸਾ ਆ, ਇਹਦਾ ਪਾਰਟ ਆ। ਜਿਹੜੇ ਬੰਦੇ ਨੇ ਖੜ ਕੇ ਦੇ ਹੱਕ 'ਚ ਹਾਦਾ ਨਾਰਾ ਮਾਰਿਆ, ਉਹ ਵੀ ਇਸ ਜੰਗ ਦਾ ਹਿੱਸਾ ਆ। ਜਿੰਨੇ ਇੰਨੀ ਵੀ ਸੇਵਾ ਕੀਤੀ, ਜਿੰਨੇ ਜਕਾਰਾ ਮਾਰਤਾ, ਨਾਰਾ ਮਾਰਤਾ, ਸਾਡੇ ਲਈ ਇੰਨੀ ਵੀ ਗੱਲ ਕਰਤੀ, ਚਾਰ ਸ਼ਬਦ ਲਿਖ ਦਿੱਤੇ, ਉਹ ਵੀ ਇਸ ਜੰਗ ਦਾ ਹਿੱਸਾ ਆ। ਸੋ ਜੰਗ ਕੋਈ ਵੀ ਚੀਜ਼ ਜਿਹੜੀ ਕੰਪਲੀਟ ਹੁੰਦੀ ਆ, ਕੱਪੜੇ ਤੋਂ ਲੈ ਕੇ, ਜੁੱਤੀ ਤੋਂ ਲੈ ਕੇ, ਦਰਖਤਾਂ ਤੋਂ ਲੈ ਕੇ, ਮਸ਼ੀਨਰੀ ਤੋਂ ਲੈ ਕੇ, ਉਹਦੇ ਸਾਰੇ ਅਲੱਗ ਅਲੱਗ ਪਾਰਟ ਹੁੰਦੇ ਆ। ਜੇ ਤੁਸੀਂ ਸੋਚੋ ਕਿ ਇੱਕ ਗੱਡੀ ਜਿਹੜੀ ਆ ਉਹ ਚਾਰੇ ਪਾਸੇ ਚਾਨਣ ਹੀ ਕਰੇ, ਐ ਨਹੀਂ ਹੋ ਸਕਦਾ। ਚਾਨਣ ਵਾਸਤੇ ਉਹਦੇ ਲਾਈਟਾਂ ਹੀ ਲੱਗੀਆਂ ਹੁੰਦੀਆਂ, ਚੱਲਣ ਵਾਸਤੇ ਉਹਦੇ ਟਾਇਰ ਲੱਗੇ ਹੁੰਦੇ ਆ। ਸੋ ਸਾਰੇ ਸੰਘਰਸ਼ਾਂ ਦੇ ਅਲੱਗ ਅਲੱਗ ਪਾਰਟ ਨੇ। ਕੁਝ ਲੋਕਾਂ ਨੇ ਪਨਾਹ ਦੇਣੀ ਆ, ਕੁਝ ਲੋਕਾਂ ਨੇ ਸਾਨੂੰ ਅਸਤਰ ਸ਼ਸਤਰ ਮੁਹੱਈਆ ਕਰਾਉਣੇ ਆ, ਕੁਝ ਲੋਕਾਂ ਨੇ ਸਾਡੀਆਂ ਫੈਮਲੀਆਂ ਦਾ ਧਿਆਨ ਰੱਖਣਾ ਆ, ਕੁਝ ਲੋਕਾਂ ਨੇ ਮੁਲਾਕਾਤਾਂ ਕਰਨੀਆਂ ਨੇ, ਕੁਝ ਲੋਕਾਂ ਨੇ ਵਕੀਲਾਂ ਦਾ ਪ੍ਰਬੰਧ ਕਰਨਾ, ਕੁਝ ਲੋਕਾਂ ਨੇ ਮਾਇਆ ਦਾ ਪ੍ਰਬੰਧ ਕਰਨਾ, ਸਾਰੀਆਂ ਚੀਜ਼ਾਂ ਦੀ ਸਾਨੂੰ ਲੋੜ ਆ। ਜੰਗ ਦੇ ਵਿੱਚ ਐਂ ਹੁੰਦਾ, ਨੌਜਵਾਨੀ ਲੜਦੀ ਹੁੰਦੀ ਆ, ਬਜ਼ੁਰਗ ਸਾਡੇ ਉਸ ਸੰਘਰਸ਼ ਨੂੰ ਸੰਭਾਲਦੇ ਹੁੰਦੇ ਆ, ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੀਆਂ ਜਾਂ ਉਹਨਾਂ ਦੇ ਨਾਲ ਖੜਦੀਆਂ, ਜੇਲ੍ਹਾਂ ਵਾਲਿਆਂ ਦਾ ਖਰਚਾ ਚੁੱਕਦੀਆਂ। ਇਹ ਇਸ ਤਰ੍ਹਾਂ ਹੀ ਇਹ ਜੰਗ ਦੀ ਇੱਕ ਲੜੀ ਆ। ਜੇ ਮੈਂ ਕਹਾਂ
कि तुसी कख नहीं हैगे क्योंकि तुसी मेरे जिना नहीं कर सके। ये सब तो वड्डी गुनाह वाली गल होगी। जे मैं ये शब्द मैं आला आ जाना आ जे आपा कुछ कर सके हाँ तो ताडे सहयोग भी ना नहीं कर सके। एक कोई मत सोचे कि कोई कल्ला जंग लड़ाया नहीं। जे किसी ने साडिया मावां नूं सांभिया तां उहनां दा मेरे प्रति सहयोग है। जिन्हां ने साडे वकील किते उहनां दा साडे प्रति सहयोग है। जिन्हां ने साडियां मुलाकातां कीतियां जिन्हां ने साडे लई प्रोटेस्ट किते जिन्हां ने साडे हर एक ख्याल रखिया यही कहा कि तुसीं जोधे हो कौम दे इन्नी गल ही साडे लई बहुत है। सो ऐ ताने मैंने नहीं मारी दे कि तू सीस क्यों नहीं दिता। ऐ नहीं हुंदा। जंग दे विच चार उंगलां वड्डियां जाण किसे दियां ते ओ संगत जाके कहे कि मैं जंग च चार उंगलां अपनियां कटा आया ते इक खुंजे च लगा बंदा मूंह ते कपड़ा लपेटी बैठा हौली जी कहूगा तेरा अंगूठा किवें बच गया। ਇਹਦੇ ਬਾਰੇ ਮਾੜਾ ਜਿਹਾ ਦੱਸ ਯਾਰ ਇਹ ਮਾੜਾ ਜਿਹਾ ਪਤਾ ਕਰਿਆ ਅੰਗੂਠਾ ਇਹ ਕਿਵੇਂ ਤੇਰਾ ਬਚ ਗਿਆ। ਕੋਈ ਨਾ ਕੋਈ ਗੱਲ ਹੋਊ ਕਿਤੇ ਗਦਾਰੀ ਕੀਤੀ ਹੋਊ ਤੂੰ ਭੱਜ ਕੇ ਆ ਗਿਆ ਹੋਊਗਾ। ਜਿਹੜੀਆਂ ਉਹਦੀਆਂ ਚਾਰ ਕੱਟੀਆਂ ਗਈਆਂ ਨੇ ਉਹਦਾ ਕੋਈ ਮੁੱਲ ਨਹੀਂ ਹੈ। ਉੱਤੇ ਕੋਈ ਗੱਲ ਨਹੀਂ ਅਸੀਂ ਕਰਨੀ। ਅਸੀਂ ਇਹ ਗੱਲ ਕਰਨੀ ਹੈ ਕਿ ਤੇਰਾ ਅੰਗੂਠਾ ਕਿਵੇਂ ਬਚ ਗਿਆ ਇਹਦੇ ਬਾਰੇ ਦੱਸ। ਸੋ ਚਮਕੌਰ ਦੀ ਗੜੀ ਦੇ ਵਿੱਚੋਂ ਜੇ ਸਾਡੇ ਵਰਗੇ ਨਾਲ ਨਾਲ ਚੱਲਦੇ ਹੁੰਦੇ ਕਿਤੇ ਗੁਲਾਬੇ ਪੰਜਾਬੇ ਦੇ ਚਵਾਰੇ ਕੋਲ ਬੈਠੇ ਹੁੰਦੇ ਤੇ ਉਹਨਾਂ ਕਹਿਣਾ ਸੀ कि गुरु साहब उत्थे इन्ने सिंह शहीद हो गए साहबजादे शहीद हो गए आ किवें बच गए ने। सो जदों ये गल असी मनदे आ साडा सिद्धांत है। गुरु साहब सानू वार वार कहिंदे ने कि गण घाले सब ध्यान नाल सुणियो गण घाले सब दिवस सास ने बढ़न घटन तिल सार। जे महाराज ने कहा कि तेरे सा गिण के पाते ने दखनी ओंकार महाराज ने बख्शिश की घट नहीं सकते कि नहीं घट सकते तिल सार। फिर तुम कि कह सकते हो कि तू मरिया नहीं तू बच कि गया। सो असी बंदे दे उत्ते फिल्टरी इदां दे ला रहे हैं कि तू कल असी तेनों वेख्या सी किसी दे नाल थाने निकलदे हां तू गदार। असी तेनों वेख्या सी किसी पुलिस वाले कोल खड़िया सी तू गदार। सो साडे कोल इन्ने ज्यादे झोले भरे ने पर कदी किसी ने यह नहीं वेख्या कि तेरी जिंदगी दे अहम दिन तेरी जिंदगी दे अहम पल सज व्याईयां मुटियारां पंद्रह पंद्रह दिन शादी नूं होए ते तीह तीह साल उन्होंने पति जेलां च रुल गए ते उन्होंने कदी शिकवा नहीं कीता। तुसी उन्हां दा कदी दर्द कदी दर्द पुछे आ कुड़ियां बैठिया ने भाई अमृतपाल सिंह की मैं गल करा मेरे ख्याल च 28 या 30 दिन होए होणगे शादी नूं। ओ मासूम जी कुड़ी जिहड़ी आ मन लो भाई अमृतपाल सिंह नूं समा लग जे ते कौन ओदे दुख दर्द नूं पुछूगा ओदे ए बिताए हुए पलां दा हिसाब कौन दऊगा। पर असी सिर्फ किसी खूंजे चो एक बोल बोलना आ ਓਏ ਫਿਰ ਐ ਕਿਉਂ ਨਹੀਂ ਹੋਇਆ ਯਾਰ ਤੁਸੀਂ ਇਹ ਸੋਚੋ ਵੀ ਜੋ ਤੁਹਾਡੇ ਲਈ ਕਰ ਕੇ ਆਇਆ ਉਹਦੇ ਲਈ ਤੁਹਾਡੇ ਕੀ ਫਰਜ਼ ਨੇ। ਤੁਸੀਂ ਇਹ ਕਿਉਂ ਸੋਚ ਰਹੇ ਹੋ ਵੀ ਉਹਨੇ ਆ ਕਿਉਂ ਨਹੀਂ ਕੀਤਾ ਕਿਉਂਕਿ ਸਾਰੇ ਪਿੰਡ ਦੇ ਵਿੱਚ ਤੁਸੀਂ ਪਿੰਡਾਂ ਵਾਲੇ ਬੈਠੇ ਹੋ ਮੈਂ ਸਮਾਂ ਵੱਧ ਲੈ ਗਿਆ ਧਿਆਨ ਨਾਲ ਸੁਣਿਓ ਸਾਰੇ ਪਿੰਡ ਦੇ ਵਿੱਚ ਜਿਹੜਾ ਬੰਦਾ ਗੁਰੂ ਘਰ ਇੱਕ ਰੁਪਈਏ ਦੀ ਗਰਾਈ ਨਹੀਂ ਦਿੰਦਾ ਉਹ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਸ਼ਾਮਲ ਹੋ ਕੇ ਬੈਠਾ ਹੁੰਦਾ ਇਹ ਫਿਰ ਇੰਨੇ ਪੈਸੇ ਇਕੱਠੇ ਹੋਣ ਕਿੱਥੇ ਕਿੱਥੇ ਲਾਏ ਨੇ ਦਿੱਤਾ ਉਹਨੇ ਕੁਝ ਨਹੀਂ ਹੁੰਦਾ ਪਰ ਉਹਨੇ ਟੰਗ ਜ਼ਰੂਰ ਵਸਾਣੀ ਹੁੰਦੀ ਆ ਵੀ ਅੱਜ ਗੇਟ ਤੁਸੀਂ ਇਸ ਪਾਸੇ ਲਾਉਂਦੇ ਤਾਂ ਠੀਕ ਸੀ ਜਿਨ੍ਹਾਂ ਨੇ ਪੂਰਾ ਪੂਰਾ ਇਕੱਠਾ ਕਰਕੇ ਪੂਰਾ ਦਰਬਾਰ ਬਣਾਇਆ ਹੁੰਦਾ ਉਹਨਾਂ ਬਾਰੇ ਉਹ ਗੱਲ ਨਹੀਂ ਕਰਦਾ ਉਹਨੇ ਇੱਕ ਰੁਪਈਆ ਨਹੀਂ ਦਿੱਤਾ ਹੁੰਦਾ ਪਰ ਉਹਨੇ ਕੁਐਸਚਨ ਜ਼ਰੂਰ ਕਰਨਾ ਹੈ। ਇਦਾਂ ਹੀ ਇਤਿਹਾਸ 'ਚ ਤੁਹਾਡੇ ਨਾਲ ਨਾਲ ਬੰਦੇ ਖੜੇ ਆ ਤੁਸੀਂ ਇਹ ਸੋਚੋ ਕਿ ਇੱਕ ਬੰਦਾ ਵਿਦੇਸ਼ 'ਚ ਰਹਿੰਦਾ ਜੈਂਟਲਮੈਨ ਹੈ ਚੰਗੀ ਭਾਸ਼ਾ ਬੋਲਦਾ ਆ ਮੈਂ ਇੱਥੇ ਕੁਝ ਗੱਲਾਂ ਨਹੀਂ ਕਰਾਂਗਾ ਨੌਜਵਾਨ ਆ ਉਹਦੇ ਕੋਲ ਸਾਰੀਆਂ ਚੀਜ਼ਾਂ ਨੇ ਉਹ ਐਯਾਸ਼ੀ ਕਰ ਸਕਦਾ ਉਹ ਸ਼ਰਾਬਾਂ ਪੀ ਸਕਦਾ ਉਹ ਨਸ਼ੇ ਕਰ ਸਕਦਾ ਚੰਗੀਆਂ ਗੱਡੀਆਂ ਤੇ ਘੁੰਮ ਸਕਦਾ ਪਰ ਉਹਨੂੰ ਕਿੰਨੇ ਇਹ ਗੱਲ ਕਹੀ ਕਿ ਤੂੰ ਪੰਜਾਬ ਦੀ ਧਰਤੀ ਤੇ ਆ ਕੇ ਅੰਮ੍ਰਿਤ ਪਾਣ ਕਰਕੇ ਤੇ ਆਪਣੇ ਲੋਕਾਂ ਲਈ ਖੜ ਕੇ ਤੇ ਵਿਆਹ ਕਰਾ ਦੇ ਵਿਆਹ ਕਰਾਉਣ ਸਾਰੀ ਤੂੰ ਜੇਲ੍ਹ ਚਲ ਜਾ ਇਹ ਭਲਾ ਸਾਡੇ ਚੋਂ ਕਿਸੇ ਨੇ ਕਿਹਾ ਨਹੀਂ ਕਿਹਾ ਤੇ ਅਸੀਂ
ਉਹਦੀ ਇਹ ਕੀਤੀ ਹੋਈ ਕੁਰਬਾਨੀ, ਉਹਦਾ ਇਹ ਲਗਨ ਭਾਈ ਅੰਮ੍ਰਿਤਪਾਲ ਸਿੰਘ 'ਚ ਕੋਈ ਵੀ ਸਾਡੇ ਮਤਭੇਦ ਹੋ ਸਕਦੇ ਨੇ, ਪਰ ਕੌਮ ਲਈ ਜਿਹੜਾ ਉਹਦਾ ਜਜ਼ਬਾ ਆ, ਜਿਹੜਾ ਉਹਦਾ ਦਰਦ ਆ, ਜਿਹੜੀ ਉਹਨੇ ਗੱਲਬਾਤ ਕੀਤੀ ਆ ਕੇ, ਜਿਹੜੀ ਉਹਨੇ ਇੰਡੀਆ ਸਟੇਟ ਦੇ ਸਾਹਮਣੇ ਆਪਣੀ ਕੌਮ ਦਾ ਪੱਖ ਰੱਖਿਆ ਆ, ਉਹ ਪਿਛਲੇ ਲੰਮੇ ਸਮੇਂ ਬਾਅਦ ਦੋ ਬੰਦਿਆਂ ਨੇ ਆਪਣੀ ਕੌਮ ਦਾ ਜਿਹੜਾ ਪੱਖ ਸੀ ਉਹ ਬੜੀ ਡਿਟੇਲ ਨਾਲ ਦਿੱਲੀ ਦਰਬਾਰ ਦੇ ਸਾਹਮਣੇ ਰੱਖਿਆ। ਉਹ ਪਹਿਲਾ ਸੀਗਾ ਦੀਪ ਸਿੱਧੂ ਤੇ ਦੂਜਾ ਭਾਈ ਅੰਮ੍ਰਿਤਪਾਲ ਸਿੰਘ। ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ, ਭਾਵੇਂ ਅਸੀਂ ਜਿੰਨੇ ਮਰਜ਼ੀ ਸੀਨੀਅਰ ਹੋਈਏ, ਸਾਡਾ ਜੰਗ ਦਾ ਤਜਰਬਾ ਆ, ਪਰ ਅਸੀਂ ਟੇਬਲ ਟਾਕ ਕਰਨ 'ਚ ਜਾਂ ਅਸੀਂ ਇਹੋ ਜਿਹੀ ਗੱਲ ਕਰਨ 'ਚ ਹੋ ਸਕਦਾ ਅਸੀਂ ਉਹਨਾਂ ਜਿੰਨੇ ਪੱਕੇ ਜਾਂ ਉਹਨਾਂ ਜਿੰਨੇ ਵਧੀਆ ਨਾ ਹੋ ਸਕੀਏ। ਸੋ ਇੱਕ ਇਹ ਗੱਲ ਕਹਿਣੀ ਕਿ ਸੰਤ ਭਿੰਡਰਾਂ ਵਾਲਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਲੜਾਈ ਨਹੀਂ ਲੜੀ ਗਈ, ਇਹ ਐਂ ਨਹੀਂ ਗੱਲ ਹੈ। ਜੇ ਸੰਤਾਂ ਤੋਂ ਬਾਅਦ ਕੋਈ ਲੜਾਈ ਨਹੀਂ ਲੜੀ ਗਈ ਤੇ ਫਿਰ ਇਹ ਕੱਲ ਪਰਸੋਂ ਦੀ ਗੱਲ ਆ, ਇੱਥੇ ਸੂਰੀ ਨੂੰ ਕਿੰਨੇ ਮਾਰਿਆ, ਇਹ ਉਸ ਲੜੀ ਦਾ ਹਿੱਸਾ ਆ, ਐਂ ਨਹੀਂ ਕਹਿ ਸਕਦੇ ਆਪਾਂ। ਪਰ ਜਿਹੜਾ ਜਿਹੜਾ ਵੀ ਸੰਘਰਸ਼ ਆ ਉਹਦੀ ਆਪਣੀ ਆਪਣੀ ਮਹਾਨਤਾ ਆ, ਕੋਈ ਕਿਸੇ ਦੀ ਇੱਥੇ ਰੀਸ ਨਹੀਂ ਕਰ ਰਿਹਾ, ਕੋਈ ਕਿਸੇ ਨੂੰ ਕਾਪੀ ਨਹੀਂ ਕਰ ਰਿਹਾ, ਸਾਰਿਆਂ ਦਾ ਆਪਣਾ ਆਪਣਾ ਸੰਘਰਸ਼ ਦੇ ਵਿੱਚ ਯੋਗਦਾਨ ਹੈ। ਅਸੀਂ ਤੁਸੀਂ ਕੀ ਕਰਨਾ, ਸਿਰਫ ਇੱਕੋ ਹੀ ਕੰਮ ਕਰਨਾ ਕਿ ਅਸੀਂ ਆਲੋਚਨਾ ਤੋਂ ਬਚਣਾ, ਅਸੀਂ ਉਹ ਗੱਲ ਨਹੀਂ ਕਰਨੀ ਜਿਹਦੇ ਨਾਲ ਪੰਥ ਦੇ ਵਿੱਚ ਪਾਟਕ ਪੈ ਜੇ, ਉਹ ਤੁਸੀਂ ਮਰ ਗਏ ਹੋ, ਤੁਸੀਂ ਤੁਰ ਗਏ ਹੋ, ਐ ਨਹੀਂ ਹੁੰਦਾ। ਇਹ ਪੰਥ ਕਿਹਦਾ ਹੈ? ਕੋਈ ਬੰਦਾ ਇਹ ਜਵਾਬ ਸਹੀ ਜਿਹਾ ਹੀ ਦੇ ਸਕਦਾ ਹੈ ਕਿ ਪੰਥ ਦੇ ਵਾਲੀ ਦਾ ਹੈ। ਇਹ ਖਾਲਸਾ ਕਿਵੇਂ ਹੋਇਆ? ਇਹ ਪ੍ਰਗਟ ਹੋਇਆ ਆ, ਇਹ ਨਾਦ ਚੋਂ ਆਇਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਤੁਹਾਨੂੰ ਖਾਣ ਬਾਰੇ, ਤੁਹਾਨੂੰ ਪਹਿਨਣ ਬਾਰੇ, ਤੁਹਾਨੂੰ ਬੋਲਣ ਬਾਰੇ, ਤੁਹਾਨੂੰ ਘੁੰਮਣ ਬਾਰੇ ਚੰਗੀ ਤਰ੍ਹਾਂ ਦੱਸ ਦਿੱਤਾ ਆ ਕਿ ਮੇਰੇ ਸਿੱਖ ਨੇ ਉਹ ਕੱਪੜਾ ਨਹੀਂ ਪਾਉਣਾ ਜਿਸ ਦੇ ਨਾਲ ਉਹਦਾ ਪਰਮਾਤਮਾ ਵੱਲੋਂ ਪ੍ਰੇਮ ਘਟ ਜੇ, ਉਹ ਮਾੜੇ ਕੰਮਾਂ ਵੱਲ ਖਿੱਚਿਆ ਜਾਏ। ਸਿਰਫ ਉਹਨਾਂ ਨੇ ਇਹ ਨਹੀਂ ਕਿਹਾ ਵੀ ਆ ਤੁਸੀਂ ਪਾਉਣਾ, ਉਹਨਾਂ ਨੇ ਕਿਹਾ ਇਹ ਨਹੀਂ ਪਾਉਣਾ। ਬਸ ਜਿੱਤ ਖਾਧਾ ਤਨ ਪੀੜਿਆ ਮਨ ਮੈਂ ਚਲੇ ਵਿਕਾਰ, ਜਿਹੜੀ ਚੀਜ਼ ਖਾਧਿਆ ਤੇਰੇ ਮਨ 'ਚ ਵਿਕਾਰ ਪੈਦਾ ਹੁੰਦੇ ਆ, ਤੇਰਾ ਮੂੰਹ ਗੁਰੂ ਵੱਲੋਂ ਮੁੜਦਾ ਆ, ਉਹ ਚੀਜ਼ ਨਹੀਂ ਖਾਣੀ। ਜਿੱਤ ਪਹਿਤੇ ਤਨ ਪੀੜਿਆ ਮਨ ਮੈਂ ਚਲੇ ਵਿਕਾਰ। ਸੋ ਮੈਂ ਹਰ ਇੱਕ ਸਿੱਖ ਨੂੰ ਇਹ ਬੇਨਤੀ ਕਰਦਾ ਕਿ ਸਹਿਜ ਪਾਠ ਜੇ ਤੁਸੀਂ ਕਰ ਨਹੀਂ ਸਕਦੇ ਤੇ ਸੁਣੋ ਜ਼ਰੂਰ, ਅੱਧੀਆਂ ਗੱਲਾਂ ਦਾ ਤੁਹਾਨੂੰ ਐਵੇਂ ਹੀ ਜ਼ਿੰਦਗੀ ਦਾ ਪਤਾ ਲੱਗ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ, 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ, ਉਸ ਅਕਾਲੀ ਬਾਣੀ ਦੇ ਵਿੱਚ ਸਾਨੂੰ ਜੰਮਣ ਤੋਂ ਲੈ ਕੇ ਮਰਨ ਤੱਕ ਉਂਗਲ ਫੜ ਕੇ ਗੁਰੂ ਸਾਹਿਬ ਨੇ ਹਰ ਰਾਹ ਤੇ ਤੋਰਿਆ ਆ। ਮਹਾਰਾਜ ਨੇ ਕਿਹਾ ਰਣ ਦੇਖ ਸੂਰੈ ਚਿੱਤ ਉਲਾਸ, ਕਹਿੰਦੇ ਜਦੋਂ ਰਣ ਭਖਿਆ ਹੋਊਗਾ ਉਦੋਂ ਸੂਰਮੇ ਦਾ ਚਿੱਤ ਉਲਾਸ ਉੱਲਰ ਉੱਲਰ ਕੇ ਪੈਂਦਾ ਕਿ ਮੈਂ ਰਣ 'ਚ ਜਾਣਾ। ਤੇ ਮਹਾਰਾਜ ਕਹਿੰਦੇ ਭੱਜਣ ਵਾਲੇ ਨੂੰ, ਮਹਾਰਾਜ ਨੇ ਭੱਜਣ ਵਾਲੇ ਨੂੰ ਵੀ ਕਿਹਾ ਕਿ ਉਹਦਾ ਕੋਈ ਦੁਨੀਆਂ ਤੇ ਟਿਕਾਣਾ ਨਹੀਂ ਜੋ ਰਣ ਤੇ ਭੱਗ ਹੈ। ਮਹਾਰਾਜ ਨੇ ਕਿਹਾ ਜਿਹੜਾ ਭੱਜ ਗਿਆ ਉਹਦਾ ਕੋਈ ਟਿਕਾਣਾ ਨਹੀਂ ਹੈ। ਸੋ ਅਸੀਂ ਜਿਹੜੇ ਸਾਡੇ ਤੋਂ ਦੂਰ ਜਾ ਰਹੇ ਨੇ ਉਹਨਾਂ ਨੂੰ ਨੇੜੇ ਲੈ ਕੇ ਆਉਣਾ। ਅਸੀਂ ਉਹ ਕੰਮ ਨਹੀਂ ਕਰਨਾ ਕਿ ਮਾਰੀ ਮਰੀ ਕੁਸੰਗ ਕੀ ਕੇਲੇ ਨਿਕਟ ਜੋ ਬੇਰ, ਉਹ ਝੂਲਾ ਉਹ ਚੀਰੀਐ ਸਾਕਤ ਸੰਗ ਨਹਿਰ। ਸੋ ਅਸੀਂ ਮਹਾਰਾਜ ਕਹਿੰਦੇ ਮਾਰੀ ਮਰੀ ਕੁਸੰਗ ਕੀ, ਕਹਿੰਦੇ ਮਾੜੀ ਸੰਗਤ ਦਾ ਐ ਕੇਲਾ, ਕੇਲੇ ਦਾ ਪੱਤਰ ਜਿਹੜਾ ਆ ਉਹ ਬੇਰੀ ਦੇ ਕੰਡਿਆਂ ਨੂੰ ਪੱਖਾ ਚੱਲ ਰਿਹਾ ਆ, ਉਹ ਝੂਲਾ ਉਹ ਚੀਰੀ ਹੈ, ਕਹਿੰਦੇ ਉਹ ਝੂਲ ਰਿਹਾ ਤੇ ਉਹ ਚੀਰ ਰਹੀ ਆ। ਐਵੇਂ ਤੁਹਾਨੂੰ ਚੁਗਲਖੋਰ ਬੰਦੇ, ਬੇਈਮਾਨ ਬੰਦੇ, ਇਹ ਕੁਸੰਗਤ ਆ। ਮਹਾਰਾਜ ਨੇ ਮੇਰਾ ਮਾਰੀ ਮਰੀ ਕੁਸੰਗ ਕੀ ਕੇਲੇ ਨਿਕਟ ਜੋ ਬੇਰ, ਉਹ ਝੂਲਾ ਉਹ ਚੀਰੀ ਹੈ ਸਾਕਤ ਸੰਗ ਨਾ ਫੇਰ। ਸੋ ਮੇਰੇ ਮਨ 'ਚ ਸੀ ਕਿ ਅੱਜ ਕੁਛ ਏਦਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਜਾਣ ਜਿਹਦੇ ਨਾਲ ਸਾਡੇ ਸਾਰਿਆਂ ਦੇ ਮਨਾਂ ਤੇ ਇਹ ਅਸਰ ਹੋਵੇ ਕਿ ਅਸੀਂ ਜੰਗ 'ਚ ਬੈਠੇ ਹਾਂ, ਅਸੀਂ ਸੰਘਰਸ਼ 'ਚ ਬੈਠੇ ਹਾਂ। ਜਿਹੜੇ ਸਾਡੇ ਤੋਂ, ਜੇ ਤੁਹਾਡੇ 'ਚ ਤਾਕਤ ਹੈ
जे तुहाडे दे विच खुशबू है ते तुसी उह खुशबू वंडनी है, तुहाडे च ज्ञान दा चानण है ते तुसी उह चानण वंडना आ। जिहड़े लोग साडे नाल सहमत नहीं है उहनां नूं इह गल दसणी आ कि उहनां नूं सहमत किवें करना, इह तुहाडी लियाकत ते डिपेंड करदा आ। तुसी उहनां नूं अपने संघर्ष बारे दसणा आ, तुसी उहनां नूं ज्ञान देना इस गल बारे। फिर भी जे नहीं आउंदे ते उहनां नूं इह कहणा आ कि मेरिया गल्लां दा घर जाके एक वारी गौर जरूर करियो। कोई गल नहीं, तुसी साडे भरा हो, अज नहीं तां कल इस निशान साहिब थले आउणा ही पैणा है। आउणा क्यों पैणा है? यह नहीं है कि मैं कहणा वी तुसी आउणा ही आउणा, नहीं आउणा इसलिए पैणा आ कि उहदी मेहर होणी आ। असी तुसी ख्वार होए सब मिलेंगे, बच्चे शरण जो होए। असी ख्वार हो रहे हैं ते मिलेंगे जरूर, ते महाराज ने सानू मिलाउणा ही मिलाउणा आ। सो ये मन च गल ना सोचो कि 17 तरीक नू घट घट होऊगा, नहीं। जदों दिल्ली नाल लड़न दी गल कीती जां लड़ाई वाला पैंतड़ा किसी ने दिता, ये बहन लई साडे जोधे घट आउंदे ने, लड़न लई आ जांदे आ, ये गल पक्की जमी। माझे वाले कहिंदे आ वो यार उत्थे कोई गल कै कोई दिंदे तां है नहीं, कोई प्रोग्राम एवें की बह के करना है। जिस दिन तुसीं कहा भी आपां डांग चकनी है, तुहानूं थां नहीं लभणा, तुहानूं डांगां पूरियां नहीं आउणियां, वो तुहाडा सारा कुछ देख रहे आ। ये नहीं है कि तुहाडे नाल नहीं हो, ते ये भी ये माझे दा औरा आ, वो इस तरह नहीं जाते, लड़न नूं ही जाते आ। मैं तुहानूं खनौरी बार्डर की गल दसदा, तुहानूं शंभू की गल दसदा। जिस दिन बार्डर टप्पण की गल सी, खाली हथी जाके 10 जैकटां ते उहनां दे टोपे खोह के लै आए निहत्थे, सत श्री अकाल, निहत्थे खोले जाके। ते जिद्दन लीडरां ने कहा भी अजे नहीं आपां जाणा, मुड़ के कोई गया ही नहीं, उह कहिंदा यार लड़ांगे फिर जावांगे। सो यह नहीं है कि भाई अमृतपाल सिंह नाल प्यार नहीं, यह नहीं है कि तुहाडे तों कोई मुख मोड़ गया आ, यह गल तों निराश होण दी बिल्कुल लोड़ नहीं है। सो कट घट होए वध होए, गल आउणी आ नवें दा जमात प्रोग्राम की दिंदी आ, जिहड़ा प्रोग्राम देऊगी। बाकियां दा सानूं पता नहीं, असीं फुल जरूर चढ़ावांगे। ते मैं तुहानूं दस देना कि खालसे पंथ ने जोटियां च बड़े काम कीते आ। सतवंत सिंह बेअंत सिंह सुखा जिंदा, ये तुहाडे सामने आ, सतवंत सिंह बेअंत सिंह सुखा जिंदा, बाबा गरजा सिंह, बोता सिंह, सुखा सिंह, महताब सिंह, सो साडे ऐ आ सारा कुछ। और तुसीं भुल्लो ना, जिद्दन किते ये मां इदां दी आवाज दऊगी कि पुत्रो आ जाओ, किसे नाल दो हथ करने आ ते तुहानूं निराश नहीं करू कोई, ये मेरा वादा आ। क्योंकि मैनूं बहुत भरोसा आ अपनी कौम ते, क्योंकि असीं उहदे चों लंघ के आए आ कि जदों राह सवेरे सुच्चे मूंह एक पैड जांदी आ जिथों दो बंदे लंघ के किसे दे घर दे अगो जांदे आ, ते इन्नी गल करके ही सारे टब्बर नूं पुलिस कुट कुट के मार दिंदी, पर लोकां ने परवाह नहीं कीती। लोकां ने दोवें गेट खोल के रखे आ सदा ही कि आओ जदों मर्जी आओ, चाहे सानूं। मैं तुहानूं एक छोटा जिहा वाक्य दसदा कि पातणा दे कोल दिड़बे दिड़बे दे नाल इक पिंड आ समूरा, उत्थे एक साडे योधे दा मुकाबला हो गया। होया इंज कि एक बजुर्ग नूं उहनां ने आके पुछिया कि इस मोटर ते इशनान किने कीता, आर्मी लगी हुई सी पंजाब च, उह कहिंदा जी मैं कीता। एक मुलाजम ने कहा भी दस्तार लाओ, जो उहदे केस सुके सीगे ते उहनूं उहनां ने ढालिया उत्थे, जदों कुटना शुरू कीता ते बजुर्ग दीआं जिहड़ीआं चीकां सी उह 3-4 कनाला कमाद सी उहदे विच गईआं, तां तुसीं इह वेखो कि ठहराणिआं दा ते बागी योधिआं दा कनैक्शन की आ। बापू इस गल लई मरना चाहुंदा कि मेरे पुत्तां दा नुकसान ना हो जाए, ते पुत इस गल लई मरना चाहुंदे आ कि यार इहदा की कसूर है, इहने ते लंगर ही छकाया, इहनूं क्यों मार रहे हो। बाहर आके ਉਹ ਜੋਧੇ ਸ਼ਹੀਦ ਹੋਏ, ਉਹਨਾਂ ਜੋਧਿਆਂ ਦੇ ਵਿੱਚੋਂ ਇੱਕ ਦਾ ਨਾਂ ਸੀ ਭਾਈ ਸੁਖਰਾਮ ਸਿੰਘ ਕਲਾਰਾ, ਜਿਹੜਾ BTF ਸੰਘਾ ਗਰੁੱਪ ਦੇ ਨਾਲ ਸੀਗਾ। ਤਾਂ ਇਹ ਇਦਾਂ ਦੀਆਂ ਘਟਨਾਵਾਂ ਸਾਡੇ ਹਿੱਸੇ ਆਈਆਂ ਨੇ ਤੇ ਭਵਿੱਖ 'ਚ ਵੀ ਆਉਣਗੀਆਂ।
निराश नहीं होना, चढ़दी कला च रहना है। कोई भी पंथ की शान के खिलाफ, संगत की शान के खिलाफ एक भी शब्द बोलिया गया माफी चाहना। बाकी सरकारां नाल साडा टिक टका चलते ही रहना, उहदे लई कोई माफी नहीं है। वाहिगुरु जी का खालसा, वाहिगुरु जी की फतेह जी। वाहेगुरु जी का खालसा, श्री वाहेगुरु जी की फतेह। परम सत्कार जो साध संगत जी, बाबा जी ने तुहानू बहुत विस्तार नाल दस्या कि किस तरह जंगा लड़िया जांदियां ने, ते किस तरह मोर्चियां दे विच जंगा युद्धां दे विच निंदक चुगलखोर भी आ जांदे ने। वह पाटक पाउण लई पाटक पाउणा हुंदा काम उहनां दा, ते उहनां ने अपना किरदार निभाउणा हुंदा है। वह कई बार मिन को भी आ जांदे ने, जहेदार साहब ताडे बारे फलाना सिंह बड़ा इतना बोलता ही, फिर उस को आखीदा भी चल भाई वो मूँह से चलते हैं, फिर कहता ना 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 ये गल नहीं, मूँह से जाने वाली कोई गल नहीं। सो मोर्चे दे विच इस तरह के पाटक पाने वाले बंदे भी कई आ जाते हैं कि वह फलाना बंदा गलत है जी, फलाना बंदे ना बुलाओ जी, फलाना बंदा इस तरह, फलाना बंदा ताडे बारे आ कह रहा। इस गलों मैं हाथ जोड़ के बेनती करा कि दरियाफ्त जरूर करो, जे कोई तुहाडे बारे जां मेरे बारे कोई गलत गल करदा वा ते मेरे बारे तुसीं बह के उहनूं पुछो, नाल बह के उहनूं पुछो भी दरियाफ्त कर लो गल। सो मैनूं एक गल याद आ गई, आ जनरल बराड जिन्हें हरिमंदर साहब ते हमला कीता सी, उन पत्रकारां ने उन ते सवाल किते भी तुसीं दस्या इक तुसीं दसदे हो कि हरिमंदर साहब दी जदों तलाशी लई ते कई कमरियां विचों जिहड़े सिंह सन बड़े बेबचारी सन उन्हां कोलों ते औरतां दा समान निकलिया उन्हां दे कमरियां विचों, ते तुसीं इह गल सचो अपनी जमीर दी आवाज़ ना दसो कि की इह गल सच्ची है। ते फिर उह कहण लगा भी नहीं, जदों दुश्मन नूं आपां जिहड़ा साडा दुश्मन होवे उहनूं बदनाम करन वास्ते इहो जिहियां कई घटतां घड़नियां पैंदियां, सानूं लाजमी घड़नियां पैंदियां ने। सो इस वास्ते कई वार गल्लां इहो जिहियां वी हो वापरदियां ने, ते सानूं कई बुलारे जिहड़े चंगे लगदे ने उह वी रहि जांदे ने। मैं जिहड़ी स्टेज सकत्तर दी जिहड़ी ड्यूटी निभा रहा, मैनूं मेरे वल्लों इह बेनती है कि नां जरूर लिखाओ। कई वारी बुलारे पता हुंदा वी बुलारा हैगा है आया है, पर उहदे बारे इह समझिया जांदा वा कि हो सकदा उह अज ना बोलना चाहे, इस करके उहनूं नहीं पुछिया जांदा। ते जरूर ही अपना नां लिखा दिया करो जिहड़े बुलारे बोलना चाहुंदे ने। हुण मैं स्वागत करदा हाँ पिंड नंदगढ़ मानसा तो आए ने अपनी संगत लै के, उन्हां दा गुरसाहब सिंह जी पिंड अलगों तेलियां तो आए ने जथे समेत, उन्हां दा स्वागत करदा हाँ। भाई हुकूमत सिंह जी सूलपुरिया, हुण मैं उन्हां नूं बेनती करांगा कि 10-5-7 मिनट वास्ते अपने विचार रखणगे। वाहिगुरु जी का खालसा, श्री वाहिगुरु जी की फतेह। वाहिगुरु। सिख पंथ दे बानी जगत गुरु धन धन श्री गुरु नानक पातशाह महाराज जी दे सुल्तानपुर साहब तो पहली उदासी ते चलदिया होया इस धरती ते आके पहली उदासी वेले नवाजी हुई धरती गुरु नानक पातशाह दी नज़र दे नाल तीजे पातशाह भले अमरदास गुण तेरे तेरी उपमा तोहे बने आवे गुरु अमरदास पातशाह वालों शहर की गड्डी हुई मोड़ी की बख्शिश ते धन धन रामदास गुर जिन सिरिया तिने सवारिया पूरी होई करामात आप सिरजन हारे धारिया वालों नवाजे हुए सचखंड श्री हरिमंदर साहब पवित्र दरबार इस धरती ते जपियो जन अर्जन देव गुरु फिर संकट जून गर्भ ना आयो धन धन श्री गुरु अर्जन देव पातशाह महाराज वालों नदरे नदर निहाल करद्या होया पोथी परमेशर का थान नू सचखंड श्री दरबार साहब विखे इस पवित्र धरती ते विराजमान करके आने वाली लुकाई नू एक सच्चा सुचा संदेश उस काल पुरख वालों साजो इस आभा मंडल नू उस काल पुरख वालों 24 घंटे ऐसी धुन सुनाई दवे वह भागा वालों के करमा चाहुंदी आ ते आउंदी रहूगी वह इत्थों बख्शां लैके वह बीबी रजनी वांग सदा ही वह भावना वाले काले कां चिट्टे होके जाणगे ते बीबी रजनी वर्गियां बीबियां वह झोलियां भर के जाणगियां मेरे वर्गे किसे चुंझ ज्ञानी दे कहण ते ना भावना वालियां दियां शरदा टुटनियां ते ना भावना वालियां दी जिहड़ी इत्थे कीती अरदास वह पूरी होण रहिणी आ इह बख्शां चलदियां रहिणियां। आओ ऐसी पवित्र धरती ते बैठे होए
पंथ दे वाली कलगियां वाले चोजी प्रीतम नीले दे छा सवार इस पंथ दे राखे पंथ दे सरजनहार कलगियां वाले गुरु गोबिंद सिंह महाराज नूं याद करदे होए उन्हां वल्लों बख्शी होई अनमोल दात फतेह दा नारा क्योंकि गुरु साहब ने बड़ी अनमोल दात दित्ती आ कि सिखा कदे भी फतेह दा लड़ना छड्डी ते कोई ऐसी घड़ी नहीं होगी कि जिस कार्ज नूं तू रंभ करे जिस कार्ज नूं तू हथ पावे जिस कार्ज वास्ते अरदास करे ओहदे विच तैनूं फतेह हासिल ना होवे। सो मैं इन्हां नूं कोई संदेश तां नहीं दे सकदा जिहड़ियां रूहां बैठियां सारे ही संघर्षी योधे बजुर्ग जिहड़े बैठे आ ते खास करके भाई अमृतपाल सिंह खालसा दे माता पिता जिन्हें भी दस सिंह डबरूगढ़ जेल में उन्होंने ते जिहड़े इत्थे भी जेल दे विच जां जिहड़े पहलां दे दिल्ली तिहाड़ दियां जेलां विच उन्हां दे कोई भी इत्थे बजुर्ग मां भैन बैठी सारयां दे चरणां विच सीस झुकाउंदा होया क्योंकि महाराज कहिंदे आ तिन को क्या उपदेशी है जिन गुरु नानक दियो जिहड़े गुरु नानक दे नवाजे होए कलगियां वाले पातशाह दे गुरु ग्रंथ साहिब महाराज तो संदेश लैके ते संघर्ष लड़ रहे हक की खातर बैठे आ उन्हां नूं मेरे वर्गा मूर्ख कोई संदेश तां नहीं दे सकदा आओ जिन्नी कु गुरु ने सोझी बख्शी आपस विच फतेह की सांझ पा के इस मसले ते कुछ बोलन का यतन करके दोनों हाथ जोड़ के शीश झुका के कलगियां वाले बापू का बख्शा फतेह का नारा गज वज के आखो वाहेगुरु जी का खालसा वाहेगुरु जी की फतेह। बड़िया सोहनिया विचारां बाबा बख्शीश सिंह ने दित्तियां ते मैं इसे संबंध दे विच जे मोर्चा लगा मोर्चे पता क्योंकि नाले आपां कहिंदे वी अपनी कौम संघर्षां दे विचों पैदा हुई आ ते जदों दी पैदा हुई संघर्ष करदी रही ते मोर्चे लगदे रहे मोर्चे जैतो दा मोर्चा चाबियां दा मोर्चा अणगिणत मोर्चे ते उवें ही अज तक ते कहिंदे वी आ सियाणे विद्वान कि उही कौमां जिउंदियां रहिंदियां जिहड़ियां संघर्ष करदियां रहिंदियां जिहड़ियां कौमां संघर्ष भुल जांदियां मोर्चे लाने भुल जांदियां उन्हां दा नामो निशान मिट जांदा ओह वक्खरी गल आ कि जिन्ना चिर संघर्षवार करन वालियां कौमां एके दे विच रहिंदियां उन्हां नूं चढ़दी कला वाले आगू मिलदे आ जिवें कल नूं शताब्दी आ पंथ दे महान जथेदार काली बाबा फूला सिंह जी जिन्हां दी धारन अक्सर दित्ती जांदी आ ते ध्रुव तारे वांग चमकदी आ सब नूं बेनती कीती जांदी आ कि काली फूला सिंह वर्गे जथेदार कौम वास्ते लियाओ उन्हां दी शताब्दी भी आ जिन्ना चिर इदां दे आगू कौम नूं मिलदे रहणगे ओह कौम कदे खत्म नहीं हुंदी। मेरे वर्गे गल्लां वाले भी विच आउंदे रहिंदे जिवें बाबा बख्शीश सिंह ने दस्सिया कि संघर्ष लड़न वाले ते दिलों गुरु दे प्यार दे विच इतिहासों सेध लैके चलण वालियां नूं कोई बहुता फर्क नहीं पैंदा उन्हां बारे कोई माड़ा भी कही जावे ते फिर असीं भगत कबीर जी तो सिख्या लै लगे जिहड़े खुद गुरु रूप आ बाणी गुरु गुरु है बाणी ओह कहिंदे निंदो निंदो मोको लोग निंदो निंदा हमारी खरी प्यारी। सो भगत कबीर जी तां कहिंदे करो निंदिया मेरी जिन्नी तुसीं निंदिया करदे ओना मेरा मन हौला हो के छेती परमेश्वर दे नेड़े जा रहा इस करके इन्हां चीज़ां दी परवाह नहीं करनी पर यह जरूर आ भी मैं मैक ते बोल के संदेश देण वाला मैनू जरूर पता होवे कि महाराज की बाणी कहिंदी आ जिन मुख होर जिन मन होर मुख होर से कांडे कच्चियां जे इत्थे तां दो चार वाहवा वाहवा कर देणगे पर जे दूजे पासे मेरा सरकार दे नाल जां कोई मोर्चे नूं ढिल पाउण वाले बंदे दे नाल गलबात आ फिर महाराज की बाणी कहिंदी वी गुरु साहब जाणी जाणा फिर तेरी गिणती कच्चियां च कढ़ी जाणी आ जिवें कई वारी आवे दे विच्चों इट्टां कच्चियां निकल आउंदियां जिहड़ियां पक्कियां निकलदियां उहनां दा मुल पै जांदा इस करके सानू आप नूं जरूर पता होवे तां ही गुरु साहब ने कहे आपणे गिरवाण मैं सिर नीवां कर देख। सो इस करके इन्हां गल्लां वाली ध्यान देण दी लोड़ आ बाकी कोई की कहिंदा ते बाकी जिहड़ा भाई सोशल मीडिया इहदे उत्ते किसे दा कोई कंट्रोल नहीं है ठीक है सरकारां दा कंट्रोल है कि जिन्ना चिर जवानी पुठे पासे नूं जांदी आ नशियां वाले पासे नूं कोई खोज करदी आ जां आपदा जीवन बर्बाद करन दा उन्हां चिर तां उहनां नूं ढिल आ पर जे किते उहनां ने पंथ दी गल सुण ली किसे पंथक लहर दी गल सुण ली किसे दिलों बोलण वाले पंथक आगू दी गल्लां सुन लग पे फिर उहनां ते कंट्रोल ਇਹ ਸਰਕਾਰ ਕਰਦੀ ਆ ਇਸ ਕਰਕੇ ਫਿਰ ਉਹ ਬੰਦੇ ਵੀ ਆਪਦੇ ਛੱਡਦੀ ਆ ਜਿਹੜੀ ਨੌਜਵਾਨੀ ਨੂੰ ਕਿਰਾਏ ਪਾਵੇ ਜਿਹੜੇ ਸਾਡੇ ਸੱਚੇ ਸੁੱਚੇ ਆਗੂਆਂ ਤੇ ਜਿਨ੍ਹਾਂ ਨੇ ਜ਼ਿੰਦਗੀ ਢਾਤੀ ਆ ਸੰਘਰਸ਼ ਦੇ ਵਿੱਚ ਉਹਨਾਂ ਤੇ ਤੋਮਤਾ ਲਾਵੇ ਜਿਹੜੀ ਉਹਨਾਂ ਦੀ ਜੁੰਡਲੀ ਉਹ ਦੀਪ ਸਿੱਧੂ ਵਰਗੇ ਵੀਰ ਨੂੰ ਬਦਨਾਮ ਕਰੇ
ਉਹ ਕਰੀਮ ਛੇ ਪਾ ਮੋਨਾ ਨੂੰ ਪੰਥ ਦਾ ਆਗੂ ਕਿਵੇਂ ਸਮਝੀ ਜਾਂਦੇ ਹੋ? ਫਿਰ ਉਹਨਾਂ ਦੇ ਵੱਸ ਨਹੀਂ ਚੱਲਿਆ ਜਦੋਂ ਅੰਮ੍ਰਿਤਪਾਲ ਸਿੰਘ ਨੇ ਆ ਕੇ ਕਿਹਾ ਚਲੋ ਮੈਂ ਵੀ ਚੱਲਦਾ ਤੇ ਸਾਰੇ ਮੇਰੇ ਨਾਲ ਚਲੋ ਆਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਕਲਗੀਆਂ ਵਾਲੇ ਬਾਪੂ ਦੀ ਗੋਦ ਵਿੱਚ ਚੱਲ ਕੇ ਪੈ ਗਿਆ। ਸਿਆਪਾ ਫਿਰ ਇਹਨਾਂ ਵਾਸਤੇ, ਏਜੰਸੀਆਂ ਵਾਸਤੇ, ਸਰਕਾਰਾਂ ਵਾਸਤੇ ਕਿ ਅਸੀਂ ਇਹਨਾਂ ਨੂੰ ਆਨੰਦਪੁਰ ਸਾਹਿਬ ਤੋਂ ਤੋੜ ਕੇ, ਇਹਨਾਂ ਨੂੰ ਇਹਨਾਂ ਦੇ ਇਤਿਹਾਸ ਨਾਲ ਤੋੜ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਬਦੀਆਂ ਕਰਾਤੀਆਂ ਇਹਨਾਂ ਨੂੰ ਤੋੜਨ ਵਾਸਤੇ ਕਿ ਇਹਨਾਂ ਨੂੰ ਖਤਮ ਕਰਕੇ ਫਿਰ ਇਹਨਾਂ ਦੇ ਪੰਜਾਬ ਨੂੰ ਖਤਮ ਕੀਤਾ ਜਾਵੇ। ਪਰ ਇਹ ਨੌਜਵਾਨ ਕਿਵੇਂ ਨੌਜਵਾਨਾਂ ਨੂੰ ਆਵਾਜ਼ ਮਾਰ ਕੇ ਕਾਫਲਾ ਲੈ ਕੇ ਤੁਰ ਪਿਆ? ਇਸ ਕਰਕੇ ਫਿਰ ਉਹਨਾਂ ਨੇ ਬੜੇ ਵੱਡੇ ਪੱਧਰ ਤੇ ਜਿਹੜੇ ਛਲ ਕੱਪ ਤੇ ਆਪਦੀਆਂ ਇੱਦਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਏਜੰਸੀਆਂ ਉਹਨਾਂ ਨੂੰ ਤਿਆਰ ਕੀਤਾ। ਸੋ ਸੁਚੇਤ ਹੋ ਕੇ ਲੜਨ ਦੀ ਲੋੜ ਆ ਤੇ ਘਬਰਾਉਣ ਦੀ ਲੋੜ ਨਹੀਂ। ਸਿੱਖ ਕੋਈ ਆਟੇ ਦੀ ਚਿੜੀ ਨਹੀਂ। ਭੁੱਖ ਹੜਤਾਲ ਤੇ ਸੰਘਰਸ਼ ਜੋ ਹੱਕ ਬਣਦਾ, ਜੇਲ੍ਹ ਵਿੱਚ ਜਿਹੜੀ ਸਹੂਲਤ ਹੁੰਦੀ ਆ, ਬਾਬਾ ਜੀ ਵਾਰ ਵਾਰ ਟੋਕਦੇ ਗਏ ਜੇ ਮੇਰੇ ਵਰਗਾ ਇੱਕ ਅੱਧਾ ਕੋਈ ਕਮੈਂਟ ਕਰ ਦਿੰਦਾ ਜਾਂ ਕੋਈ ਆ ਬੂਟੇ ਖੱਚ ਵਰਗਾ ਜਿਹੜਾ ਲੰਗੜਾ ਜਾ ਜਿੱਦਣ ਉਹਦੇ ਪੈਣ ਲੱਗ ਪਈਆਂ, ਉਦਣ ਜਿਹੜੇ ਅੱਜ ਉਹਦੇ ਹੱਕ 'ਚ ਲੈ ਕਰਦੇ ਆ ਉਹ ਕਹਿਣਗੇ ਲੰਗੜੇ ਲੂਲੇ ਨੂੰ ਕੁੱਟੀ ਜਾਂਦੇ ਸਿੱਖ। ਤੇ ਅੱਜ ਉਹਦੀ ਜ਼ਬਾਨ ਨਹੀਂ ਦਿਸ ਰਹੀ ਵੀ ਉਹਦੀ ਲੱਤ ਤਾਂ ਟੁੱਟੀ ਆ, ਗੁਰੂ ਘਰ ਦਾ ਗੋਲਕ ਚੋਰ ਆ ਉਹ, ਤੇ ਉਹ ਬਕਵਾਸ ਕਿੱਦਾਂ ਦਾ ਕਰ ਰਿਹਾ ਉਦਾਹਰਨ ਬਣਾ ਕੇ ਸਾਡੀ ਮਾਤਾ ਜੀ ਨੂੰ, ਸਾਡੇ ਪਿਤਾ ਜੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ। ਤੇ ਇਸ ਕਰਕੇ ਇਹੋ ਜਿਹੇ ਬੰਦਿਆਂ ਦਾ ਉਹ ਕਹਿੰਦਾ ਮੇਰਾ ਪੁੱਟ ਬਾਲ ਰੱਖਿਆ ਆ। ਮੈਂ ਕਹਿੰਦਾ ਵੀ ਸਰਕਾਰ ਨੇ ਤੈਨੂੰ ਪੁੱਟ ਬਾਲ ਬਣਾ ਕੇ ਰੱਖਿਆ ਹੋਇਆ ਤੇ ਤੂੰ ਕਹਿੰਦਾ ਪੁੱਟ ਬਾਲ ਬਣਾ ਕੇ ਰੱਖਿਆ, ਜਿੱਦਣ ਗੁਰੂ ਦੇ ਸਿੰਘਾਂ ਤੋਂ ਮਹਾਰਾਜ ਨੇ ਸੇਵਾ ਲੈਣੀ ਤੇਰੀ ਜ਼ਬਾਨ ਬੰਦ ਕਰਨ ਦੀ, ਉਦਣ ਤੂੰ ਪੁੱਟ ਬਾਲ ਛੱਡ ਕੇ ਪਲਾ ਚੀਤੇ ਤੇ ਸ਼ੇਰ ਪਾਲ ਲਵੀਂ। ਗੁਰੂ ਸਾਹਿਬ ਸਮਤ ਬਖਸ਼ੇ। ਪਰ ਅਸੀਂ ਕਹਿੰਦੇ ਹਾਂ ਕਿ ਅੱਜ ਅਸੀਂ ਵੀ ਵੋਟਾਂ ਪਾ ਕੇ ਪੰਜਾਬ ਸਰਕਾਰ ਵੀ ਚੁਣੀ ਤੇ 13 MP ਸਾਡੇ ਸਿਰ ਤੇ ਫਿਰ ਖੜੇ ਦੁਬਾਰਾ ਚੋਣ ਕਰਾਉਣ ਵਾਸਤੇ, ਅਸੀਂ ਵੋਟਾਂ ਪਾ ਕੇ ਘੱਲਦੇ ਹਾਂ ਤੇ ਹੱਕ ਆ ਸਾਡਾ ਸਰਕਾਰ ਤੋਂ ਹੱਕ ਮੰਗਣਾ ਕਾਨੂੰਨ ਦੇ ਵਿੱਚ ਰਹਿ ਕੇ, ਕਿਉਂਕਿ ਹੁਣ ਸਾਡੇ ਵਿੱਚ ਪੱਗਾਂ ਵਾਲੇ ਹੀ ਬਹੁਤ ਜ਼ਿਆਦਾ ਉਹਨਾਂ ਪਾਰਟੀਆਂ ਦੇ ਵਿੱਚ ਆ ਜਿਹੜੇ ਕਹਿੰਦੇ ਜੀ ਸੰਵਿਧਾਨ ਦੇ ਵਿੱਚ ਰਹਿ ਕੇ ਕਾਨੂੰਨ ਦੇ ਵਿੱਚ ਰਹਿ ਕੇ ਹੱਕ ਮੰਗੋ। ਜਦੋਂ ਸਾਡੇ ਡਾਕੇ ਪੈਂਦੇ ਹੱਕਾਂ ਤੇ ਉਦੋਂ ਇਹ ਕੋਈ ਨਹੀਂ ਬੋਲਦਾ ਇਹਨਾਂ ਪਾਰਟੀਆਂ 'ਚ ਬੈਠਾ। ਜਿਹੜੇ ਪੱਗਾਂ ਵਾਲੇ ਆ ਉਹਨਾਂ ਨੂੰ ਕੀ ਕਿਹਾ ਜਾਵੇ? ਤੇ ਪਰ ਜਦੋਂ ਕੋਈ ਦੀਪ ਸਿੱਧੂ ਵਰਗਾ ਵੀਰ ਝੰਝੋੜਦਾ ਅੰਦਰੋਂ ਨੌਜਵਾਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਵਰਗਾ, ਫਿਰ ਕਹਿੰਦੇ ਗਰਮ ਗੱਲਾਂ ਕਰਦੇ ਆ, ਇਹ ਵੱਖਵਾਦੀ ਗੱਲਾਂ ਕਰਦੇ ਆ, ਇਹ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ, ਤੇ ਜੇ ਕਹੀਦਾ ਭਾਈ ਆ ਜਾਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਆ ਕਿ ਉਹ ਰਾਜ ਨਹੀਂ ਚਾਹੀਦਾ, ਉਹਦੇ ਬਾਰੇ ਕੋਈ ਸਾਡੇ ਦੁਸ਼ਮਣ ਵੀ ਨਹੀਂ ਦੱਸ ਸਕਦੇ ਵੀ ਉਸ 40 ਸਾਲਾਂ ਰਾਜ ਦੇ ਵਿੱਚ ਕਿਹਦੇ ਨਾਲ ਧੱਕਾ ਹੋਇਆ, ਕਿਹਦੇ ਨਾਲ ਬੇਇਨਸਾਫੀ ਹੋਈ, ਜਾਂ ਕਿਹਨੂੰ ਨਿਆਂ ਨਹੀਂ ਮਿਲਿਆ, ਜਾਂ ਕਿਹਨੂੰ ਰੋਟੀ ਨਹੀਂ ਮਿਲੀ, ਕੋਈ ਭੁੱਖਾ ਰਿਹਾ ਉਸ ਰਾਜ ਦੇ ਵਿੱਚ? ਕਹੀਦਾ ਉਦੋਂ ਪਿੱਛੇ ਚੱਲ ਵੜੋ, ਕਲਗੀਆਂ ਵਾਲੇ ਪਾਪੂ ਤੋਂ ਥਾਪੜਾ ਲੈ ਕੇ ਆਏ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਜਿੱਥੇ ਦੁਸ਼ਟਾਂ ਤੋਂ ਬਦਲਾ ਲਿਆ ਸੋਧ ਸੋਧ ਕੇ, ਗੰਗੂ ਵਰਗੇ, ਵਜੀਦੇ ਵਰਗੇ, ਉੱਥੇ ਫਿਰ ਸਿੱਖ ਰਾਜ ਵੀ ਕਾਇਮ ਕੀਤਾ, ਖਾਲਸਾ ਰਾਜ। ਉਹਦੇ ਵਿੱਚ ਕੀ ਹੋਇਆ ਸੀ? ਕਿਸਾਨਾਂ ਨੂੰ ਵੀ ਕਹੀਦਾ, ਜਿਹੜੇ ਅੰਮ੍ਰਿਤਧਾਰੀ ਆਗੂ ਆ, ਮੇਰੀ ਗੱਲ ਵੀ ਹੋ ਰਹੀ ਸੀ ਪਰਸੋਂ, ਉਹ ਗੁਰਸਿੱਖਾਂ ਨੂੰ ਕੁਛ ਜਥੇਬੰਦੀਆਂ ਦੇ ਆਗੂਆਂ ਨੂੰ ਸੰਦੇਸ਼ ਦੇ ਰਹੇ ਸੀ ਕਿ ਤੁਸੀਂ ਕੋਈ ਟਾਈਮ ਬਣਾ ਕੇ ਟਿਕਰੀ ਬਾਰਡਰ ਤੇ ਪਹੁੰਚੋ। ਕਾਨਫਰੰਸ ਚੱਲ ਰਹੀ ਸੀ ਮੋਬਾਈਲ ਦੇ ਵਿੱਚ, ਫਿਰ ਮੈਂ ਬੋਲਿਆ, ਮੈਂ ਕਿਹਾ ਜੀ ਵੈਸੇ ਤਾਂ ਮੈਂ ਤੁਹਾਡੇ ਬਚਨ ਸੁਣਨੇ ਸੀ ਪਰ ਹੁਣ ਮੈਨੂੰ ਮਾੜਾ ਜਿਹਾ ਬੋਲ ਲੈਣ ਦਿਓ। ਮੈਂ ਕਿਹਾ ਜੀ ਕਿਸਾਨੀ ਮੋਰਚੇ ਤੇ ਸਿਹਾਕ ਚਾਂ ਲੱਗੇ ਆ, ਪਰ ਉਹਦੇ ਵਿੱਚ ਇਕੱਲੇ ਪੰਜਾਬ ਵਾਲਿਆਂ ਨੇ ਨਹੀਂ, ਯੂਪੀ ਵਾਲੇ, ਰਾਜਸਥਾਨ, ਹਰਿਆਣੇ ਵਾਲਿਆਂ ਨੇ, ਸਾਰਿਆਂ ਨੇ ਲੋਕਾਂ ਨੇ ਆਉਣਾ। ਦੂਜੀ ਗੱਲ ਉਹਦੇ ਵਿੱਚ ਕਿਸਾਨੀ ਦੇ ਵਿੱਚ ਜਾਟ ਆ, ਜਿੰਨੇ ਵੀ ਹਰਿਆਣੇ ਦੇ ਲੋਕ, ਹਰਿਆਣਵੀ ਜਿਹੜੇ ਸਿੱਖਾਂ ਤੋਂ ਹਟ ਗਏ ਆ, ਉਹਨਾਂ ਨੇ ਵੀ ਆਉਣਾ, ਉਹਨਾਂ ਦੇ ਆਗੂਆਂ ਦੀ ਜ਼ਿੰਮੇਵਾਰੀ ਵੀ ਆ, ਸਾਡੀ ਵੀ ਨਾਲ। ਪਰ ਸਿੱਖ ਆਗੂਆਂ ਤੋਂ, ਇਤਿਹਾਸ ਨੇ ਵੀ ਤੇ ਅੱਜ ਲੋਕਾਂ ਨੇ ਵੀ ਪੁੱਛਣਾ, ਸਿੱਖ ਜਥੇਬੰਦੀਆਂ ਤੋਂ, ਆਗੂਆਂ ਤੋਂ, ਸਾਰੇ ਸਤਿਕਾਰਯੋਗ, ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲਦਾ, ਪਰ ਉਹਨਾਂ ਨੂੰ ਪੁੱਛਿਆ ਜਾਣਾ ਕਿ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ ਦਾ ਲੱਗਾ, ਸਾਲ ਤੋਂ ਉੱਪਰ ਲੰਘ ਗਿਆ, ਤੇ ਜਿਹੜਾ ਅਟੇ ਟਾਈਮ ਜਿਹੋ ਜਿਹਾ ਸਰਕਾਰ ਨੇ ਐਕਸ਼ਨ ਲਿਆ ਉਹੋ ਜਿਹਾ ਮੋਰਚਾ ਅੰਮ੍ਰਿਤਸਰ ਸਾਹਿਬ ਲੱਗ ਗਿਆ। ਸਾਡੇ ਬਜ਼ੁਰਗ ਮਾਵਾਂ ਆਪਣੇ ਪੁੱਤਾਂ ਨਾਲ ਹੋ ਰਹੀ ਬੇਇਨਸਾਫੀ ਨੂੰ ਨਾ ਝੱਲਦਿਆਂ ਹੋਇਆਂ, ਜਿੱਥੇ ਉਹਨਾਂ ਨੂੰ ਆਪਣੇ ਪੇਟ ਵਿੱਚ 9-9 ਮਹੀਨੇ ਰੱਖ ਕੇ ਤੇ ਉਹਨਾਂ ਨੂੰ ਇਸ ਧਰਤੀ ਤੇ ਲਿਆਂਦਾ ਤੇ ਪੰਥ ਦੀ ਸੇਵਾ ਕਰਨ, ਅੱਜ ਤੋਰੇ ਦਵਾਵਾਂ ਦੇ ਕੇ ਉਹਨਾਂ ਨੂੰ ਤਿਲ ਤਿਲ ਕਰਦੇ ਹੋਏ ਅਸਾਮ ਦੀ ਜੇਲ੍ਹ ਵਿੱਚ ਨਾ ਵੇਖਦੀਆਂ ਹੋਈਆਂ, ਫਿਰ ਆਪਣੇ ਆਪ ਨੂੰ ਭੱਠੀ ਦੇ ਵਿੱਚ ਪਾਉਂਦਿਆਂ ਹੋਇਆਂ ਭੁੱਖ ਹੜਤਾਲ ਤੇ ਬਹਿ ਗਈਆਂ, ਉਹਨਾਂ ਬਾਰੇ ਤੁਹਾਨੂੰ ਪੁੱਛਿਆ ਜਾਣਾ ਸਿੱਖ ਆਗੂਆਂ ਨੂੰ ਵੀ ਕੀ ਕਰਨੇ ਹੋ ਤੁਸੀਂ? ਇੱਥੇ ਆ ਕੇ ਹਾਜ਼ਰੀ ਲਵਾ ਕੇ ਚਲੇ ਜਾਣਾ, ਮੈਕ ਤੇ ਬੋਲ ਕੇ ਚਲੇ ਜਾਣਾ? ਕੋਈ ਮੈਨੂੰ ਵੀ ਸਵਾਲ ਕਰ ਸਕਦਾ ਪਰ ਮੇਰੇ ਮਗਰ ਨਾ ਕੋਈ ਛੱਜ ਵੱਜਾ, ਨਾ ਮੇਰੇ ਮਗਰ ਕੋਈ ਪੂਛ ਜਹੇਦਾਰੀ ਦੀ ਲੱਗੀ, ਨਾ ਕਿਸੇ ਡੇਰੇਦਾਰ ਦੀ, ਨਾ ਕਿਸੇ ਅਹੁਦੇ ਦੀ, ਸਾਰੇ ਸਤਿਕਾਰਯੋਗ ਆ। ਜੇ ਕੋਈ ਕਹੇ ਤੂੰ ਫਿਰ ਵੀ ਕਿਉਂ ਬੋਲਦਾ, ਫਿਰ ਮੈਂ ਕਹਿ ਦੂੰ ਇੰਨਾ ਕੁ ਹੱਕ ਮੈਂ ਰੱਖਦਾ ਵੀ ਮੇਰੀ ਜ਼ਿੰਦਗੀ ਵਿੱਚ ਜਿੰਨੇ ਕੁ ਸੰਘਰਸ਼ ਆਏ, 6 ਮਹੀਨੇ ਬਰਗਾੜੀ,
ਜਿਹੜਾ ਅਸੀਂ 13 14 ਅਕਤੂਬਰ ਨੂੰ ਜਿਹੜਾ ਕੋਟਕਪੂਰੇ ਬਹਿ ਕੇ ਡਾਂਗਾ ਤੇ ਗੋਲੀਆਂ ਖਾਧੀਆਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ 'ਚ ਜਦੋਂ CBI ਨੇ ਰਿਪੋਰਟ ਕਲੋਜ਼ ਕੀਤੀ ਜਿਹੜੀ ਬੇਅਬਦੀ ਦੀ ਉਦੋਂ ਫਿਰ ਮੁਹਾਲੀ ਦੇ ਵਿੱਚ ਜਦੋਂ ਅਸੀਂ ਜਾ ਰਹੇ ਸੀ ਮੋਰਚਾ ਲੱਗਾ ਸੀ ਉਦੋਂ ਵੀ ਕਾਨਾਂ ਦੇ ਪੱਤੇ ਪੜਵਾਏ ਫਿਰ ਮੈਂ ਕਹੂੰ ਮੇਰੇ ਦੋ ਚਾਚੇ ਇੱਕ ਦਰਬਾਰ ਸਾਹਿਬ ਸ਼ਹੀਦ ਹੋਇਆ ਸੰਤਾਂ ਨਾਲ ਇੱਕ ਬ੍ਰਹਮੇ ਦਾ ਸਾਥੀ ਚਲੋ ਬਾਬਾ ਜੀ ਕਹਿ ਰਹੇ ਸੀਗੇ ਵੀ ਸੰਤਾਂ ਤੋਂ ਬਾਅਦ ਕਈ ਕਹਿੰਦੇ ਕਿਸੇ ਨੇ ਕੁਛ ਕੀਤਾ ਨਹੀਂ ਤੇ ਭਾਈ ਅਵਤਾਰ ਸਿੰਘ ਬ੍ਰਹਮੇ ਨੂੰ ਸੰਤਾਂ ਵਾਲਾ ਖਿਤਾਮ ਮਿਲਦਾ ਕਿ ਉਸ ਕੱਦ ਦੇ ਤੇ ਉਸ ਲੈਵਲ ਦਾ ਉਹਨਾਂ ਨੇ ਸੰਘਰਸ਼ ਲੜਿਆ ਬਾਬਾ ਮਾਣੋ ਚਾਲ ਵਰਗੇ ਥੰਮ ਬੜੇ ਹੋਏ ਆ ਸਰਦਾਰ ਗਜਿੰਦਰ ਸਿੰਘ ਵਰਗੇ ਅੱਜ ਤੱਕ ਜ਼ਿਲ੍ਹਾ ਵਤਨੀ ਕੱਟ ਰਹੇ ਆ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਆਪਦੀ ਕੌਮ ਲਈ ਹੱਕਾਂ ਦੀ ਖਾਤਰ ਲੜੇ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਤੇ ਹੁਣ ਜਿਹੜੇ ਅੱਜ 92 MLA ਆ ਇਹਨਾਂ 'ਚੋਂ ਕਿੰਨੇ ਸਾਡੇ ਨਿੱਜੀ ਆ ਜਿਹੜੇ ਸੰਤਾਂ ਦੀ ਗੱਲ ਹੀ ਕਰਦੇ ਸੀ ਹੁਣ ਦੀ ਨਹੀਂ ਮੈਂ ਗੱਲ ਕਰਦਾ ਪਹਿਲਾਂ ਦੀ ਗੱਲ ਨਾਮ ਹੀ ਲੈ ਸਕਦਾ ਮੈਂ ਜਿੰਨੇ ਅੰਮ੍ਰਿਤਧਾਰੀ ਆ ਉਹਨਾਂ ਤੋਂ ਬਿਨਾਂ ਵੀ ਜਿਹੜੇ 92 MLA ਆ ਨਿੱਜੀ ਤੌਰ ਤੇ ਜਿਨ੍ਹਾਂ ਨਾਲ ਪਿਆਰ ਆ ਸਾਡਾ ਉਹ ਸੰਤਾਂ ਦੀ ਗੱਲ ਹੀ ਕਰਦੇ ਸੀ ਅੱਜ ਵੀ ਉਹ ਕਹਿੰਦੇ ਦੀਪ ਸਿੱਧੂ 101% ਸਹੀ ਸੀ ਅੰਮ੍ਰਿਤਪਾਲ ਸਿੰਘ ਸਹੀ ਆ ਇੱਕ ਮੇਰੇ ਇਲਾਕੇ ਦਾ ਵੀਰ ਉਹ ਵੱਡੀ ਟਿਕਟ ਦਾ ਦਾਅਵੇਦਾਰ ਆ ਉਹ ਕਹਿੰਦਾ ਕੋਈ ਮੇਰੇ ਤੱਕ ਪਹੁੰਚ ਹੋਈ ਅੰਮ੍ਰਿਤਪਾਲ ਦੇ ਜਿਹੜੇ ਨਾਲ ਸਿੰਘ ਫੜੇ ਆ ਕਿਸੇ ਦੋ ਚਾਰ ਕਹਿੰਦਾ ਮੈਂ ਕੁਝ ਮੇਨ ਅਫਸਰਸ਼ਾਹੀ ਨਾਲ ਗੱਲ ਕੀਤੀ ਤੇ ਉੱਤੋਂ ਤੱਕ ਪਤਾ ਲੱਗ ਗਿਆ ਤੇ ਮੈਨੂੰ ਦਾਬੇ ਵੱਜੇ ਵੀ ਇਸ ਮਸਲੇ ਤੇ ਗੱਲ ਕੀਤੀ ਤੇ ਖਬਰਦਾਰ ਹੋ ਜਾ ਪਾਰਟੀ 'ਚੋਂ ਬਾਹਰ ਹੋਏਗਾ ਫਿਰ ਮੈਂ ਉਹਨੂੰ ਕਿਹਾ ਵੀਰ ਜੇ ਕੱਲ ਨੂੰ ਹੁਣ ਤੈਨੂੰ ਵੋਟਾਂ ਸਾਨੂੰ ਪਾਉਣੀਆਂ ਪੈਣ ਕਿਹੜੇ ਮੂੰਹ ਨਾਲ ਪਾਵਾਂਗੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਕਾਂਗਰਸ ਨੂੰ ਪਾ ਦਾਂਗੇ ਉਦੋਂ ਬਾਅਦ ਕੋਈ ਆਏ ਉਹਨਾਂ ਨੇ ਵੀ ਸਾਡੇ ਨਾਂ ਤੇ ਜਿਨ੍ਹਾਂ ਨੇ ਦਾਅਵਾ ਕੀਤਾ ਉਹਨਾਂ ਨੂੰ ਵੀ ਨਹੀਂ ਪਰ ਨੋਟਾਂ ਤਾਂ ਹੈਗਾ ਜੀ ਉਹ ਘਸਾਵਾਂਗੇ ਅਸੀਂ ਇਸ ਕਰਕੇ ਅਸੀਂ ਵੋਟਾਂ ਪਾਈਆਂ ਤੇ ਹੱਕ ਰੱਖਦੇ ਹਾਂ ਤੇ ਭਗਵੰਤ ਮਾਨ ਸਿੰਘ ਨੂੰ ਮੈਂ ਕਹਿੰਦਾ ਕਿ ਤੇਥੋਂ ਪਹਿਲਾਂ ਵੀ ਕੋਈ ਕਹਿੰਦਾ ਸੀ ਮੈਨੂੰ ਕੀੜੀ ਤੁਰੀ ਜਾਂਦੀ ਧਰਤੀ ਤੇ ਦੀਦੀ ਆ ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਚੋਰੀ ਕਰਕੇ ਦੁਸ਼ਟ ਝੂਠੇ ਸੌਦੇ ਵਾਲੇ ਦੇ ਚੇਲਿਆਂ ਨੇ ਪੋਸਟਰ ਲਾ ਕੇ ਬੇਅਬਦੀ ਕਰਤੀ ਉਹ ਕੋਈ ਨਹੀਂ ਦਿਸੇ ਪਰ ਫਿਲਮਾਂ ਦੀ ਪੋਸਟਰਾਂ ਦੀ ਰਾਖੀ ਕਰਾਤੀ ਤੇ ਅੱਜ ਹਾਲਾਤ ਵੇਖ ਲਾ ਉਹਨਾਂ ਦੇ ਤੇ ਜੇ ਭਗਵੰਤ ਮਾਨ ਸਾਹਿਬ ਤੈਨੂੰ ਨਹੀਂ ਦਿਸ ਰਹੀਆਂ ਸਾਡੀਆਂ ਮਾਵਾਂ ਭੁੱਖੀਆਂ ਤਿਲ ਤਿਲ ਵਿਲਕਦੀਆਂ ਜਿਹੜਾ ਤੂੰ ਸੋਸ਼ਲ ਮੀਡੀਆ ਤੋਂ ਹੀ ਪੈਦਾ ਹੋ ਕੇ ਆਇਆ ਤੇ ਉਸੇ ਸੋਸ਼ਲ ਮੀਡੀਆ ਤੇ ਸਾਡੀਆਂ ਮਾਵਾਂ ਬੇਹੋਸ਼ ਹੁੰਦੀਆਂ ਦੀਆਂ ਫੋਟੋ ਜਾ ਰਹੀਆਂ ਵੀਡੀਓ ਜਾ ਰਹੀਆਂ ਕੋਈ ਤੇਰੇ ਨਾਲ ਰਹਿਣ ਵਾਲੇ ਮੁਰਦਾ ਤਾਂ ਨਹੀਂ ਸਾਰੇ ਜਿਹੜੇ ਤੈਨੂੰ ਵਿਖਾਉਂਦੇ ਨਹੀਂ ਸੀਐਮ ਸਾਹਿਬ ਆ ਕੀ ਹੋ ਰਿਹਾ ਤੇ ਯਾਦ ਰੱਖੀ ਉਹ ਕੀੜੀ ਨਾ ਦਿਸਣ ਵਾਲਿਆਂ ਨੇ ਤਾਂ ਫਿਰ ਵੀ ਕੁਝ ਸਮਾਂ ਰਾਜ ਵੇਖਿਆ ਤੇ ਕੀਤਿਆ ਤੇ ਉਹਨਾਂ ਨੇ ਵੱਡਾ ਕੁਝ ਬਣਾਇਆ ਰਾਜ ਦੇ ਨਾਂ ਤੇ ਪਰ ਤੇਰੀਆਂ ਜੜਾਂ ਉੱਪਰ ਹੀ ਆ ਤੇ ਵੋਟਾਂ ਪਾਈਆਂ ਤੈਨੂੰ ਮੈਂ ਤਾਂ ਖਾਸ ਕਰਕੇ ਦਾਅਵੇ ਨਾ ਕਹੂੰਗਾ ਮੇਰੇ ਕੋਲੇ ਕੌਲਾਂ ਵੀ ਆ ਫੋਨ ਤੇ ਤੇਰਨਾ ਜਦੋਂ ਕਰਦੇ ਹੁੰਦੇ ਸੀ ਸਕਰੀਨ ਸ਼ਾਟ ਵੀ ਹੈਗੇ ਆ ਜਦੋਂ ਮਾੜੇ ਚੰਗੇ ਬੰਦੇ ਬਾਰੇ ਵੀ ਤੈਨੂੰ ਕਹਿੰਦੇ ਸੀ ਤੇਰੀ ਪਾਰਟੀ ਦਾ ਨੁਕਸਾਨ ਕਰਦੇ ਆ ਬਾਪੂ ਸੂਰ ਸਿੰਘ ਕੋਲੇ ਤੋਂ ਆਉਂਦਾ ਸੀ ਤੈਨੂੰ ਕਹਿੰਦੇ ਸੀ ਤੇਰੀ ਪਾਰਟੀ ਤੇਰੀਆਂ ਲੱਤਾਂ ਖਿੱਚਣ ਵਾਲੇ ਆ ਬੰਦੇ ਇਹਨਾਂ ਨੂੰ ਪਾਸੇ ਕਰ ਇਸ ਕਰਕੇ ਜਾਗਣ ਦੀ ਲੋੜ ਆ ਇਹ ਸਾਡੇ ਹੱਕ ਦੀ ਗੱਲ ਆ ਤੇ ਜਿਹੜੇ ਸਾਡੇ ਵਿੱਚੋਂ ਇਹ ਕਹਿੰਦੇ ਆ ਵੀ ਐਂ ਬਹਿ ਗਏ ਭੁੱਖ ਹੜਤਾਲਾਂ ਤੇ ਤੁਹਾਨੂੰ ਇੱਕ ਦੁੱਗ ਝੂਠ ਦਾ ਕਈ ਤੁਰੀਆਂ ਫਿਰਦੀਆਂ ਇੱਕ ਦਾ ਨਾਂ ਲੈਤਾ ਪਰ ਇਹਨਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ ਗੁਰੂ ਨੂੰ ਅਸੀਂ ਜਵਾਬ ਦੇ ਆ ਗੁਰੂ ਸਾਡੇ ਅੰਦਰ ਦੀ ਜਾਣਦਾ ਗੁਰੂ ਸਾਹਿਬ ਸਾਡੇ ਸੰਘਰਸ਼ ਬਾਰੇ ਜਾਣਦਾ ਇਹ ਲੋਕਾਂ ਨੇ ਦੀਪ ਸਿੱਧੂ ਨੂੰ ਜਾਣ ਤੋਂ ਬਾਅਦ ਵੀ ਨਹੀਂ ਬਖਸ਼ਿਆ ਗਦਾਰ ਤੱਕ ਕਹਿੰਦੇ ਆ ਜਿਹੜੇ ਆਪ ਗਦਾਰ ਆ ਖੁਦ ਪੰਥ ਦੇ ਪੰਜਾਬ ਦੇ ਤੇ ਗੁਲਾਮ ਆ ਉਹ ਸਿੱਖਾਂ ਦੇ ਦੁਸ਼ਮਣਾਂ ਦੇ ਉਹਨਾਂ ਦੇ ਪੱਟੇ ਉਹਨਾਂ ਦੇ ਗਲ ਵਿੱਚ ਤੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਬਖਸ਼ਣਾ ਇੱਥੋਂ ਤੱਕ ਉਹਨਾਂ ਨੇ 20-20 ਸਦੀ ਦੇ ਮਹਾਨ ਸਿੱਖ ਜਰਨੈਲ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਪਾਧੀ ਮਿਲੀ ਹੋਈ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਕਾਂਗਿਆਰੀ ਇਹ ਦੁਸ਼ਟ ਲੋਕ ਤੇ ਉੱਥੇ ਹੀ ਮੈਂ ਕਹਿਣਾ ਚਾਹੁੰਦਾ ਹਿੰਦੂ ਵੀਰ ਜਿਹੜੇ ਸੰਤਾਂ ਦੀ ਫੋਟੋ ਨੂੰ ਗਲਵਕੜੀਆਂ ਪਾ ਕੇ ਰੋਣ ਵਾਲੇ ਅੱਜ ਵੀ ਹੈਗੇ ਆ ਮੇਰੇ ਮਿੱਤਰ ਹੈਗੇ ਬੜੇ ਮੁਸਲਮਾਨਾਂ ਦੀ ਤਾਂ ਗੱਲ ਹੀ ਛੱਡੋ ਨਾ ਉਹਨਾਂ ਨੇ ਤਾਂ ਕਿਹਾ ਸੀ ਕਿ ਤੁਹਾਡੇ ਤੋਂ ਵੱਧ ਕਿਸਮਤੀ ਇੱਕ ਫਰਿਸ਼ਤਾ ਆਇਆ ਸੀ ਸੰਭਾਲਿਆ ਨਹੀਂ ਗਿਆ ਸੰਤ ਜਰਨੈਲ ਸਿੰਘ ਬਾਰੇ ਸਾਡੇ ਵਕੀਲ ਜਿਹੜੇ ਗਏ ਸੀ ਪਾਕਿਸਤਾਨ ਦਰਸ਼ਨ ਕਰਨ ਉਹਨਾਂ ਨੂੰ ਇੱਕ ਬਜ਼ੁਰਗ ਨੇ ਕਿਹਾ ਸੀਗਾ ਮੁਸਲਮਾਨਾਂ ਦੇ ਨੇ ਜਿਹਨੇ ਪੁੱਛਿਆ ਸੀ ਪੰਜਾਬ ਦੀ ਧਰਤੀ ਤੋਂ ਆਏ ਆ ਤੇ ਰੋ ਪਿਆ ਸੀ ਉਹ ਸੰਤ ਬਾਬਾ ਜਰਨੈਲ ਸਿੰਘ ਨੂੰ ਯਾਦ ਕਰਦਾ ਇਸ ਕਰਕੇ ਪਰ ਹਿੰਦੂ ਵੀਰ ਦਿੱਲੀ ਵਿੱਚ ਬੈਠੇ ਆ ਅੱਜ ਵੀ ਹੈਗੇ ਆ ਕਿਸੇ ਵੀਰ ਨੇ ਜਿਹੜੀ ਨਵਾਜ਼ ਵਾਲੀ ਫੋਟੋ ਚੱਲੀ ਪੁਲਿਸ ਨੇ ਲੱਤਾਂ ਮਾਰੀਆਂ ਜੇ ਉੱਥੇ ਕਿਸੇ ਹਿੰਦੂ ਵੀਰ ਮੰਦਰ ਅੱਗੇ ਬੈਠੇ ਹੁੰਦੇ ਸੜਕ ਤੇ ਉਹਨਾਂ ਨੂੰ ਕੋਈ ਦੁਸ਼ਟ ਪੁਲਿਸ ਵਾਲਾ ਲੱਤ ਮਾਰਦਾ ਸੀ ਉਹਦੇ ਤੇ ਵੀ ਵਿਰੋਧ ਕਰਨਾ ਸੀ ਇਹ ਰੱਬ ਦਾ ਨਾਂ ਲੈ ਰਹੇ ਆ ਪਰ ਉਹ ਮੁਸਲਮਾਨਾਂ ਨੂੰ ਮਾਰੀਆਂ ਤੇ ਇਸ ਭਾਰਤ ਦੀ ਧਰਤੀ ਤੇ ਰੋਸ ਪੈਦਾ ਹੁੰਦਾ ਇਸ ਕਰਕੇ
कि एक पास तुसी कहने आ कि मुसलमान साडे ते वादे कर दिया पाकिस्तान साडे ते पर ओ उन्हां दे धर्म दे लोग जे अपने उन्हां वक्त हो गया नवाज का वह सड़क से बह गए कोई आखिर नहीं आ गई जो वे वे मंत्रियों ने लंघना होंगे उदो कि जाम लग जाते एक कबीर ने पोस्ट पाई उत्ते थले कुछ हिंदुआ के नाँ से गलत कमेंट करते वो वीर लाए वो अखड़ा मैं देखता भी सोशल मीडिया एड्डी परवाह करने की लड़ वो कह रहा हिंदू इन्ने विरुद्ध सिखा दे मैं तो अज वेख्या मैं उन्होंने कहना नहीं वीर तू भोला आ वेख दरबार साहब हिंदू झोलियां अड्ड अड्ड गुरु रामदास पातशाह के दर से रोंदे झोलियां भरते किवें कह दोगे ये लोग हिंदू नहीं जिवें मुसलमान रंग जे मुसलमान नहीं वजीदा मुसलमान नहीं उवें लोग ये मौका फरस्त लोग जां ये कट्टड़वादी लोग ਉਹ ਕੇਵਲ ਹਿੰਦੂਆਂ ਦਾ ਲੈਵਲ ਲਾ ਕੇ ਜਿਨ੍ਹਾਂ ਦੇ ਵਿੱਚੋਂ ਹੀ ਆ ਸਿਵ ਸੈਨਾ ਆਰ ਆਰ ਐਸ ਹੋਰ ਕਿੰਨਾ ਕੁਛ ਪਰ ਇੰਨੀਆਂ ਮੜ ਜਾਂਦੀਆਂ ਗੱਲਾਂ ਤੇ ਅੱਖਾਂ ਨਾਲ ਵੇਖਿਆ ਕਰੋ ਜੋ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ ਕਿ ਕਿਸੇ ਦੀ ਸੁਣੀ ਤੇ ਗੱਲ ਨਹੀਂ ਯਕੀਨ ਕਰਨਾ ਜਿਹੜੀ ਗੱਲ ਤੁਸੀਂ ਪ੍ਰਤੱਖ ਆਪ ਨਹੀਂ ਆਪਦੇ ਕੰਨੀ ਸੁਣ ਲੈਂਦੇ ਵੇਖ ਲੈਂਦੇ ਅੱਖਾਂ ਦੇ ਨਾਲ ਇਸ ਕਰਕੇ ਜੇ ਇਹ ਚੀਜ਼ਾਂ ਤੇ ਅਸੀਂ ਗੌਰ ਕਰ ਲਈਏ ਫਿਰ ਜਿਹੜੀਆਂ ਬਾਬਾ ਜੀ ਨੇ ਦੱਸਿਆ ਬਾਬਾ ਬਖਸ਼ੀਸ਼ ਸਿੰਘ ਨੇ ਕਿ ਉਧਰੋਂ ਸੁਣੀ ਮਾੜੀ ਜੀ ਗੱਲ ਤੇ ਇੱਥੇ ਆ ਕੇ ਵਧਾ ਕੇ ਕਰਤੀ ਤੇ ਜੇ ਸਾਨੂੰ ਗੁਰੂ ਦਾ ਡਰ ਪੈ ਗੁਰੂ ਸਾਹਿਬ ਦੀ ਸੰਗਤ ਗੁਰੂ ਸਾਹਿਬ ਜੀ ਦੇ ਜੇ ਬਚਨ ਸਾਨੂੰ ਯਾਦ ਆ ਜਾਣ ਕਿ ਵਿਸਰ ਗਈ ਸਭ ਤਾਤ ਪਰਾਈ ਕਦੋਂ ਜਬ ਤੇ ਸਾਧ ਸੰਗਤ ਮੋਹਿ ਪਾਈ ਨਾ ਕੋ ਬੈਰੀ ਨਾ ਹੈ ਬਗਾਨਾ ਸਗਲ ਸੰਗ ਹਮਕੋ ਬਣ ਆਈ ਅਸੀਂ ਗੁਰੂ ਦੇ ਬਚਨਾਂ ਨੇ ਸਾਡਾ ਉਪਾਰ ਉਤਾਰਾ ਕਰਨਾ ਜੇ ਗੁਰੂ ਦੇ ਬਚਨ ਸਾਡੇ ਹਿਰਦੇ ਵਿੱਚ ਹੋਣਗੇ ਫਿਰ ਹੀ ਅਸੀਂ ਸੰਘਰਸ਼ਾਂ 'ਚ ਕਾਮਯਾਬ ਹੋਵਾਂਗੇ ਫਿਰ ਹੀ ਜੇ ਸੰਘਰਸ਼ 'ਚ ਬੈਠਿਆਂ ਸਾਨੂੰ ਕੋਈ ਜ਼ਬਰ ਦਾ ਸਾਹਮਣਾ ਕਰਨਾ ਪੈਂਦਾ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਜਿਉਂ ਮੰਦਰ ਕੋ ਥੰਮੇ ਥੰਮਣ ਤਿਉਂ ਗੁਰ ਕਾ ਸ਼ਬਦ ਮਣੇ ਅਸ ਥੰਮਣ ਤੇ ਮਨ ਨੇ ਝਲਣਾ ਪਹਿਲਾਂ ਜ਼ਬਰ ਫਿਰ ਸਰੀਰ ਨੇ ਨਾਲ ਸਾਥ ਦੇਣਾ ਜੇ ਸਾਡਾ ਮਨ ਹੀ ਡੋਲ ਗਿਆ ਵੀ ਸਰਕਾਰ ਸਾਡੇ ਤੇ ਧੱਕਾ ਕਰੂਗੀ ਇੱਥੇ ਅਸੀਂ ਬੋਲੇ ਇੱਥੋਂ ਅਸੀਂ ਬੈਠੇ ਮੋਰਚੇ 'ਚ ਤੇ ਸਾਨੂੰ ਚੱਕ ਕੇ ਪੰਜਾਬ ਸਰਕਾਰ ਜੇਲ੍ਹਾਂ ਹੀ ਨਾ ਸਿੱਟ ਦੇ ਸਿੱਟ ਦੇਵੇ ਭਾਈ ਦੱਸ ਕੇ ਜੇ ਕਸੂਰ ਦੱਸ ਕੇ ਸਿੱਟੂਗੀ ਤੇ ਫਿਰ ਅਸੀਂ ਬੇਕਸੂਰੇ ਹਾਂ ਤੇ ਜੇ ਉਹ ਫਿਰ ਵੀ ਸਿੱਟੂਗੀ ਫਿਰ ਉਹਨਾਂ ਨੂੰ ਵੀ ਤਾਂ ਲੇਖੇ ਦੇਣੇ ਪੈਣੇ ਜਾ ਕੇ ਕਿਤੇ ਭਗਵੰਤ ਮਾਨ ਹੀ ਕਹਿੰਦਾ ਰਿਹਾ ਵੀ ਬਿਅੰਤੇ ਬੁੱਚੜ ਵਰਗਿਆਂ ਨੂੰ ਲੇਖੇ ਦੇਣੇ ਪੈਣੇ ਦਰਗਾਹ 'ਚ ਇੰਦਰਾ ਵਰਗਿਆਂ ਨੂੰ ਹੈਗਾ ਸਪੀਚਾਂ ਇਹ ਕਮੇਡੀ ਵਾਲੇ ਕਿਹੜਾ ਘੱਟ ਕਰਦੇ ਹੁੰਦੇ ਆ ਸਾਰੇ ਲੀਡਰਾਂ ਨਾਲ ਇਹ ਤਾਂ ਇੱਥੋਂ ਹੀ ਪੈਦਾ ਹੋਇਆ ਸੀ ਇਹਨਾਂ ਦੀਆਂ ਸਾਰੀਆਂ ਦੱਸ ਦੱਸ ਕੇ ਕਰਤੂਤਾਂ ਤੇ ਫਿਰ ਆਪ ਵੀ ਜੇ ਉਸੇ ਰੰਗ ਵਿੱਚ ਹੀ ਗਵਾਚਾ ਰਿਹਾ ਜਿਹੜੇ ਆਪਦੇ ਫਰਜ਼ ਆ ਪੰਜਾਬ ਵਾਸਤੇ ਉਹ ਕੰਮ ਕਰ ਰਿਹਾ ਨੌਕਰੀਆਂ ਦੇ ਰਿਹਾ ਕੋਈ ਸ਼ੱਕ ਨਹੀਂ ਪਰ ਸਿੱਖ ਪੰਥ ਦੀ ਜਿੱਥੇ ਗੱਲ ਆ ਤੇ ਬੇਨਤੀ ਇਹੀ ਆ ਜਥੇਦਾਰ ਸਾਹਿਬ ਨੇ ਕਮੇਟੀ ਬਣਾਈ ਹੋਈ ਆ ਪਰ ਉਹ ਕਮੇਟੀ ਨੂੰ ਤੇ ਜਥੇਦਾਰ ਸਾਹਿਬ ਨੂੰ ਪਰਿਵਾਰਾਂ ਦੀ ਹਾਲਤ ਵੇਖ ਕੇ ਸਮਾਂ ਵੇਖ ਕੇ ਜੇਲ੍ਹ ਵਿੱਚ ਸਿੰਘਾਂ ਦਾ ਵਕਤ ਨਹੀਂ ਵੇਖਣਾ ਚਾਹੀਦਾ ਵੀ ਵਿੱਚ ਵੀਰਵਾਰ ਤੇ ਸ਼ੁੱਕਰਵਾਰ ਆ ਜਾਊਗਾ ਆਪਾਂ ਐਤਵਾਰ ਰੱਖਾਂਗੇ ਏਦਾਂ ਦੀ ਗੱਲ ਕੋਈ ਨਹੀਂ ਜਥੇਦਾਰ ਸਾਹਿਬ ਜੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ ਜੇ ਦਿਲੋਂ ਸਰਕਾਰ ਨੂੰ ਚੇਤਾਵਨੀ ਦੇ ਦੇਣ ਤੇ ਮਸਲਾ ਬਾਲਾ ਲੰਮਾ ਨਹੀਂ ਜਥੇਬੰਦੀਆਂ ਦੇ ਆਗੂ ਸੰਪਰਦਾਵਾਂ ਦੇ ਆਗੂ ਪਰ ਗੱਲ ਉਹ ਆ ਕਿ ਜਿਹੜੀ ਮਨ ਚੋਂ ਕਹੀ ਉਹਦਾ ਅਸਰ ਹੁੰਦਾ ਸਰਕਾਰਾਂ ਤੇ ਜਿਹੜੇ ਜਿਹੜੇ ਦਿਲੋਂ ਬੋਲਦੇ ਆ ਪੰਥ ਦੇ ਹੱਕ 'ਚ ਪੰਥ ਦੇ ਮਸਲਿਆਂ ਤੇ ਫਿਰ ਉਹਦੇ ਤੇ ਸਰਕਾਰਾਂ ਗੌਰ ਕਰਦੀਆਂ ਜਿਵੇਂ ਦੀਪ ਸਿੱਧੂ ਤੇ ਕੀਤਾ ਪਹਿਲਾਂ ਸੰਤ ਬਾਬਾ ਜਰਨੈਲ ਸਿੰਘ ਜੀ ਵੇਲੇ ਸੁਣ ਲਓ ਜਿਹੜੇ ਬੈਠੇ ਸੰਘਰਸ਼ ਦੇ ਹਾਣੀ ਕਿ ਇੱਕ ਅੱਧਾ ਬਚਨ ਹੀ ਬੋਲਦੇ ਸੀ ਮਹਾਂਪੁਰਸ਼ ਤੇ ਦਿੱਲੀ ਤੱਕ ਤਖ਼ਤ ਕੰਬਲ ਲੱਗ ਪੈਂਦਾ ਸੀ ਤੇ ਨਾਲ ਦੀ ਨਾਲ ਹੀ ਵਿਚੋਲੇ ਪੈ ਜਾਂਦੇ ਸੀ ਦੱਸੋ ਜੀ ਕਿਵੇਂ ਹੱਲ ਕਰਨਾ ਤੇ ਉਦੋਂ ਬਾਅਦ ਸੰਤਾਂ ਦੇ ਨਾਲ ਜੇ ਰਹਿਣ ਵਾਲੇ ਗਦਾਰ ਆ ਉਹ ਜਾ ਕੇ ਦਿੱਲੀ ਵਾਲਿਆਂ ਨੂੰ ਕਹਿੰਦੇ ਸਾਨੂੰ ਦੱਸੋ ਕੀ ਕਰਨਾ ਫਿਰ ਉਹ ਵੀ ਹੁਣ ਤੁਰੇ ਹੀ ਫਿਰਦੇ ਲੋਥਾਂ ਚੁੱਕ ਕੇ ਇੱਥੇ ਤੇ ਪਰ ਪੱਤ ਗਵਾ ਕੇ ਦੁਨੀਆਂ ਤੋਂ ਜਾਣਗੇ ਇਸ ਕਰਕੇ ਅੱਜ ਵੀ ਦੀਪ ਸਿੱਧੂ ਦਿਲੋਂ ਬੋਲਿਆ ਫਿਰ ਹੋਰ ਬੜੇ ਵੀਰ ਤੇ ਅੰਮ੍ਰਿਤਪਾਲ ਸਿੰਘ ਨੂੰ ਜ਼ਿੰਮੇਵਾਰੀ ਮਿਲ ਗਈ ਬੇਨਤੀ ਆ ਕਿ ਤਾਂ ਜਥੇਬੰਦੀ ਵਾਰਸ ਪੰਜਾਬ ਦੀ ਕਿ ਧੜੇਬੰਦੀਆਂ ਛੱਡ ਦਈਏ ਉਹ ਸੰਤ ਭੇਵੇ ਵਾਲੇ ਅਸੀਂ ਅੰਮ੍ਰਿਤ ਛਕਿਆ ਉਹਨਾਂ ਦੇ ਬਚਨ ਸੁਣ ਕੇ ਉਹ ਕਹਿੰਦੇ ਹੁੰਦੇ ਸੀ ਕਿ ਬਾਬਾ ਬਖਸ਼ੀਸ਼ ਸਿੰਘ ਕਹਿ ਕੇ ਗਿਆ ਕਿ ਇਤਿਹਾਸ ਦੀ ਗੱਲ ਵੀ ਚੱਲਣੀ ਚਾਹੀਦੀ ਮੈਂ ਆਪਦੀ ਦੀ ਗੱਲ ਕਰਦਾ ਵੀ ਅਸੀਂ ਅੰਮ੍ਰਿਤ ਛਕਿਆ ਉਹਨਾਂ ਦੀਆਂ ਕੈਸਟਾਂ ਸੁਣੀਆਂ ਕਹਿੰਦਾ ਸੀ ਮਰ ਜਾਓ ਨਾ ਮਰੋ ਉਹ ਆਹ ਬਚਨ ਕਰਦੇ ਸੀ ਕਿਵੇਂ ਮਰ ਜਾਓ ਕਹਿੰਦੇ ਸੀ ਅੰਮ੍ਰਿਤ ਛਕਦਿਆਂ ਸਾਰੀ ਮਰ ਜਾਓ ਨਾ ਨਾ ਕਹਿੰਦੇ ਅੰਮ੍ਰਿਤ ਛਕਣ ਤੋਂ ਬਿਨਾਂ ਨਾ ਮਰ ਜਾ ਜੇ ਤੇ ਮੈਂ ਕੱਲ ਕਿਸੇ ਆਗੂ ਨੂੰ ਵੀ ਇਹ ਗੱਲ ਕਹੀ ਉਹ ਮੈਂ ਕਿਹਾ ਮਰ ਜਾਓ ਹੰਕਾਰ ਛੱਡ ਕੇ ਮਰ ਜਾ ਜੇ ਉਹ ਧੜੇਬੰਦੀਆਂ ਛੱਡ ਕੇ ਮਰ ਜਾ ਜੇ ਤੁਸੀਂ ਅੱਜ ਛੱਡ ਦਿਓ ਧੜੇਬੰਦੀਆਂ
ਆਪਦੀ ਆਪਦੀ ਹੋਮ ਹੈ। ਸਰਕਾਰ ਤਾਂ ਤੁਹਾਨੂੰ ਪੁੱਛੂ ਦੱਸੋ ਜੀ ਕਿਵੇਂ ਤੁਹਾਡੇ ਸਿੰਘ ਬਾਹਰ ਲਿਆਉਣੇ, ਕਿਹੜੀ ਜੇਲ੍ਹ 'ਚ ਲਿਆਉਣੇ ਆ, ਇਹਨਾਂ ਪਰਿਵਾਰਾਂ ਨੂੰ ਕਿੱਥੇ ਕਿੱਥੇ ਛੱਡ ਕੇ ਆਉਣਾ। ਪਰ ਉਹਨਾਂ ਨੂੰ ਸਾਰਾ ਪਤਾ ਵੀ ਖੇਡ ਕੀ ਚੱਲ ਰਹੀ ਆ, ਵੋਟਾਂ ਦਾ ਸੀਜ਼ਨ ਆ ਤੇ ਪੰਥ ਦੇ ਨਾਂ ਤੇ ਵੋਟਾਂ ਲੈਣ ਵਾਲਿਆਂ ਦੀ ਤਾਂ ਲਾਈਨ ਬੜੀ ਲੰਮੀ ਆ। ਗੁਰੂ ਸਮੱਤ ਬਖਸ਼ੇ, ਮੈਂ ਕਿਸੇ ਦੇ ਵਿਰੁੱਧ ਨਹੀਂ ਤੇ ਨਾ ਇੱਥੋਂ ਕੋਈ ਵੀ ਗੱਲ ਇਹੋ ਜਿਹੀ ਨਹੀਂ ਹੋਣੀ ਚਾਹੀਦੀ, ਤੇ ਪਰ ਮੈਂ ਫਿਰ ਵੀ ਕਹਿੰਦਾ ਵੀ ਜਿਹੜਾ ਵੀ ਅੱਜ ਕੁਰਸੀ ਦੇ ਲਾਲਚ 'ਚ ਵੀ ਆ, ਪਰ ਹਰੇਕ ਪੰਥਕ ਦੀ ਕੋਈ ਨਾ ਕੋਈ ਸੇਵਾ ਹੈ, ਕੌਮ ਨੂੰ ਦੇਣ ਹੈ। ਪਰ ਉਹਨੀ ਓਨੀ ਪੂਰੀ ਨਹੀਂ ਕਰ ਸਕਿਆ ਕਿ ਉਹਦੇ ਕੌਮ ਵਿਸ਼ਵਾਸ ਕਰ ਸਕੇ। ਉਹ ਡਿੱਕ ਡੋਲੇ ਆਪ ਵੀ ਖਾਂਦੇ ਫਿਰਦੇ ਆ, ਕੌਮ ਵੀ ਮੰਝ ਧਾਰ ਵਿੱਚ ਫਸੀ ਹੋਈ ਆ। ਜੇ ਕਿਤੇ ਕੁਰਸੀ ਦਾ ਮੋਹ ਛੱਡ ਕੇ ਪੰਥ ਨੂੰ ਸਮਰਪਿਤ ਹੋ ਜਾਣ। ਦੀਪ ਸਿੱਧੂ ਹੋਇਆ ਸੀ, ਰਾਜਨੀਤੀ ਦੀ ਗੱਲ ਕਰਦਾ ਵੀ ਰਾਜਨੀਤੀ ਕਰਨ ਵਾਲਿਆਂ ਨੂੰ ਸਿੱਧੇ ਕਰਾਂਗੇ, ਅਸੀਂ ਨਹੀਂ ਰਾਜਨੀਤੀ ਕਰਨੀ। ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਇਹ ਕਹਿੰਦਾ ਵੀ ਰਾਜਨੀਤੀ ਕਰਨ ਵਾਲਿਆਂ ਦੇ ਵਿੱਚ ਜਿਹੜੀ ਘਾਟ ਆ, ਜਿਹੜਾ ਪੰਜਾਬ ਨਾਲੋਂ ਵਿਤਕਰਾ ਕਰਦੇ ਜਾਂ ਪੰਜਾਬ ਦੇ ਜੰਮੇ ਜਿਹੜੇ ਰਾਜਨੀਤੀ ਦਿੱਲੀ ਦੇ ਇਸ਼ਾਰਿਆਂ ਤੇ ਕਰਦੇ, ਇਹਨਾਂ ਨੂੰ ਸਿੱਧੇ ਕਰਨਾ, ਇਹ ਹੱਕ ਵੀ ਬਣਦਾ। ਮੈਂ ਵੀ ਕਹਿੰਦਾ ਮੈਂ ਵੋਟ ਪਾਉਣਾ, ਜਿਹਨੂੰ ਵੋਟ ਪਾਉਣਾ ਉਹ MLA ਸਾਡੇ ਪੰਜਾਬ ਦੀ ਗੱਲ ਨਾ ਕਰੇ, ਸਾਡੇ ਪਾਣੀਆਂ ਦੀ ਗੱਲ ਨਾ ਕਰੇ, ਸਿੱਖੀ ਦੀ ਤਾਂ ਦੂਰ ਰਹਿ ਗਈ। 92 MLA ਨੂੰ ਮੈਂ ਪੁੱਛੂੰਗਾ ਜਦੋਂ ਮਿਲੇ ਵੀ ਅੰਮ੍ਰਿਤ ਸਿੰਘ ਯਾਰ ਕਿੱਥੇ ਕਰਾਇਆ ਤੁਸੀਂ, ਜਿਨ੍ਹਾਂ ਨੇ ਅੰਮ੍ਰਿਤ ਛਕਿਆ। ਸਪੀਕਰ ਸਾਹਿਬ ਤਾਂ ਮਿਲਦੇ ਰਹੇ, ਇਹਨੂੰ ਇੱਕੋ ਗੱਲ ਹੀ ਕਹਿਣਾ ਨਾ, ਸਪੀਕਰ ਸਾਹਿਬ ਕਰਤਾਰ ਸਿੰਘ ਸੰਧਵਾਂ ਕਲਗੀਆਂ ਵਾਲਾ ਬਾਪੂ ਵੱਡੇ ਵੱਡੇ ਪਰਚੇ ਪਾਉਂਦਾ ਹੁੰਦਾ, ਜਦੋਂ ਅੰਮ੍ਰਿਤ ਛਕਾਉਂਦੇ ਆ। ਪੰਜ ਪਿਆਰੇ ਸਾਹਿਬ ਵੀ ਦੱਸਦੇ ਆ ਕਿ ਪੰਥ ਤੇ ਜਦੋਂ ਭੀੜ ਪਈ ਉਦੋਂ ਪੰਥ ਨਾਲ ਖੜਨਾ, ਇਹ ਸਾਡੀ ਮਰਜ਼ਾਦਾ ਉਵੇਂ ਰਹਿਣੀ। ਜੇ ਕੋਈ ਕਹੂ ਮੈਂ ਨਹੀਂ ਖੜਨਾ, ਕਹਿੰਦਾ ਚੱਲ ਬਾਹਰ, ਤਾਂ ਇਹਨੂੰ ਨਹੀਂ ਅੰਮ੍ਰਿਤ ਛਕਾਉਣਾ। ਸਿਰ ਦੇਣ ਦੀ ਲੋੜ ਪਈ, ਇਹ ਸਵਾਲ ਹੁੰਦਾ ਸਾਡੇ ਪੰਜ ਪਿਆਰੇ ਸਾਹਿਬ ਜੋ ਕਲਗੀਆਂ ਵਾਲੇ ਬਾਪੂ ਵੱਲੋਂ ਸਾਜਿਆ ਹੋਇਆ ਪੰਥ, ਜੇ ਕੋਈ ਮੇਰੇ ਕਾ ਕਹਿੰਦੇ ਸਿਰ ਨਹੀਂ ਦੇਣਾ, ਤੇ ਹੁਣ ਅਸੀਂ ਸੋਚ ਲਈਏ ਸਿਰ ਤਾਂ ਅਸੀਂ ਨਾਲ ਹੀ ਲਈ ਫਿਰਦੇ ਹਾਂ, ਪਰ ਅੱਜ ਸਾਨੂੰ ਸਿਰ ਕਰਨ ਦੀ ਕੀ ਲੋੜ ਆ? ਵੀ ਸਿਰ ਕੇਵਲ ਕੇਸਰੀ ਨਿਸ਼ਾਨ ਸਾਹਿਬ ਥੱਲੇ, ਕੇਵਲ ਅਕਾਲ ਤਖ਼ਤ ਸਾਹਿਬ ਦੇ ਅੱਗੇ, ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਕੇਵਲ ਪੰਥਕ ਇਕੱਠ ਦੇ ਅੱਗੇ ਝੁਕਣਾ ਚਾਹੀਦਾ। ਆਪਦੀ ਆਪਦੀ ਤਾਂ ਧੜੇਬੰਦੀ ਨਹੀਂ, ਕਿਉਂ ਰਾਜ ਕਰੇਗਾ ਖਾਲਸਾ ਕਿਹਾ ਮਹਾਰਾਜ ਨੇ, ਖਾਲਸੇ ਦੇ ਵਿੱਚ ਸਮੁੱਚਾ ਪੰਥ ਆਉਂਦਾ, ਕੋਈ ਸੰਪਰਦਾ ਵੱਖਰੀ ਨਹੀਂ। ਸਤਿਕਾਰਯੋਗ ਆ ਸਾਡੀਆਂ ਸੰਪਰਦਾ, ਸਾਡੀਆਂ ਜਥੇਬੰਦੀਆਂ, ਸਾਡੇ ਪ੍ਰਚਾਰਕ, ਪਰ ਬਾਈ ਮਜਬੂਰੀ ਆ। ਜਿਹੜੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਸਟੇਜਾਂ 'ਤੇ ਕਥਾ ਦੇ ਨਾਂ 'ਤੇ ਕਹਿੰਦੇ ਵੀ ਮੇਰੇ ਅੱਗੇ ਬੈਠੇ ਸਿਰ ਮਾਰੀ ਜਾਓ, ਸੁਣੀ ਜਾਓ, ਮੈਂ ਉਦੋਂ ਬਾਅਦ ਜਾਊਂਗਾ ਆਪਦੇ ਘਰੇ, ਮੈਨੂੰ ਦੇ ਦਿਆ ਜੇ 5500 ਤੇ, ਪਰ ਮੈਂ ਤੁਹਾਡੇ ਆ ਮੋਰਚਿਆਂ 'ਤੇ ਬੈਠੇ ਤੁਹਾਡੇ ਪੰਥਕ ਮਸਲੇ ਇਹਨਾਂ ਬਾਰੇ ਨਹੀਂ ਬੋਲਣਾ। ਇਹਨਾਂ ਬਾਰੇ ਬੋਲਿਆ ਤਾਂ ਮੈਨੂੰ ਉਧਰ ਆ ਜਾਣਾ ਥਾਣੇ 'ਚੋਂ ਵੀ ਆਓ ਭਾਈ ਹਾਜ਼ਰੀ ਲਵਾਓ, ਤੁਸੀਂ ਕਿਵੇਂ ਬੋਲ ਆਏ। ਇਹਨਾਂ ਲੋਥਾਂ ਦਾ ਤਾਂ ਅਸੀਂ ਨਹੀਂ ਵੀ ਹਮਾਇਤ ਕਰਦੇ ਗੇ, ਇਹ ਗੁਰੂ ਦੇ ਨਾਂ 'ਤੇ, ਗੁਰੂ ਦੀਆਂ ਸੰਗਤਾਂ ਦੀਆਂ ਗ੍ਰਾਹੀਆਂ, ਗੁਰੂ ਕੇ ਨਾਂ 'ਤੇ ਗੁਰੂ ਦੀਆਂ ਸੰਗਤਾਂ ਦੀਆਂ ਮਾਇਆ ਖਾ ਕੇ, ਕਥਾ ਕਰਕੇ, ਦੁਬਧਾ ਪਾ ਕੇ ਪੰਥ ਵਿੱਚ ਜਾਂਦੇ ਆ। ਇਹਨਾਂ ਨੂੰ ਮੈਂ ਕਹਿੰਦਾ ਸਮੱਤ ਤੁਹਾਨੂੰ ਕਿਤੇ ਆਵੇ, ਆਪਦੇ ਸਮੇਂ ਦੇ ਨਾਲ ਤੁਰ ਤੁਸੀਂ ਵੀ ਜਾਣਾ, ਤੇ ਪਰ ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ। ਇਸ ਕਰਕੇ ਸਮਾਂ ਸ਼ਾਇਦ ਬਾਲਾ ਹੋ ਰਿਹਾ, ਸੋ ਮੈਂ ਆਪਦੀ ਗੱਲ ਨੂੰ ਸੰਕੋਚ ਕਰਾਂ। ਸੋ ਇਹਨਾਂ ਬਜ਼ੁਰਗਾਂ ਮਾਵਾਂ ਦੇ ਅੱਗੇ ਸੀ ਝੁਕਦਾ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਿਰਪਾ ਕਰੋ, ਸਾਡੇ ਦਿਲ ਦੀ ਹੂਕ, ਇਹ ਨਾਨੀਆਂ ਬੋਲੀਆਂ ਸਰਕਾਰਾਂ ਤੱਕ, ਇਹਨਾਂ ਦੇ ਨੁਮਾਇੰਦਿਆਂ ਤੱਕ, ਜਿੱਥੇ ਸੈਂਟਰ ਤਾਂ ਹੈ ਹੀ ਸਾਡੇ ਸਿੱਖੀ ਦਾ ਤੇ ਪੰਜਾਬ ਦਾ ਵਿਰੋਧੀ, ਕੋਈ ਸ਼ੱਕ ਨਹੀਂ ਸਾਡੀਆਂ ਪਾਵਰਾਂ ਘਟਾ ਰਿਹਾ, ਪਾਣੀ ਵੰਡਣ ਦੇ ਮਸਲੇ ਹੋਰ ਸਾਡੇ ਨਾਲ ਜਿਹੜੇ ਵਿਤਕਰੇ ਰੋਜ਼ ਹੋ ਰਹੇ ਆ, ਪਰ ਪੰਜਾਬ ਦੀ ਸਰਕਾਰ ਤੇ ਸਿੱਖ ਹੁਣ ਕੀ ਕਹੀਏ? ਜਿਹਨੂੰ ਕਹੀਦਾ ਉਹ ਕਹਿੰਦਾ ਐਵੇਂ ਮਾਰੀ ਜਾਂਦੇ, ਤੁਹਾਡਾ ਮੁੱਖ ਮੰਤਰੀ ਪੱਗ ਵਾਲਾ, ਉਹ ਜਦੋਂ ਵੋਟਾਂ ਆਉਂਦੀਆਂ ਉਦੋਂ ਹਿੰਦੂ ਵੀਰ ਉਹ ਰੌਲਾ ਪਾਉਂਦੇ, ਉਹਨਾਂ ਦੇ ਜਿਹੜੇ ਇਹ ਮੌਕਾ ਪ੍ਰਸਤ ਜਾਂ ਫਰਕਾ ਪ੍ਰਸਤ ਜਿਹੜੇ ਲੋਕ ਹੁੰਦੇ ਆ ਕਿ ਇੱਥੇ ਸਾਡਾ ਬਣਨਾ ਚਾਹੀਦਾ, ਤੇ ਹੁਣ ਅਸੀਂ ਸਾਰੀ ਕੌਮ ਆਪਦੇ ਪੱਗ ਵਾਲੇ ਤੋਂ ਦੁਖੀ ਹੋਏ ਬੈਠੇ ਹਾਂ ਵੀ ਕਿੱਡੀ ਕੁ ਸਾਡੀ ਮੰਗ ਆ, ਤੁਸੀਂ ਸਜ਼ਾ ਦੇ ਦਿੱਤੀ, ਨਜਾਇਜ਼ ਦੇ ਦਿੱਤੀ, ਤੁਸੀਂ ਜਾਇਜ਼ ਗੱਲ ਕਰੋ। ਮੈਨੂੰ ਕਿਸੇ ਦਾ ਨਹੀਂ ਪਤਾ, ਮੈਂ ਕਹਿੰਦਾ ਜਨਾਲੇ 'ਚ ਹੋਇਆ ਜਿਹੜੀ ਤੁਸੀਂ ਬਣਦੀ ਕਿਉਂ, ਪਹਿਲੀ ਗੱਲ ਤਾਂ ਤੁਸੀਂ ਝੂਠੇ, ਉੱਥੇ ਮੌਕੇ 'ਤੇ ਜਿਹੜੀ ਤੁਸੀਂ ਹੋਈ ਦੇ ਪਰਚੇ ਪਾਏ ਆ ਉਹ ਤੁਸੀਂ ਮੌਕੇ 'ਤੇ ਉੱਥੇ ਅਰੈਸਟ ਕਰਦੇ ਸਿੰਘਾਂ ਨੂੰ, ਮੌਕੇ 'ਤੇ ਕੇਸ ਚਲਾਉਂਦੇ, ਕੇਸ ਤੁਸੀਂ ਉਸੇ ਦਿਨ ਹੀ ਪਾਇਆ, ਪਰ ਕਿੰਨੇ ਮਹੀਨਿਆਂ ਬਾਅਦ ਤੁਸੀਂ ਇਹ ਗੱਲ ਕੀਤੀ ਆ? ਇਹਦਾ ਮਤਲਬ ਤੁਸੀਂ ਡਰ ਗਏ, ਜਾਂ ਤੁਹਾਨੂੰ ਕਾਨੂੰਨ ਆਗਿਆ ਦਿੰਦਾ ਵੀ ਕਿਵੇਂ ਧੋਖੇ ਨਾਲ ਕਿਸੇ ਨੂੰ ਵਲਣਾ? ਇਹ ਕੋਈ ਕਾਨੂੰਨ ਤਾਂ ਕਹੂਗਾ ਨਹੀਂ, ਪੜ੍ਹ ਕੇ ਨਹੀਂ ਤੁਸੀਂ ਸੁਣਾ ਸਕਦੇ ਵੀ ਸਾਨੂੰ ਕਾਨੂੰਨ ਕਹਿੰਦਾ ਜਿਹੜਾ ਪੰਥ ਦੀ ਗੱਲ ਕਰਦਾ, ਜਿਹੜਾ ਆਪਦੇ ਸਿਧਾਂਤ ਦੀ ਗੱਲ ਕਰਦਾ, ਉਹਨੂੰ ਵਲ ਛਲ ਦੇ ਨਾਲ ਲਓ ਹੀ, ਇਹ ਤੁਸੀਂ ਚਲਾਈ ਜਾਂਦੇ ਆ। ਜਿਵੇਂ ਉਸ ਸਮਿਆਂ ਦੇ ਵਿੱਚ ਮਹਾਰਾਜ ਨੇ ਕਿਹਾ ਸੀ ਕਾਜੀ ਕੂੜ ਮਲ ਖਾਏ, ਬਾਹਮਣ ਨਹਾਵੇ ਜੀਆਂ ਘਾਏ, ਉਹ ਸਾਰਾ ਕੁਛ ਉਦੋਂ ਕਾਜੀ ਦੇ ਕੋਲੇ ਪਾਵਰ ਸੀ ਮੁਗਲ ਪ੍ਰਸ਼ਾਸਨ ਦੀ, ਵੀ ਜੋ ਫਤਵਾ ਦੇਣਾ ਸੀ ਉਹ ਦਿੰਦਾ ਸੀ, ਉਹ ਲਾਗੂ ਕਰ ਦਿੰਦਾ ਸੀ ਬਾਦਸ਼ਾਹ। ਤੇ ਐਵੇਂ ਹੀ
ब्राह्मण ਉਹ ਕਿਵੇਂ ਮਤਲਬ ਪਖੰਡਵਾਦ ਦੇ ਨਾਂ ਤੇ ਦੇਵੀ ਬਲੀ ਮੰਗਦੀ ਆ ਦਿਓ ਬਲੀਆਂ, ਕਾਲੀ ਸ਼ਰਾਬ ਮੰਗਦੀ ਆ ਦਿਓ ਕਾਲੀ, ਇਹ ਸਾਰਾ ਉਹਨਾਂ ਨੇ ਪੁਜਾਰੀਵਾਦ ਨੇ ਕੀਤਾ ਜੀ। ਧਰਮ ਕੋਈ ਨਹੀਂ ਮਾੜਾ, ਪਿਆਰ ਹਰੇਕ ਧਰਮ ਸਿਖਾਉਂਦਾ, ਇਸ ਕਰਕੇ ਕੇਸਾਂ ਤੇ ਦਸਤਾਰ ਦਾ ਰੌਲਾ ਪੈਂਦਾ ਜੇ ਧਰਮ ਨੂੰ ਮੰਨ ਲਗੇ। ਕਿਹੜਾ ਰਹਿਬਰ ਜਿਹੜਾ ਕੇਸਾਂ ਤੋਂ ਬਿਨਾਂ ਹੋਇਆ ਤੇ ਜਿਹੜਾ ਕੇਸਾਂ ਵਾਲਾ ਹੋਇਆ ਉਹਨੇ ਦਸਤਾਰ ਤਾਂ ਸਜਾਈ ਸਜਾਈ ਆ, ਕੇਸ ਤਾਂ ਢਕੇ ਹੀ ਆ। ਕਿਸੇ ਟਾਈਮ ਇਬਾਦਤ ਕਰਦਿਆਂ ਬੰਦਗੀ ਕਰਦਿਆਂ ਜਿਹੜੇ ਮੁਸਲਮਾਨਾਂ ਚੋਂ ਸਾਈ ਮਤ ਚੋਂ ਜਾਂ ਕਿਸੇ ਹਿੰਦੂ ਧਰਮ ਚੋਂ ਹੋਏ, ਕਿਸੇ ਟਾਈਮ ਉਹ ਸੂਰਜ ਦੀਆਂ ਕਿਰਨਾਂ ਲੈਣ ਵਾਸਤੇ ਕੇਸ ਨੰਗੇ ਰੱਖ ਕੇ ਬੈਠ ਕੇ ਬੰਦਗੀ ਕਰਦੇ, ਉਹ ਫੋਟੋਆਂ ਬਣ ਜਾਂਦੀਆਂ। ਪਰ ਇਹ ਥੋੜ੍ਹੀ ਕਿ ਕੇਸਾਂ ਦਾ ਜਿਹੜਾ ਨਿਯਮਾ ਪਰਮੇਸ਼ਰ ਦਾ, ਗੁਰੂ ਨਾਨਕ ਪਾਤਸ਼ਾਹ ਨੇ ਨਿਯਮ ਦੀ ਗੱਲ ਕੀਤੀ, ਉਹ ਕੇਸ ਢੱਕ ਕੇ ਸਤਿਕਾਰ ਦੇ ਨਾਲ ਦਸਤਾਰ ਸਜਾਉਣੀ, ਇਹ ਗੁਰਬਾਣੀ ਦਾ ਵੀ ਬਚਨ ਆ ਕਿ ਸਾਬਤ ਸੁਰ ਦਸਤਾਰ ਸਿਰਾ। ਸੋ ਇਸ ਕਰਕੇ ਦਸਤਾਰ ਸਾਡੇ ਰਹਿਤਨਾਮਿਆਂ ਦੇ ਬਚਨ ਆ, ਇਸ ਕਰਕੇ ਵਿਵਾਦ ਨਹੀਂ ਪੈਣੇ ਚਾਹੀਦੇ। ਪੱਗ ਦੀ ਗੱਲ ਆਉਂਦੀ ਇਕੱਲੀ ਸਿੱਖਾਂ ਦੇ ਹੱਕ 'ਚ, ਸਾਡੇ ਗੁਰੂ ਨੇ ਇਹ ਮੁਗਲ ਬਾਦਸ਼ਾਹ ਰੰਗਜੇਬ ਨੂੰ ਡੈਂਕੇ ਦੀ ਚੋਟ ਤੇ ਕਿਹਾ ਸੀ ਕਿ ਤੁਸੀਂ ਕਹਿੰਦੇ ਹੋ ਵੀ ਕੋਈ ਦਸਤਾਰ ਨਹੀਂ ਸਜਾ ਸਕਦਾ, ਘੋੜੇ ਤੇ ਨਹੀਂ ਚੜ੍ਹ ਸਕਦਾ, ਮੇਰੇ ਸਿੱਖ 30 ਦਸਤਾਰ ਸਿਉਣਗੇ, ਤਿੰਨ ਤਿੰਨ ਥੱਲੇ ਦੋ ਕੇਸਕੀਆਂ ਹੁੰਦੀਆਂ ਉੱਤੇ ਦਸਤਾਰ। ਜਿਹੜੇ ਸਿੱਖ ਆ ਜਿਹੜੇ ਮੇਰੇ ਅਰਗੇ ਵਿਖਾਵੇ ਅਰਗੇ, ਉਹਨਾਂ ਨੂੰ ਤਾਂ ਪਤਾ ਨਹੀਂ ਕਿੱਡੇ ਬੰਨਣੀ ਕੀ ਕਰਨਾ। ਜੇ ਗੱਲ ਕਰੋ ਸਿਧਾਂਤ ਦੀ ਫਿਰ ਕਹਿੰਦੇ ਜੀ ਇਹ ਤਾਂ ਕੱਟੜ ਆ, ਕੱਟੜ ਕੱਟੜ ਕਹਿ ਕੇ ਸਾਡਾ ਸਾਰਾ ਨੁਕਸਾਨ ਕਰੀ ਜਾਂਦੇ ਹੋ। ਜੇ ਗੁਰੂ ਸਾਹਿਬ ਦੇ ਬਖਸ਼ੇ ਚਿੰਨਾਂ ਦਾ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਉਹਨਾਂ ਦਾ ਅਦਬ ਕਰਾਂਗੇ, ਫਿਰ ਹੀ ਸਾਨੂੰ ਅੰਦਰੋਂ ਮਹਾਰਾਜ ਦਾਤ ਬਖਸ਼ਣਗੇ, ਖੇੜਾ ਬਖਸ਼ਣਗੇ, ਮਹਾਰਾਜ ਦਾ ਪਿਆਰ ਬਖਸ਼ਣਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਜਿੰਨੇ ਵੀਰ ਰੋਜ਼ ਹਾਜ਼ਰੀ ਭਰਦੇ ਹੋ ਸਭ ਦੇ ਚਰਨਾਂ 'ਚ ਨਮਸਕਾਰ। 17 ਤਰੀਕ ਦੀ ਪੋਸਟ ਵੇਖ ਕੇ ਅਸੀਂ ਪਰਸੋਂ ਚੌਥੇ ਤੋਂ ਲੱਗੇ ਹੋਏ ਹਾਂ। ਮੈਂ ਉਹਨਾਂ ਉਹਨਾਂ ਆਗੂਆਂ ਨਾਲ ਗੱਲ ਕੀਤੀ ਜਿਹੜੇ ਇੱਥੇ ਆ ਨਹੀਂ ਰਹੇ, ਜਿਨ੍ਹਾਂ ਦੀ ਕੋਈ ਲਾਈਨ ਵੱਖਰੀ ਸੀ, ਉਹ ਗੱਲ ਕੋਈ ਨਹੀਂ। ਪਰ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ 17 ਨੂੰ ਆ ਕੇ ਵਿੱਚ ਬਹਿਣਾ, ਚਲੋ ਕੁਝ ਤਾਂ ਹੋਣਗੇ, ਇੱਕ ਦੋ ਮੈਂ ਜਿੰਨਿਆਂ ਨੂੰ ਕਹੀ ਜਾਂਦਾ।